हेलो। हाँ जी महाराज, बहुत बढ़िया जी। सर हमने हिंदी में करना पंजाबी में? ठीक जो मर्जी। है। तेरे बिना जिंदगी बड़ी ही रंगीन आ, अपने तो ज्यादा मैनू तेरे ते यकीन आ, अपने तो ज्यादा मैनू तेरे ते यकीन आ। Watching RFE Unplugged on Rolling Frames Entertainment. Brought to you by Pinaka Media Works. Powered by Aroma Musk, Alistos. मतलब ना ये लोगों की जो आप इतनी तारीफें करते हो, ये चीजें ही आपको नहीं पता नहीं मेरा प्यार है सर। मैं ना भाजी शतानवियां के लोग बड़े मेरी जिंदगी, पर मैं उन्होंने बारे कभी गल नहीं की कोई माड़ी। यही बात ना मतलब क्योंकि मैंने उसका बहुत ध्यान है, मैं अपने आप को इतना बिजी कर लेना चाहना काम के विच चीजा के मैनू ऐ लगता भी नहीं यार लोड़ ही नहीं है, नीड नहीं करी, मतलब उस चीज़ की जरूरत ही नहीं महसूस हुई, नाले आदत ही नहीं हैगी। वो कहते ना चुगलखोर थोड़ी हाँ चुगलियाँ करी जाओ लोगों दी। खबर सारे की होंगी है? हाँ खबर तो भाजी होंगी, खबर से तो मैं बहुत तेज हाँ, खबर तो मैं वो भी होंगी है जिसकी CID नहीं होंगी। मतलब ये कह सकते हैं कि हमारी इंडस्ट्री की जो IB है ना, इंफॉर्मेशन एंड ब्रॉडकास्टिंग, ब्रॉडकास्टिंग नहीं ब्रॉडकास्टिंग नहीं, ओनली इन्फॉर्मेशन, खुफिया इन्फॉर्मेशन, नॉट नॉर्मल इन्फॉर्मेशन, वो मिंटो के पास पक्की है। आई एम मोसैड ऑफ इंडस्ट्री। हमारी पहली मुलाकात याद है कैसी थी? हाँ पहली मुलाकात सी PTC पंजाबी ते ना शो होना सी, चाह दा कप विद सतिंदर सत्ती, ते मैं वो लिखता पिया सी शो, ते उदों मैडम ने बुलाया सी मैनू, बड़े फेमस फ्लैट ने होमलैंड, मेरी बड़ी इच्छा उत्थे फ्लैट लैन दी, पर मैं रेट पता कीता ते फिर मैं अपनी इच्छा दबा ली उदों। वो काफ़ी महंगे आ, अच्छा महंगे तां करके कहिंदे उत्थे ना सिंगर रहिंदे ने इस करके महंगे ने, पंजाब दे विच चीज़ां महंगियां होंदे रीज़न अलग ने, ते उह चलो वधिया भी ने बहुत अच्छे ने। उत्थे फिर मैं गया सी, फिर मैडम ने मैनूं तुहाडे नाल मिलाया सी, कहिंदे जी इह साडे डायरैक्टर ने, पहली बार तुसीं मिले ना। मैं यार डायरैक्टर चुप जा हो गलबात नहीं कर रहा, मैंने पहली बार मैं इदा लगा डायरैक्टर अदरवाइज ना बहुत चेंट जी तो वह ना ज़्यादातर मैं डायरैक्टर देखे भी दूस जे बंदे होंगे आ, भी ऐ लगता डायरैक्टर वो जिम्मे ना बेचारा को टाइम घट्ट हों नहाते धोते नहीं इन्ने कपड़े कपड़े भी इदा पा के उदा आ जाते, पता लगता यार डायरैक्टर है बेचारा बहुत मेहनती आ। तुम बड़े सॉफ्ट सॉफ्ट मैंने लगता यार बैंक का इंपलॉई लगन डाया बंदा, कोई डायरैक्टर तो मतलब इदा के नहीं होंगे। तो बट जो मैं थोड़े ना फिर काम किया, फिर मैं एहसास होया कि लुक तो चीज़ा ये मायने नहीं रखदियाँ, तो काम मायने रखता। तो इन्होंने ओजस्वी शर्मा जी ने शो फिर डायरैक्ट किया जरा सा चाह का कप विद सतिंदर सत्ती, बहुत सोहना डायरैक्ट किया, और मैंने बहुत मज़ा आया तेरे काम करके। जब मिंटो मुझे मिले तो मैंने मिंटो को हमारी पहली मुलाकात कहाँ हुई थी वो बताया था, वो हुई थी रंजीत एवेन्यू में अमृतसर में, फंक्शन था और मिंटो उस वक्त खिताब जीते थे कॉमेडियन कॉमेडी लाफ्टर द मास्टर जीते, उस तो बाद ना शो सीगा अंबरसर दे विच माई एफएम दा, सरपाल जी ने करवाया सी। हाँ हॉलिडे इन था कोई, यस यस होटल में था, और हम भी वहाँ पे अपनी फिल्म की प्रमोशन कर रहे थे, तड़ना और दूसरे भी एक्टर्स भी सीगे उदो। तो तब की बात है ये, और तब मिंटो परफॉर्म कर रहे थे और मैं आराम से बैठा हुआ था, और तब आई वाज नॉट इवन द डायरेक्टर ऑफ द फिल्म, आई वाज भाई आराम ना बैठा बनाए मैं परफॉर्म कर रहे थे, रोला बोलना बंदे बहुत अच्छी परफॉर्मेंस। तो वो कुछ ना एक लाइव परफॉर्मेंस का अपना एक ऑरा होता है, एक चार्म होता है, तो वो चार्म जो था वो मैंने अपने मन में 8-9 साल कैरी किया, क्योंकि 2019 में हमारी फिर मुलाकात हुई शो पे जब मिंटो चल के आए, और मिंटो जब आए ना वहाँ पे अपना जब शो का जब प्री प्रोडक्शन चल रहा था, तो जो भी सपोर्ट स्टाफ था, जो लोग फूड सर्व कर रहे थे और सब थे, सारे ना जब मीटिंग ख़त्म हुई तो मैं आई वॉज थिंकिंग कि अच्छा ठीक है सेट लग जाएगा, ये हो जाएगा, अपना ब्रेन वर्क चल रहा था और मैं प्रोडक्शन डिजाइनिंग टीम को सारा काम था। मिंटो कुछ नहीं, मिंटो ने पूरा शो यू हैड टू राइट द स्क्रिप्ट ऑफ द शो, पर मिंटो जी पहले तो बाहर खड़े हो गए, उनकी फोटोएं चल रही हैं जो मिंटो को देखा था 5-6 साल पहले, और 6 साल में जो फिर मैंने देखा कि जब आप कहीं जाओ और लोग आपको
आप ही लोगों को पहचानते हैं बट हर आदमी आपके साथ कनेक्टेड है। आई थिंक मिंटो ये आपकी आपकी ऑडियंस का आपके साथ जो प्यार है, आई मीन इससे बड़ी विक्ट्री, इससे बड़ी वेल्थ कुछ नहीं है मुझे लगता है। आपका क्या मानना? मेरा मानना हैगा कि मैनू लगता कि सच्चाई ओरिजिनैलिटी ये बहुत जरूरी है, वो हर चीज़ होनी चाहिए आ। जिमें अजक देखते ना असं यूट्यूब के उत्ते लोग पैसे दे के तो हर कोई फॉलो बढ़ा लेंदा भी किसी ने कोई चीज़ पाई आ अगले दिन मिलियनज ऑफ व्यूज़, बट बेसिकली वो की आ आर्टिफिशियलिटी नकलीपन। चीज़ तो होना जी ओरिजिनल ही आए, मैंने जो दो बंदे भी पसंद करते पे तो मेरी ओरिजिनैलिटी करके कर, मैं लगता कि वो मेरे वास्ते लॉयल है। हालांकि मैं नजायज कुछ करके जानबूझ के कुछ अजीब जहा करा कि हाँ लोग अट्रैक्ट होन, उदने बजाय कि मैं मेहनत करा कोई काम इदा के करा वधिया ऑटोमैटिकली चाहे पांच बंदे जुड़ रहे पर दिलों जुड़ रहे हैं वो ज्यादा मिला भी अच्छी गल होंगी। आज भी मतलब मिंटो अपने ऑफिस में ही है, काम कर रहे थे और मुझे इतना अच्छा लगा कि मिंटो को मैंने बोला, सुबह ही बात हुई हमारी कि पाजी आज आई एम फ्री कैन यू कम, आई सेड कि मिंटो वेर एवर यू आर आई विल कम, डोंट लीव योर वर्क प्लेस, बिकॉज एक ना क्रिएटिव इंटेलिजेंस और एक जो डिस्ट्रैक्शन होती है ना वो एक राइटर को एक परफॉर्मर को, क्योंकि मिंटो इज नॉट जस्ट राइटिंग व्हाट इज परफॉर्मिंग, ही इज ऑल्सो परफॉर्मिंग इट सो वेल, एंड वो यही रीजन है कि आई थिंक एक सीजन इनका खत्म नहीं होता और अगला राउंड उससे पहले हो चुका होता है मिंटो। मैं लगता भाई जे तुम क्रिएटिव होना जे तुम मेहनती हो, आप कई बार कह दें भी सिफारशा चल दी जां लिंक्स चलते पैसे चलते चलते हो नो प्रॉब्लम चलते भी हो, बट जे तुम मेहनती हो जे थोड़े पल कुछ हैगा फिर नेचर आप आके भाजी कोई ना कोई ऐसा ही लवशीला कर दी है, आप आके तुहरी हैल्प होएगी सब कुछ मिलेगा, बट दिल ना छोड़ो ढीठ बनो, ढीठ पर पॉजिटिव पॉइंट ऑफ व्यू तो पॉजिटिवली ढीठ बनो, मेहनत करने वास्ते ढीठ बन जाओ भी हाँ जो मैं काम कर लाँगा ठीक है मैं कर लगा, लोग जो मर्जी कहते रहना लोग डेफिनेटली कहें भी ऑटोमैटिकली चढ़ते सूर्य में सलामा वा लगे रहो मूव करते रहो, जो ताकि चीज़ ऑटोमैटिकली एक दिन यहोजा आना भाई तुम्हारी चीज़ा वो क्लिक करनिया शुरू कर देनिया क्योंकि तुम दिलों लगे हुए हो, वही चीज़ मायने रखती। मिंटो क्या आप लिखना या परफॉर्म करना पसंद करते हो? ड्रामा कॉमेडी एक्शन तो मैंने नहीं देखा बहुत ज़्यादा, पर मिंटो का एक्शन एक बहुत यूनिक एक्शन है, थोड़ा सा मैंने झलक देखी है बट वो भी इट्स पार्ट ऑफ द परफॉर्मेंसेज। मिंटो को एज अ हम एक्शन हीरो मैंने नहीं देखा आज तक बट आई होप वो शेड लोग देखें, बट अब नाउ यू आर डूइंग ड्रामा, अब नाउ यू आर मूविंग टूवर्ड्स अ जॉनर कॉल्ड ड्रामा, एंड अभी आपने बहुत टाइम लोगों ने आपको दे हैव सीन यू परफॉर्मिंग कॉमेडी, तो आपको क्या लगता है कॉमेडी डिफिकल्ट है कि ड्रामा डिफिकल्ट है? कॉमेडी डिफिकल्ट है, कॉमेडी तां करके डिफिकल्ट है भी कॉमेडी दे विच हुण जिवें भाई गाना गाउण वाला बंदा है ना उहने गाना गा लिया ओह गाना हर जगह जग गाई जांदा, दो गाने तुहाडे हिट हो जाए पूरी जिंदगी ती दो गाने ना वधिया जिथे मर चल जाओ लोकां ने ओह गाना सुनायो, हुण जिहड़ा कॉमेडियन आ उहनूं उहनूं विचारन कोई उहनूं नवीं गल करनी पैंदी हर वारी, ओह भला यार इह ते हो गई गल ओह भरावा कोई होर गल सुना, ओह बड़ी प्रॉब्लम आ, पर प्रॉब्लम नहीं मैनूं लगदा कॉमेडी वास्ते अजकल बहुत ज़्यादा क्रिएटिव होना जरूरी है और तुहानूं नॉलेज होनी चाहिए है सब तो पहली गल, तो लोग बड़ी इंटलैक्चुअल हो गए हुण वो जमाना नहीं रहा भी लोगों नॉलेज नहीं है, हर बंदे नूं हर इंसान नूं बहुत ज़्यादा नॉलेज आ क्योंकि यह जो चीज़ आ मोबाइल इंटरनैट जो वैब आ गया वा लोगों को अथाह नॉलेज हो गई, इस करके सानूं मैनूं लगता भी छोटे तो छोटे पिंड तो लैके अमेरिकन प्रेजीडेंट तक चीज़ा ये वो सारे वर्ल्ड की ब्रह्मांड की नॉलेज होनी चाहिए है फिर ही शायद असीं लोगों को कुछ कॉमेडी के दे पावे, बिकॉज पीपल आर वेरी शार्प और स्पैशली पंजाबी पंजाबियों को सिखाउणा भाजी सब तो डिफिकल्ट आ, पंजाबी तो मैनूं ऐ कई बार लगता हर पंजाबी कमेडियन ही आ, तुसीं किसे पंजाबी नूं वेखो भाजी एवें बिना गल्लां दसदे रहिंदे माड़ी जी गल करके ना भरावा ओ यार रोटी खान चली है ओ यार चलो भरावा बाटी तो खप गया यार चीज़ा क्या इंजॉय करते हर चीज़ को अपने आप च हर पंजाबी कमेडियन, इस करके जिहड़े है कमेडियन ने उन्होंने कमेडी करके हसाना होर ज़्यादा डिफिकल्ट आ। आई थिंक जो बेस्ट की फॉर टू परफॉर्म गुड कॉमेडी एंड राइट गुड कॉमेडी इज टू बी अ वेरी गुड ऑब्जर्वर, अगर आप अपने एनवायरनमेंट को ऑब्जर्व करते हो क्योंकि आपको पढ़ना बहुत पड़ता है करंट अफेयर्स ये वो, अब चक्कर ये है मैं मिंटो देखता हूँ बहुत ना राइटर्स पढ़ते ही नहीं है, वो फिल्में देखते हैं और फिल्मों को देख देख के एक दुनिया बना लेते हैं और उसी को दोबारा फिल्में लिख देते हैं, तो आप करंट अफेयर्स कितना पढ़ते हो? मैं सर बहुत पढ़ता, मैं तकरीबन मैं न्यूज बहुत देखता हूँ न्यूज और मिंटो को मैं बताऊं यू हैव सीन हिम परफॉर्मिंग बट मिंटो हैज बीन अ स्टूडेंट ऑफ बॉटनी, बॉटनी ना या बॉटनी की सवाल है जी, मैंने सर डबल पोस्ट ग्रेजुएशन की हुई है डिफरेंट सब्जेक्ट्स की, सब तो पहला मैं बीएससी मेडिकल की थी, बीएससी मेडिकल उस तो बाद मैं बीएड की थी, उस तो बाद मैं एमएससी इन बॉटनी की थी, यस
ਉਸ ਤੋਂ ਬਾਅਦ ਮੈਂ ਐਮ ਐਡ ਕੀਤੀ, ਫਿਰ ਮੈਂ ਯੂ ਜੀ ਸੀ ਨੈੱਟ ਕਲੀਅਰ ਕੀਤਾ ਤੇ ਉਸ ਤੋਂ ਬਾਅਦ ਮੈਂ ਤਿੰਨ ਚਾਰ ਸਾਲ ਪੜ੍ਹਾਇਆ ਵੀ ਐਜ਼ ਅਸਿਸਟੈਂਟ ਪ੍ਰੋਫੈਸਰ ਇਨ ਕਾਲਜ ਆਫ ਐਜੂਕੇਸ਼ਨ, ਬੀ ਐਡ ਦਾ ਕਾਲਜ ਸੀ ਜੀ, ਕਿੱਥੇ? ਗੁਰਦਾਸਪੁਰ? ਯੈਸ, ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ। ਤੇ ਉਹ ਮੈਨੂੰ ਲੱਗਦਾ, ਪਰ ਮੈਂ ਪਤਾ ਨਹੀਂ ਕਿਉਂ ਇੱਧਰ ਆ ਗਿਆ, ਆਈ ਡੋਂਟ ਨੋ, ਮੈਨੂੰ ਲੱਗਦਾ ਮੈਂ ਬੇਵਕੂਫ ਹਾਂ। ਮੈਨੂੰ ਮੈਂ ਆਈ ਵਾਜ਼ ਅ ਟੋਪਰ ਆਫ ਮਾਈ ਐਮ ਐਸ ਇਨ ਬੋਟਨੀ, ਮੈਂ ਬਤਾਤਾ ਹੂੰ, ਖਾਲਸਾ ਕਾਲਜ ਅੰਮ੍ਰਿਤਸਰ। ਇਹ ਡੈਸਟੀਨੀ, ਇਹ ਡੈਸਟੀਨੀ ਹੁੰਦੀ ਹੈ ਕਿ ਲੋਕੀ ਪੁੱਛਦੇ ਨੇ ਨਾ, ਯਾਰ ਤੁਸੀਂ ਇੰਨਾ ਪੜ੍ਹ ਲਿਖ ਕੇ ਕਿਉਂ ਕਰ ਰਹੇ ਹੋ? ਮੈਨੂੰ ਇਹ ਲੱਗਦਾ ਹੈ ਕਿ ਪੜ੍ਹਾ ਲਿਖਿਆ ਬੰਦਾ ਦੀ ਸਮਝ ਆਉਂਦੀ ਹੈ ਤਾਂ ਹੀ ਉਹ ਚੀਜ਼ ਕਰ ਸਕਦਾ। ਮੈਨੂੰ ਨਾ ਧੱਕੇ ਨਾ, ਮੈਨੂੰ ਐ ਲੱਗਦਾ ਮੈਨੂੰ ਜ਼ਬਰਦਸਤੀ ਲਿਆਂਦਾ ਗਾ ਇਸ ਫੀਲਡ 'ਚ। ਹੋਸਟਲ ਲਾਈਫ ਬੜੀ ਕਮਾਲ ਦੀ ਭਾਜੀ, ਖਾਲਸਾ ਕਾਲਜ ਦਾ ਹੋਸਟਲ ਨਾ ਜਿਹੜਾ, ਮਤਲਬ ਪੰਜਾਬ 'ਚ ਕੀ ਇੰਡੀਆ 'ਚ ਕੀ ਦੁਨੀਆਂ 'ਚ ਬੈਸਟ ਲੱਗਦਾ ਮੈਨੂੰ, ਕਿਉਂਕਿ ਜਿਹੜੇ ਮੈਂ ਉੱਥੇ ਟਾਈਮ ਗੁਜ਼ਾਰਿਆ ਉਹ ਨਾ ਉਹ ਬੜੇ ਖੁੱਲੇ ਹੋਸਟਲ ਨੇ। ਯੂਨੀਵਰਸਿਟੀਆਂ ਦੇ ਹੋਸਟਲਾਂ ਦਾ ਵੀ ਉਨਾ ਮਜ਼ਾ ਨਹੀਂ ਜਿੰਨਾ ਸਾਡਾ ਖਾਲਸਾ ਕਾਲਜ ਅੰਮ੍ਰਿਤਸਰ ਦੇ ਹੋਸਟਲ ਦਾ। ਉਹ ਸਾਰੀ ਜਨਤਾ ਨਾ ਉੱਥੇ ਬਾਹਰੋਂ ਪੜ੍ਹਨ ਆਈ ਹੋਈ, ਕੋਈ ਬਠਿੰਡੇ ਤੋਂ, ਕੋਈ ਗੁਰਦਾਸ, ਸਾਡੇ ਗੁਰਦਾਸਪੁਰੀ ਤਾਂ ਸਾਰੇ ਅੰਮ੍ਰਿਤਸਰ ਉੱਥੇ ਹੀ ਜਾਂਦੇ ਖਾਲਸਾ ਕਾਲਜ। ਤੇ ਉਹ ਸਾਰੇ ਵਰਾਇਟੀਆਂ ਇਕੱਠੀਆਂ ਹੋਈਆਂ ਸੀ ਉੱਥੇ ਅਸੀਂ। ਤੇ ਉਹ ਹੋਸਟਲ ਦੇ ਵਿੱਚ ਨਾ ਹੋਸਟਲ ਨਾਈਟ ਹੁੰਦੀ ਆ, ਸ਼ਰਾਰਤਾਂ, ਖੁੱਲ੍ਹੀ ਜਗ੍ਹਾ। ਉਹ ਜਦੋਂ ਹੋਸਟਲ ਨਾਈਟ ਹੋਈ ਤਾਂ ਉੱਥੇ ਮੈਂ ਨਾ ਵੈਸੇ ਇੱਕ ਮੈਸ ਦਾ ਹੀ ਬੜੀ ਪ੍ਰੋਬਲਮ ਆ ਹਰ ਜਗ੍ਹਾ ਦੇ ਹੋਸਟਲ ਦੇ, ਅਤੇ ਮੈਸ ਵਾਲਾ ਪਤਾ ਕੀ ਕਰਦਾ ਸੀਗਾ, ਉਹ ਤਾਂ ਪਰੇਸ਼ਾਨ ਬਹੁਤ ਸੀ ਸਾਰੇ, ਰੋਜ਼ ਇੱਕੋ ਜਿਹੀ ਰੋਟੀ ਖਵਾਈ ਜਾਂਦਾ ਸੀ। ਫਿਰ ਮੈਨੂੰ ਕਹਿੰਦੇ, ਯਾਰ ਮੈਨੂੰ ਨਾ ਮੈਨੂੰ ਕੋਮੇਡੀ ਨਹੀਂ ਸੀ ਆਉਂਦੀ, ਬਟ ਮੈਨੂੰ ਨਾ ਗਾਣੇ ਗੁਣੇ ਮੈਨੂੰ ਲਿਖਣ ਦਾ ਬੜਾ ਸ਼ੌਂਕ ਸੀ, ਕੋਮੇਡੀ ਦੇ ਗਾਣੇ ਬਣਾ ਕੇ ਪੁੱਠੇ ਸਿੱਧੇ। ਮੈਂ ਯਾਰ ਕੁਛ ਮੈਂ ਪੇਸ਼ ਕਰਦਾ ਹੋਸਟਲ ਨਾਈਟ 'ਤੇ। ਫਿਰ ਮੈਂ ਉੱਥੇ ਨਾ ਮੈਸ 'ਤੇ ਗਾਣਾ ਗਾਇਆ ਸੀ ਇੱਕ, ਉਹ ਇੱਦਾਂ ਸੀਗਾ ਕੋਈ, ਸਾਰੇ ਹੋਸਟਲ ਵਾਲੇ ਬੈਠੇ, ਅੱਜ ਫਿਰ ਮੈਸ ਵਿੱਚੋਂ ਰੋਟੀ ਖਾਣੀ ਹੈ, ਫਿਰ ਉਸੇ ਮੈਸ ਵਿੱਚੋਂ ਰੋਟੀ ਖਾਣੀ ਹੈ, ਉਹੀ ਦਾਲ ਉਹੀ ਸਬਜ਼ੀ, ਉਹੀ ਦਾਲ ਉਹੀ ਸਬਜ਼ੀ ਉਹੀ ਕੋਸਾ ਪਾਣੀ ਹੈ, ਅੱਜ ਫਿਰ ਮੈਸ ਵਿੱਚੋਂ ਰੋਟੀ ਖਾਣੀ ਹੈ। ਮੈਸ ਦੇ ਨਾ ਬੂਹੇ 'ਤੇ ਮਨੀਮ ਬਹਿੰਦਾ ਹੁੰਦਾ ਸੀ, ਉਹ ਮਨੀਮ ਪਤਾ ਕੀ ਕਰਦਾ ਸੀ, ਸਾਨੂੰ ਮਤਲਬ ਮਿਲਦੀਆਂ ਐਤਵਾਰ ਜਿਵੇਂ ਪੂੜੀਆਂ ਮਿਲਦੀਆਂ ਸੀ, ਅਤੇ ਪੂੜੀਆਂ ਮਿਲਦੀਆਂ ਸੀ 4-5, ਫਿਰ ਧਿਆਨ ਰੱਖਦਾ ਸੀ ਐਕਸਟਰਾ ਪੂੜੀ ਕਿਹਦੀ ਕਿਹਦੀ ਗਈ, ਉਹਦੇ ਐਕਸਟਰਾ 2 ਰੁਪਏ ਲਾਉਣੇ। ਫਿਰ ਮੈਂ ਉੱਥੇ ਫਿਰ ਪੰਚ ਬਣਾ ਕੇ ਕੀਤਾ ਸੀਗਾ, ਮੈਸ ਵਾਲੇ ਬੂਹੇ ਉੱਤੇ ਮੁਨੀਮ ਇੱਕ ਬਹਿੰਦਾ ਹੈ, ਆਉਂਦੇ ਜਾਂਦੇ ਨੂੰ ਬੜੀ ਚੰਗੀ ਤਰ੍ਹਾਂ ਬਹਿੰਦਾ ਹੈ, ਕਿੰਨੇ ਪੂੜੀ ਕਿੰਨੀ ਖਾਲੀ ਕਿੰਨੀ ਹੋਰ ਖਾਣੀ ਹੈ, ਅੱਜ ਫਿਰ ਮੈਸ ਵਿੱਚੋਂ ਰੋਟੀ ਖਾਣੀ ਹੈ। ਉਹ ਮੁੰਡੇ ਬੜੇ ਖੁਸ਼ ਹੋਏ ਭਾਈ। ਪਰ ਦਵਿੰਦਰ ਸਰ ਸਾਡੇ ਨਾ ਵਾਰਡਨ ਵੀ ਸੀਗੇ, ਪ੍ਰੋਫੈਸਰ ਦਵਿੰਦਰ ਸਿੰਘ ਜੀ, ਉਦੋਂ ਕਲਚਰਲ ਦੇ ਉਹ ਹੈੱਡ ਸੀਗੇ, ਤੇ ਉਹ ਮੁੰਡ ਕਹਿੰਦੇ ਉਹਨਾਂ ਦਾ ਨਾ ਸਟਾਈਲ ਆ, ਸੋਰੀ ਸਰ ਮੈਂ ਸਾਂਗ ਲਾਵਾਂਗਾ ਸਰ ਦੇ ਮਾਰੇ, ਆਈ ਲਵ ਯੂ, ਨਾਟ ਅਬਾਊਟ ਯੂ, ਇਟਸ ਅ ਟ੍ਰਿਬਿਊਟ ਟੂ ਯੂ ਕਿ ਮਿੰਟੋ ਇਜ਼ ਮਤਲਬ ਬਹੁਤ ਅੱਛਾ ਲੱਗਦਾ ਆਪਣੇ ਟੀਚਰਸ ਕੋ ਯਾਦ ਕਰਨਾ। ਉਹ ਮੈਂ ਜਦੋਂ ਗਾਣਾ ਮੈਨੂੰ ਨਾ ਸਾਈਡ 'ਤੇ, ਉੱਥੇ ਤਾਂ ਬੜੀ ਤਰੀਫ ਚੀਜ਼ਾਂ, ਉਹ ਵੈਰੀ ਗੁੱਡ ਬੇਟਾ, ਫਿਰ ਸਾਈਡ 'ਤੇ ਹੈਗੇ ਬੇਟਾ, ਉਹ ਟੈਨਸ਼ਨ 'ਚ ਬੜੀ ਆ ਜਾਂਦੇ ਆ ਉਹਨਾਂ ਨੂੰ, ਆਪਣੇ ਨਾ ਰੁਤਬੇ ਦਾ ਬਹੁਤ ਹੁੰਦਾ ਕਿ ਮੈਂ ਯਾਰ ਮੇਰੇ ਮੈਂ ਕੋਈ ਵੀ ਪ੍ਰੋਗਰਾਮ ਪੇਸ਼ ਕਰਾਂ, ਮੇਰਾ ਕੋਈ ਬੱਚਾ ਕੋਈ ਸਟੂਡੈਂਟ ਇੱਦਾਂ ਦੀ ਗੱਲ ਨਾ ਕਰਦੇ ਪ੍ਰਿੰਸੀਪਲ ਸਾਹਮਣੇ ਜਾਂ ਕੇਸ ਸਾਹਮਣੇ ਵੀ ਕੋਈ ਫੀਲ ਕਰੇ, ਬੇਟਾ ਇਹ ਕੀ ਗਾਇਆ ਤੂੰ? ਮੈਂ ਕਿਹਾ ਸਰ ਮੈਂ ਗਾਇਆ ਮਤਲਬ ਵੈਸੇ, ਬੇਟਾ ਦੱਸ ਦਿਆ ਕਰ ਤੂੰ ਅੱਗੋਂ ਕੁਛ ਵੀ ਕਰਨਾ ਹੁੰਦਾ। ਨਹੀਂ ਬੇਟਾ ਮੈਨੂੰ ਦੱਸਣਾ ਤੁਸੀਂ ਪਲੀਜ਼ ਮਿੰਟੋ, ਇਹ ਮੈਨੂੰ ਗੱਬਰ ਕਹਿੰਦੇ ਹੁੰਦੇ ਸੀ ਕਾਲਜ ਦੇ ਵਿੱਚ, ਵੈਸੇ ਨਾ ਪਕਾਇਆ ਗੱਬਰ ਵੀ ਮੈਂ ਵੀ ਤੁਰਿਆ ਫਿਰਦਾ, ਮੈਂ ਮੈਡੀਕਲ ਸਟੂਡੈਂਟ ਸੀਗਾ ਬਟ ਮੈਂ ਲੱਗਦਾ ਨਹੀਂ ਕਿਸੇ ਪਾਸਿਓ, ਮੇਰੀ ਮੈਂ ਐਗਰੀਕਲਚਰ ਵਾਲਿਆਂ ਨਾਲ ਰਹਿੰਦਾ ਸੀ ਜਾਂ ਜਿੰਨੇ ਵੀ ਬਾਕੀ ਜਿਹੜੇ ਖਿਡਾਰੀ ਹੁੰਦੇ ਜੀ ਮੈਂ ਉਹਨਾਂ ਨਾਲ, ਕਿਉਂਕਿ ਮੈਨੂੰ ਮੈਸ ਦੇ ਵਿੱਚ ਫਿਰ ਕੀ ਹੋਇਆ, ਫਿਰ ਸਰ ਨੇ ਨਾ ਮੈਨੂੰ ਕਿਹਾ ਕਹਿੰਦੇ ਇੱਥੇ ਫੈਸਟੀਵਲ ਹੋਣ ਲੱਗਾ ਕਾਲਜ ਦੇ ਵਿੱਚ, ਹਾਂਜੀ, ਇੰਟਰ ਡਿਪਾਰਟਮੈਂਟ, ਕਹਿੰਦੇ ਵੀ ਤੂੰ ਸਕਿੱਟ ਕਰੇਗਾ? ਮੈਂ ਕਿਹਾ ਮੈਂ ਕਿੱਥੇ ਸਕਿੱਟ ਕਰ ਸਕਦਾ ਸਰ, ਮੈਂ ਤੇ ਬੋਟਨੀ ਦਾ ਸਟੂਡੈਂਟ ਆ, ਸਾਡੇ ਪ੍ਰੈਕਟੀਕਲ ਹੁੰਦੇ ਆ, ਬਾਕੀ 12 ਫਰੀ ਹੋ ਜਾਂਦੇ, ਮੈਨੂੰ 5 ਵਜੇ ਤੱਕ ਪ੍ਰੈਕਟੀਕਲ ਲਾਉਣਾ ਹੁੰਦਾ ਮੈਂ, ਪਰ ਮੈਨੂੰ ਆਈ ਲਵ ਬੋਟਨੀ, ਮੈਨੂੰ ਦਰਖਤਾਂ ਨਾਲ ਬਹੁਤ ਪਿਆਰ ਆ, ਮੈਨੂੰ ਮੈਂ ਆਪਣੀ ਐਜੂਕੇਸ਼ਨ 'ਚ ਬਹੁਤ ਸਟਰੋਂਗ ਸੀਗਾ, ਆਈ ਵਾਜ਼ ਵੈਰੀ ਇੰਟੈਲੀਜੈਂਟ ਸਟੂਡੈਂਟ, ਸਟੈਕਸ ਲੱਗੇ ਹੁੰਦੇ ਮੇਰੇ, ਮੈਂ ਟੋਪ ਵੀ ਕੀਤਾ ਉਦੋਂ, ਹਾਂਜੀ, ਤੇ ਉਦੋਂ ਮੈਂ ਕਿਹਾ ਸਰ ਤੁਸੀਂ ਗੱਲ ਕਰ ਲਓ ਡਿਪਾਰਟਮੈਂਟ 'ਚ ਆ ਗਏ, ਹਾਂਜੀ, ਕਹਿੰਦੇ ਕੋਈ ਨਹੀਂ ਮੈਂ ਗੱਲ ਕਰ ਆਉਣਾ, ਮੇਰੇ ਡਿਪਾਰਟਮੈਂਟ 'ਚ ਆਏ ਸਰ, ਤੇ ਉੱਥੇ ਸਰ ਨਾ ਬੜੇ ਸੀਟ ਹੈਗੇ ਹੱਸਦੇ ਰਹਿੰਦੇ, ਹਰੇ ਪ੍ਰੋਫੈਸਰ ਦੇ ਅੰਦਰ, ਆਈ ਐਮ ਸ਼ੋਰ ਸਾਰੇ ਬੈਚਮੇਟਸ ਇਹ ਪ੍ਰੋਗਰਾਮ ਦੇਖਣਗੇ ਨਾ, ਆਈ ਥਿੰਕ ਇਟਸ ਅ ਟ੍ਰਿਬਿਊਟ ਟੂ ਸੱਚ ਪ੍ਰੋਫੈਸਰਸ ਹੂ ਹੈਵ ਐਕਚੁਅਲੀ ਡਾਇਰੈਕਟਲੀ ਔਰ ਇਨਡਾਇਰੈਕਟਲੀ ਜਿਨਕੀ ਵਜ੍ਹਾ ਸੇ ਆਜ ਹਮ ਇਹ ਇਨਕਰੇਜਮੈਂਟ ਮਿਲੀ ਹਮੇ ਯਹਾਂ ਤੱਕ ਆਨੇ ਕੇ ਲੀਏ, ਡੈਫੀਨਿਟਲੀ, ਹੈ ਨਾ? ਤੇ ਉਹ ਕਹਿੰਦੇ ਉਦੋਂ ਨਾ ਮੈਡਮ ਸੀਗੇ ਬੈਠੇ ਸਾਡੇ ਹੈਡ ਆਫ ਦੀ ਡਿਪਾਰਟਮੈਂਟ ਸੀਗੇ, ਬੱਚਾ ਚਾਹੀਦਾ ਸੀ, ਕਹਿੰਦੇ ਕੀ ਮਤਲਬ? ਕਹਿੰਦੇ ਇਹ ਬੜਾ ਪਿਆਰਾ ਹੈ ਬੱਚਾ, ਬਹੁਤ ਟੈਲੈਂਟਡ ਹੈ, ਅਤੇ ਤੁਸੀਂ ਇਹਨੂੰ ਨਾ ਭੇਜ ਦਿਆ ਕਰੋ ਰਿਹਰਸਲ ਵਾਸਤੇ ਜੀ, ਫੈਸਟੀਵਲ ਲਈ ਇਹਨੂੰ ਯੂਜ਼ ਕਰਨਾ।
ਉਹ ਕਹਿੰਦੇ ਨਾ ਫੇਲ ਹੋਏ ਨਾ, ਨਹੀਂ ਨਹੀਂ ਮੈਂ ਪ੍ਰੋਮਿਸ ਕਰਦਾ ਮੈਂ ਇਹ ਫੇਲ ਨਹੀਂ ਹੋਊਗਾ, ਇਹ ਟੋਪ ਕਰੂਗਾ। ਮੈਂ ਇਹ ਪਤਾ ਨਹੀਂ ਸਰ ਨੇ ਕਿੱਦਾਂ ਇਹ ਗੱਲ ਕਹਿਤੀ, ਮਤਲਬ ਹੀ ਮੈਨੂੰ ਇਹਨਾਂ ਤਾਂ ਜਾਣਦੇ ਨਹੀਂ ਉਹ। ਮਤਲਬ ਉਸ ਬੰਦੇ ਨੇ ਮੈਨੂੰ ਨਹੀਂ ਪਤਾ ਵੀ ਕਿਉਂ ਇੰਨੀ ਗੱਲ ਕੀ, ਨਹੀਂ ਤੁਸੀਂ ਟੈਨਸ਼ਨ ਨਾ ਲਓ ਫੇਲ ਨਹੀਂ ਹੁੰਦਾ, ਇਹ ਟੋਪ ਕਰ ਜੂਗਾ। ਅਤੇ ਫਿਰ ਬਾਹਰ ਆ ਕਹਿੰਦੇ ਮੈਨੂੰ ਬੁਲਾ ਲਿਆ ਇਕੱਲੇ ਨੂੰ, ਬਟ ਆਈ ਡੋਂਟ ਨੋ ਕਿ ਵਾਈ ਹੀ ਇਜ਼ ਡੂਇੰਗ ਆਲ ਦੀਸ ਥਿੰਗਸ ਵਿਦ ਮੀ। ਹੋਰ ਬੜੇ ਸਟੂਡੈਂਟ ਹੈਗੇ ਉਹਨਾਂ ਨੂੰ ਲੈ ਲਓ ਕਿੱਦਾਂ ਜੇ, ਅਤੇ ਉਹ ਹੁੰਦਾ ਨਾ ਪਤਾ ਨਹੀਂ ਕਿ ਰੱਬ ਨੇ ਭੇਜਿਆ ਹੁੰਦਾ, ਕੁਦਰਤ ਨੇ ਭੇਜਿਆ ਹੁੰਦਾ। ਅਤੇ ਬੇਟਾ ਇਹ ਗੱਲ ਕਰਨੀ ਸੀ ਇੱਕ, ਮੈਂ ਕਿ ਮੈਂ ਤੇਰੇ ਡਿਪਾਰਟਮੈਂਟ 'ਚ ਹੋ ਕੇ ਆਈ, ਮੇਰੇ ਨਾਲ ਮੈਂ ਉੱਥੇ ਪ੍ਰੋਮਿਸ ਕੀਤਾ, ਮੇਰਾ ਪ੍ਰੋਮਿਸ ਝੂਠਾ ਨਾ ਜਾਣ। ਮੈਂ ਕੀ ਪ੍ਰੋਮਿਸ ਕਰ ਰਹੀ ਸੀ? ਬੇਟਾ ਤੂੰ ਟੋਪ ਕਰੇਂਗਾ। ਮੈਂ ਪੜ੍ਹਾਈ 'ਚ ਵੀ ਚੰਗਾ ਕਰਨਾ, ਫੇਲ ਨਹੀਂ ਹੋਣਾ। ਮੈਂ ਸਰ ਮੈਂ ਫੇਲ ਕਿਉਂ ਹੋਊਂਗਾ, ਮੈਂ ਪੜ੍ਹਨ ਆਇਆ ਵਾਂ, ਮੈਂ ਨਹੀਂ ਕਰਨੀ ਉਹਦਾ ਰਿਹਰਸਲ। ਕਹਿੰਦੇ ਨਹੀਂ, ਰਿਹਰਸਲ ਦੀ ਪਰਮਿਸ਼ਨ ਲੈ ਲਈ ਹੈ, ਪਰ ਤੂੰ ਸਟੱਡੀ ਵੀ ਕਰਨੀ ਹੈ ਪਲੀਜ਼। ਸਰ ਮੈਨੂੰ ਇੰਨਾ ਇਮੋਸ਼ਨਲ ਕਰਤਾ, ਮੇਰੇ ਮਨ 'ਚ ਆ ਗਿਆ ਵੀ ਯਾਰ ਇਹ ਇਨਸਾਨ ਮੇਰੇ ਵਾਸਤੇ ਚੀਜ਼ ਕਰ ਰਹੇ ਆ, ਕੁਛ ਪਤਾ ਨਹੀਂ ਵਾਏ ਕਿਉਂ ਕਰ ਰਹੇ ਆ, ਹੈ ਨਾ, ਫਾਦਰ ਫਿਗਰ ਹੁੰਦੇ ਆ ਟੀਚਰ ਆਪਣੇ। ਅਤੇ ਮੈਨੂੰ ਵੀ ਲੱਗਾ ਵੀ ਨਹੀਂ ਮੈਨੂੰ ਵੀ ਇਹਨਾਂ ਦੀ ਗੱਲ ਮੰਨਣੀ ਚਾਹੀਦੀ। ਫਿਰ ਭਾਅ ਜੀ ਉਦੋਂ ਫੈਸਟੀਵਲ ਹੋਇਆ, ਮੈਨੂੰ ਅਰਜੁਨ ਦਾ ਰੋਲ ਮਿਲਣਾ ਸੀ, ਹੁਣ ਮੇਰੇ ਦੋਸਤ ਹੀ ਸੀਗੇ ਬੜੇ ਸ਼ੈਤਾਨ ਸੀਗੇ, ਚਾਹੇ ਕੁਛ ਵੀ ਕਹਿ ਲਓ ਕਿਸ ਤਰ੍ਹਾਂ ਵੀ ਕਹਿ ਲਓ, ਉਹਨਾਂ ਨੇ ਕੀ ਕੀਤਾ ਮੇਰੀ ਰੈਗਿੰਗ ਕਰਨ ਦੇ ਚੱਕਰ 'ਚ ਵੀ ਇਹ ਨਹੀਂ ਕਰੂਗਾ ਸਕਿੱਟ। ਉਹ ਕਹਿੰਦੇ ਤੈਨੂੰ ਅਰਜੁਨ ਬਣਾਉਣਾ ਵਾ ਅਤੇ ਤੈਨੂੰ ਭਰਾਵਾ ਸੇਫਟੀ ਨਾਲ ਬਾਲ ਕੱਟਣੇ ਪੈਣੇ ਸਾਰੇ ਬੋਡੀ ਤੋਂ ਬਾਹਾਂ ਤੋਂ। ਅਤੇ ਉਹ ਮੈਂ ਕਿਹਾ ਠੀਕ ਆ, ਮੈਂ ਇਮੋਸ਼ਨਲ ਹੋ ਗਿਆ ਸੀ ਉਦੋਂ ਤੱਕ ਵੀ ਸਰ ਨੇ ਕਿਹਾ ਮੈਨੂੰ ਮੈਂ ਤਾਂ ਕਰੂੰਗਾ। ਉਹ ਭਾਜੀ ਸੇਫਟੀ ਨਾਲ ਸਾਰਾ ਮੈਨੂੰ ਇੱਦਾਂ ਪੂਰੇ ਉੱਪਰ ਮੇਰੇ ਨਾ ਬਿਲਕੁਲ ਐਂ ਕਲੀਨ ਸ਼ੇਵ ਕਰਤਾ ਸਾਰੀ ਬੋਡੀ। ਅਤੇ ਮੈਂ ਫਿਰ ਅਰਜੁਨ ਬਣਿਆ। ਉਹ ਅਰਜੁਨ ਮੈਂ ਤੀਰ ਮੇਰੇ ਬੜੇ ਸਕਿੱਟ ਕੀਤੀ, ਮੈਨੂੰ ਕੁਛ ਹੋਰ ਸਿਖਾਇਆ, ਮੈਂ ਫਿਰ ਕੁਛ ਹੋਰ ਹੀ ਕਰੀ ਗਿਆ। ਤੀਰ ਫੜੇ ਹੋਏ, ਮੈਂ ਤੀਰ ਕਮਾਨ ਲੈ ਕੇ ਜਿੱਦਾਂ ਜੱਜਮੈਂਟ 'ਤੇ ਬੈਠੇ ਹੋਏ ਨਾ ਬੰਦੇ ਮੋਨੋ ਚਲਾਈ ਗਿਆ, ਮਾਰੂੰਗਾ ਮਛਲੀ ਕਹੋ ਜੇ ਵੋ, ਪਤਾ ਨਹੀਂ ਕੀ ਕਵੱਲੀਆਂ ਮਾਰੀਆਂ, ਹਾਸੇ ਬਹੁਤ ਪੈ ਗਏ। ਉਦੋਂ ਸਾਹਮਣੇ ਬੈਠੇ ਹੋਏ ਸੀ ਰਾਜੀਵ ਢਿੰਗਰਾ ਭਾਅ ਜੀ ਆਏ ਹੋਏ ਸੀ ਦੇਖਣ ਜੱਜਮੈਂਟ 'ਤੇ, ਫਿਰ ਉਹਨਾਂ ਮੈਨੂੰ ਬੈਸਟ ਐਕਟਰ ਕੱਢਤਾ ਸਕਿੱਟ ਦੇ ਵਿੱਚੋਂ ਖਾਲਸਾ ਕਾਲੇ ਦੀ। ਅਤੇ ਮੈਂ ਕਿਹਾ ਠੀਕ ਆ ਵੀ ਮੈਂ ਬੈਸਟ ਐਕਟਰ, ਵੈਰੀ ਗੁੱਡ। ਅਤੇ ਉਹ ਕਹਿੰਦੇ ਫਿਰ ਮੈਨੂੰ ਬੁਲਾਇਆ ਉਹਨਾਂ, ਕਹਿੰਦੇ ਇਹਨੂੰ ਥੀਏਟਰ 'ਚ ਲੈਣਾ ਮੁੰਡੇ ਨੂੰ। ਅਤੇ ਫਿਰ ਜੀਵ ਢਿੰਗਰਾ ਜੀ ਜਿਨ੍ਹਾਂ ਨੇ ਲਵ ਪੰਜਾਬ ਬਣਾਈ ਹੈ, ਦਾ ਕੌਮੇਡੀ ਨੈਟਸ ਵਿਦ ਕਪਿਲ ਸ਼ੁਰੂ ਉਹਨਾਂ ਨੇ ਕੀਤੀ ਸੀਗੀ, ਹੁਣ ਆ ਕਪਿਲ ਸ਼ਰਮਾ ਦੀ ਜਿਹੜੀ ਫਿਲਮ ਸੀ ਉਹ ਵੀ ਭਾਅ ਜੀ ਨੇ ਡਾਇਰੈਕਟ ਕੀਤੀ ਸੀ। ਤੋ ਇਜ਼ ਅ ਵੈਰੀ ਗੁੱਡ ਪਰਸਨ ਐਜ਼ ਅ ਡਾਇਰੈਕਟਰ, ਕਮਾਲ ਦੇ ਉਹ ਕ੍ਰੀਏਟਿਵ ਬਹੁਤ ਆ ਬੰਦਾ। ਔਰ ਮੈਂ ਉਹ ਕਈ ਵਾਰ ਕਹਿੰਦੇ ਨਾ ਤੁਹਾਨੂੰ ਸਿਖਾਇਆ ਕਿੰਨੇ, ਮੈਨੂੰ ਨਹੀਂ ਆਉਂਦੀ ਐਕਟਿੰਗ ਸਟੇਜ 'ਤੇ ਪਰਫੋਰਮ ਕਰਨਾ ਜਾਂ ਸਟੇਜ 'ਤੇ ਹਾਓ ਆਏ, ਮਤਲਬ ਮੈਂ ਇੰਨਾ ਕੌਨਫੀਡੈਂਸ ਮੇਰੇ 'ਚ ਕਿੱਥੋਂ ਆਇਆ? ਰਾਜੀਵ ਢਿੰਗਰਾ ਜੀ ਭਾਅ ਜੀ ਨੇ, ਹੈ ਨਾ, ਉਹ ਕਹਿੰਦੇ ਨੇ ਵੀ ਜਿਹਦਾ ਜੋ ਬਣਦਾ ਉਹਦਾ ਕ੍ਰੈਡਿਟ ਜ਼ਰੂਰ ਮਿਲਣਾ ਚਾਹੀਦਾ। ਜੇ ਅੱਜ ਮੈਂ ਸਟੇਜ 'ਤੇ ਜਾਂ ਇੰਨਾ ਕੌਨਫੀਡੈਂਸ ਨਾਲ ਕਿਤੇ ਵੀ ਮੇਰੇ 'ਚ ਚੀਜ਼ਾਂ ਵਾਂ, ਉਹ ਉਹਨਾਂ ਨੇ ਮੈਨੂੰ ਸਿਖਾਈਆਂ। ਹੀ ਇਜ਼ ਉਹਨਾਂ ਨੂੰ ਤੁਸੀਂ ਗਾਈਡ ਕਹਿ ਸਕਦੇ ਹੋ, ਉਹਨਾਂ ਨੂੰ ਤੁਸੀਂ ਮੇਰਾ ਉਸਤਾਦ ਕਹਿ ਸਕਦੇ ਹੋ। ਆਈ ਹੈਵ ਲਰਨਟ ਫਰੋਮ ਹਿਮ, ਜੋ ਵੀ ਮਿੰਟੋ ਆ ਐਜ਼ ਏ ਐਕਟਰ, ਹਾਂ ਡੈਫੀਨੇਟਲੀ ਉਹ ਹਮੇਸ਼ਾ ਰਹੇਗਾ, ਕਿਉਂਕਿ ਉਸ ਬੰਦੇ ਨੇ ਸਿਖਾਇਆ, ਉਹ ਤੋਂ ਸਿੱਖਿਆ ਵਾ। ਕਿਉਂਕਿ ਮੈਂ ਦੱਸਣ ਮੈਂ ਤਾਂ ਜੀਰੋ ਹਾਂ ਨਾ ਐਕਟਿੰਗ 'ਚ, ਉਦੋਂ ਮੈਨੂੰ ਪਤਾ ਨਹੀਂ ਐਕਟਿੰਗ ਦਾ ਇਹ ਕੀ ਹੁੰਦਾ। ਜੋ ਵੀ ਚੀਜ਼ਾਂ ਸਿੱਖੀਆਂ ਉਸ ਬੰਦੇ ਨੇ ਸਿਖਾਈਆਂ ਥੀਏਟਰ ਦੇ ਵਿੱਚ, ਉਦੋਂ ਫਿਰ ਪਲੇ ਕੀਤੇ, ਫੈਸਟੀਵਲ ਕੀਤੇ, ਫਿਰ MH1 ਦਾ ਸ਼ੋਅ ਸ਼ੁਰੂ ਹੋਇਆ ਸੀ, ਅਤੇ ਉਦੋਂ ਮੈਂ ਤਾਂ ਪਤਾ ਨਹੀਂ ਸੀ ਕੁਛ। ਫਿਰ ਮੈਂ ਥੀਏਟਰ ਥੀਏਟਰ ਦੇ ਵਿੱਚ ਵੀ ਉੱਥੇ ਬਨਵਾਸ ਪਲੇ ਕੀਤਾ ਸੀਗਾ, ਫਸਟ ਪਲੇ ਸੀਗਾ ਸਾਡਾ, ਪ੍ਰੋਫੈਸਰ ਦਵਿੰਦਰ ਸਿੰਘ ਜੀ ਇਜ਼ ਵੈਰੀ ਗੁੱਡ ਰਾਈਟਰ ਆਲਸੋ, ਉਹ ਪਲੇ ਫਿਰ ਕੀਤਾ। ਉਸ ਤੋਂ ਬਾਅਦ ਭਾਅ ਜੀ ਫੈਸਟੀਵਲ ਹੁੰਦੇ ਗਏ, ਫਿਰ ਮੈਂ ਅਹਿੱਲਿਆ, ਕੁਕਨੂਸ, ਭਗਤ ਸਿੰਘ, ਕੇਵਲ ਧਾਲੀਵਾਲ ਜੀ ਨਾਲ ਵੀ ਪਲੇ ਕੀਤੇ ਮੈਂ ਕਾਫੀ, ਸਈਆਂ ਬੇ ਕੋਤਵਾਲ ਬੜਾ ਕਾਮੇਡੀ ਪਲੇ ਸੀ, ਉਹ 'ਚ ਵੀ ਮੈਂ ਪਰਫੋਰਮ ਕੀਤਾ। ਫਿਰ ਉੱਥੇ ਮੈਂ ਨਾ 2-3 ਸਾਲ ਕਾਫੀ ਥੀਏਟਰ ਕੀਤਾ ਮੈਂ ਬੇਸਿਕਲੀ, ਪਰ ਥੀਏਟਰ ਕਰਕੇ ਬੜਾ ਮਜ਼ਾ ਆਇਆ। ਯੈਸ ਅੰਮ੍ਰਿਤਸਰ ਇਹਦੇ ਵਿੱਚ। ਆਪਕੋ ਬਤਾਉਂ ਕਿ ਮਿੰਟੋ ਕਾ ਹੋਮ ਟਾਊਨ ਗੁਰਦਾਸਪੁਰ ਹੈ, ਵਿਚ ਇਜ਼ ਮੇਰੇ ਕਾਦੀਆਂ ਸਿਟੀ ਹੈ ਗੁਰਦਾਸਪੁਰ ਜ਼ਿਲ੍ਹੇ 'ਚ। ਜ਼ਿਲ੍ਹੇ 'ਚ, ਔਰ ਇਹ ਡਿਸਟ੍ਰਿਕਟ ਜੋ ਹੈ ਅੰਮ੍ਰਿਤਸਰ ਕੀ ਬਿਲਕੁਲ ਐਡਜੋਇਨਿੰਗ ਡਿਸਟ੍ਰਿਕਟ ਹੈ, ਮਾਝੇ ਦਾ ਇਲਾਕਾ ਜੀ ਬਿਲਕੁਲ। ਅਸੀਂ ਬੇਸਿਕਲੀ ਸਾਡੇ ਪਿੱਛੋਂ ਪਾਕਿਸਤਾਨੀ ਆ ਸੀ, ਮੇਰੇ ਦਾਦੇ ਹੋਰੀ ਉੱਥੋਂ ਆਏ ਆ। ਨਹੀਂ ਉਹ ਨੈਚੁਰਲੀ ਉਹ ਪਾਰਟੀਸ਼ਨ ਕਾ ਦੇਖੋ, ਜੋ ਹਮਾਰੀ ਬਿਊਟੀ ਹੈ ਇਹ ਕਿ ਹਮਾਰੇ ਬਹੁਤ ਸਾਰੇ ਐਨਸੈਸਟਰਸ ਜੋ ਹੈ ਉਹ ਪਹਿਲੇ ਤੋਂ ਕੁਝ ਨਹੀਂ ਥਾ। ਆਪ ਮੈਂ ਵਹੀ ਅਸੀਂ ਸਿਆਲਕੋਟ ਹੀ ਆ ਬੇਸਿਕਲੀ, ਐਕਟ ਫੋਰ ਬਹੁਤ ਮੈਂ ਵੀ ਹੂੰ। ਸਿਆਲਕੋਟ ਹੀ ਸਾਡਾ ਪਿੰਡ ਹੁੰਦਾ ਸੀ ਬਗਵਾਲ, ਪੇਰੈਂਟਸ ਵੀ ਵਹੀ ਸੀ, ਮੈਨੂੰ ਯਾਦ ਆ ਅੱਜ ਵੀ। ਐਬਸੋਲੂਟਲੀ, ਮੇਰੇ ਗ੍ਰੈਂਡ ਪੇਰੈਂਟਸ ਵੀ ਵਹੀ ਸੇ ਆਏ, ਫਿਰ ਉਹ ਦਿੱਲੀ। ਸਾਡਾ ਮਾਝੇ ਦਾ ਲੱਗਣਾ ਭਾਜੀ ਲਾਹੌਰ, ਅੰਮ੍ਰਿਤਸਰ ਤੇ ਗੁਰਦਾਸਪੁਰ ਦੀ ਜਿਹੜੀ ਬੈਲਟ ਆ, ਸਾਡੇ ਡਿਆਂ ਡਿਆਂ ਕਰਨ ਵਾਲੇ ਜਿੰਨੇ ਵੀ ਹੈਗੇ ਆ, ਉਹ ਕੋਮਿਕ ਫੈਕਟਰ ਇਹ ਮਿਸਿੰਗ ਕਿਵੇਂ ਹੋ ਸਕਦਾ ਹੈ? ਔਰ ਇਹ ਆਪਣੇ ਸੁਭਾਸ਼ ਜੀ ਨੇ, ਸੁਭਾਸ਼ ਜੀ ਬਹੁਤ ਹੀ ਪਿਆਰੇ ਇਨਸਾਨ ਨੇ, ਔਰ ਬਹੁਤ ਸੇਵਾ ਕਰਦੇ ਔਰ ਬਹੁਤ ਧਿਆਨ ਰੱਖਦੇ ਆ, ਜੇ ਇਹ ਨਹੀਂ ਹੈਗੇ ਤੇ ਕੋਈ ਕੰਮ ਨਹੀਂ ਹੋ ਸਕਦਾ। ਸੋ ਹੀ ਇਜ਼ ਮੋਸਟ ਇੰਪੋਰਟੈਂਟ ਪਰਸਨ। ਥੈਂਕ ਯੂ ਸੁਭਾਸ਼ ਜੀ। ਲਓ ਸਰ ਬਿਸਕੁਟ ਖਾਓ, ਤੁਸੀਂ ਉੱਧਰ ਖਾ ਕੇ ਹੋਏ ਵੈਸੇ, ਫਿਰ ਖਾ ਲਓ। ਉਸ ਤੋਂ ਬਾਅਦ ਭਾਅ ਜੀ ਇਹਨਾਂ ਪਲੇ ਕਾਫੀ ਕੀਤੇ ਚੀਜ਼ਾਂ, ਫਿਰ ਮੈਂ MH1 ਦੇ ਸ਼ੋਅ ਤੇ ਗਿਆ ਸੀ, ਉੱਥੇ ਵੀ ਮੈਂ ਕਾਫੀ ਵਧੀਆ ਰਿਹਾ ਮੇਰਾ। ਫਿਰ ਮੈਂ ਆਪਣੀ ਪੜ੍ਹਾਈ ਪੂਰੀ ਕੀਤੀ, BEd, MEd ਸਭ ਕੁਝ, ਉਸ ਤੋਂ ਬਾਅਦ ਨਾ ਗੈਪ ਜਿਹਾ ਵੀ ਆ ਗਿਆ ਸੀ। ਫਿਰ ਮੈਨੂੰ ਇੱਕ ਥਾਂ ਤੇ ਲੱਗਣ ਲੱਗ ਪਿਆ ਵੀ ਘਰ ਦੇ ਵੀ ਕਹਿੰਦੇ, ਘਰ ਦੇ ਬੇਸਿਕਲੀ ਕੀ ਆ ਵੀ ਉਹ ਚਾਹੁੰਦੇ ਸੀ ਕਿ ਮੈਂ ਪੜ੍ਹ ਲਿਖ ਕੇ ਕੁਛ
ਵਧੀਆ ਜੀ ਕੋਈ, ਉਹ ਬੇਸਿਕਲੀ ਇਸ ਖਾ ਇਸ ਚੀਜ਼ ਨੂੰ ਪੰਜਾਬੀ 'ਚ ਕਹਿ ਲਓ ਕੰਜਰਖਾਨਾ ਕਹਿੰਦੇ, ਵੀ ਤੂੰ ਕਿਹੜੇ ਕੰਜਰਖਾਨੇ 'ਚ ਪਿਆ। ਮੈਂ ਕਿਹਾ ਜੀ ਇੱਦਾਂ ਨਹੀਂ ਹੁੰਦਾ, ਹਾਂ ਉਹ ਪਤਾ ਨਹੀਂ। ਫਿਰ ਮੈਂ ਉਹਨਾਂ ਨੂੰ ਕਿਹਾ ਵੀ ਨਹੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਮਤਲਬ ਵਧੀਆ। ਕਹਿੰਦੇ ਪੈਸੇ ਪੂਸੇ ਤਾਂ ਆਉਣੇ ਚਾਹੀਦੇ, ਤੂੰ ਵੀ ਲੱਗਾ ਡਰਾਮੇਬਾਜ਼ੀਆਂ 'ਚ, ਜ਼ਿੰਦਗੀ ਇੱਦਾਂ ਕਿੱਦਾਂ ਲੰਘੂਗੀ। ਫਿਰ ਮੈਨੂੰ ਪਰੇਸ਼ਾਨੀ ਜੀ ਵੀ ਹੋ ਗਈ ਸੀ 2012 ਦੇ ਵਿੱਚ, ਹੈ ਨਾ। ਮੈਨੂੰ ਲੱਗਾ ਵੀ ਯਾਰ ਮੈਨੂੰ ਇਹ ਫੀਲਡ ਛੱਡ ਦੇਣਾ ਚਾਹੀਦਾ ਵਾ, ਕਿਉਂਕਿ ਛੋਟੇ ਮੋਟੇ ਸ਼ੋਅ ਵੀ ਕੀਤੇ ਮੈਂ ਜੀ ਪੰਜਾਬੀ 'ਤੇ, ਉਦੋਂ ETC ਪੰਜਾਬੀ ਹੁੰਦਾ ਸੀ ਉੱਥੇ ਵੀ ਕੀਤੇ, MH1 'ਤੇ ਵੀ ਕੀਤੇ, ਪਰ ਉਹ ਪੈਸੇ ਵਗੈਰਾ ਉਦੋਂ ਇੰਨੇ ਨਹੀਂ ਸੀ, ਹੈ ਨਾ, ਮਿਲਦੇ ਬਹੁਤ ਜੈਨੂਅਨ ਜੇ, ਮਸਾਂ ਆਪਣਾ ਹੀ ਖਰਚਾ ਨਿਕਲਦਾ ਸੀ। ਫਿਰ 2012 'ਚ ਮੈਂ ਬਹੁਤ ਸਟ੍ਰੈਸ 'ਚ ਆ ਗਿਆ, ਫਿਰ ਮੈਂ ਬੋਂਬੇ ਵੀ ਗਿਆ, ਮੈਂ ਬੋਂਬੇ ਵੀ 3-4 ਸਾਲ ਰਹਿ ਕੇ ਆਇਆ ਉੱਥੇ। ਪਰ ਜਦੋਂ ਮੈਂ ਗਿਆ ਸੀ ਤਾਂ ਉੱਥੋਂ ਨਾ ਫਿਰ ਲਾਫਟਰ ਦਾ ਮਾਸਟਰ ਦੇ ਐਡੀਸ਼ਨ ਚੱਲ ਰਹੇ ਸੀ PTC ਪੰਜਾਬੀ 'ਤੇ, ਫਿਰ ਮੈਨੂੰ ਐਂ ਲੱਗਾ ਵੀ ਮੈਂ ਬੋਂਬੇ 'ਤੇ ਆ ਗਿਆ ਕਿ ਮੈਨੂੰ ਆਡੀਸ਼ਨ ਦੇਣੇ ਚਾਹੀਦੇ ਆ। ਫਿਰ ਮੈਨੂੰ ਕਿਸੇ ਨੇ ਕਿਹਾ ਵੀ ਤੂੰ ਦੁਬਾਰਾ ਇੱਧਰ ਕਿਉਂ ਆਏਗਾ ਸਟੇਟ ਲੈਵਲ 'ਤੇ, ਤੂੰ ਬੋਂਬੇ ਕਰ। ਮੈਂ ਕਿਹਾ ਯਾਰ ਸਟੇਟ ਇਸ ਤਰ੍ਹਾਂ ਕੁਛ ਨਹੀਂ ਹੁੰਦਾ, ਬਹੁਤ ਵੱਡਾ ਚੈਨਲ ਆ, ਵਧੀਆ ਸ਼ੋਅ ਆ, ਆਈ ਸ਼ੁੱਡ। ਤਾਂ ਮੈਂ ਫਿਰ ਆਡੀਸ਼ਨ ਦਿੱਤੇ। ਇਸ ਤੋਂ ਪਹਿਲਾਂ 2010 ਦੇ ਵਿੱਚ ਮੇਰੀ ਰਾਜ ਬਰਾੜ ਨਾਲ ਪਹਿਲੀ ਫਿਲਮ ਆਈ ਸੀ ਜਵਾਨੀ ਜਿੰਦਾਬਾਦ, ਮਰਹੂਮ ਰਾਜ ਬਰਾੜ ਜੀ, ਉਹ ਹੁਣ ਨਹੀਂ ਰਹੇ ਇਸ ਦੁਨੀਆ 'ਚ, ਬਹੁਤ ਪਿਆਰੇ ਇਨਸਾਨ ਸੀਗੇ, ਬਹੁਤ ਵਧੀਆ। ਮੈਂ ਉਹਨਾਂ ਦੇ ਈਵਨ ਘਰ 'ਚ, ਮੈਨੂੰ ਉਹਨਾਂ ਨੇ ਰੱਖਿਆ ਸੀ ਆਪਣੇ 1.5 ਮਹੀਨਾ ਸ਼ੂਟਿੰਗ ਹੋਈ ਉਹਦੀ ਮੋਹਾਲੀ ਘਰ ਉਹਨਾਂ ਦਾ, ਉਹਨਾਂ ਨੇ ਹੀ ਵਾਜ਼ ਵੈਰੀ ਹੈਲਪਫੁਲ ਪਰਸਨ, ਹੈ ਨਾ। ਉਹ ਇੰਨੇ ਕਮਾਲ ਦੇ ਇਨਸਾਨ ਸੀ, ਉਹਨਾਂ ਬਹੁਤ ਸਾਰੇ ਲੋਕਾਂ ਦੀ ਹੈਲਪ ਵੀ ਕੀਤੀ ਹੈ ਫੀਲਡ ਦੇ ਵਿੱਚ, ਟੀਮ ਮਿਊਜ਼ਿਕ ਉਹਨਾਂ ਦਾ ਹੁੰਦਾ ਸੀ, ਕਾਫੀ ਸਾਰੇ ਸਿੰਗਰਸ ਦੇ ਗਾਣੇ ਵੀ ਉਹਨਾਂ ਨੇ ਕੀਤੇ ਸੀ, ਪਰ ਅੱਜ ਉਹ ਸਾਡੇ ਵਿੱਚ ਨਹੀਂ ਹਨ। ਪਰ ਫਸਟ ਮੂਵੀ ਮੈਂ ਰਾਜ ਬਰਾੜ ਸਾਹਿਬ ਨਾਲ ਕੀਤੀ ਸੀ ਜਵਾਨੀ ਜਿੰਦਾਬਾਦ, ਅਤੇ ਮਿਊਜ਼ਿਕ ਵੇਵਸ ਤੋਂ ਆਈ ਸੀਗੀ, ਸ਼ਾਇਦ ਅਵੇਲੇਬਲ ਹੋਊਗੀ ਨੈੱਟ 'ਤੇ ਵੀ, ਉਹ ਹੋਈ ਸੀ। ਫਿਰ ਲਾਫਟਰ ਦੇ ਮਾਸਟਰ ਦੇ ਐਡੀਸ਼ਨ ਦਿੱਤੇ ਮੈਂ PTC ਪੰਜਾਬੀ ਦੇ, ਉਦੋਂ ਮੈਂ ਪਹਿਲੇ ਰਾਊਂਡ 'ਚ ਹੋ ਗਿਆ ਸੀਗਾ ਸਿਲੈਕਟ। ਬਾਅਦ 'ਚ ਫਿਰ ਚੰਡੀਗੜ੍ਹ ਆਇਆ ਅਤੇ ਉਹ ਕਹਿੰਦੇ ਵੀ ਤੂੰ ਹੋਲਡ 'ਤੇ ਅਜੇ, ਰਣਵੀਰ ਰਾਣਾ ਭਾਅ ਜੀ ਬੈਠੇ ਸੀ ਜੱਜਮੈਂਟ 'ਤੇ, ਬਿੰਦੂ ਦਾਰਾ ਸਿੰਘ ਸੀਗੇ, ਅਤੇ ਉਹ ਕਹਿੰਦੇ ਵੀ ਠੀਕ। ਮੈਂ ਕਿਹਾ ਠੀਕ ਹੈ ਯਾਰ, ਹੈ ਨਾ। ਅਤੇ ਫਿਰ ਉਹ ਕੀ ਹੋਇਆ, ਕਹਿੰਦੇ ਹਾਂ ਤੂੰ ਦਿੱਲੀ ਆ ਰਿਹਾ ਮੇਨ 'ਚ। ਫਿਰ ਮੈਨੂੰ ਉਹ ਫਿਰ ਮੈਨੂੰ ਸੀਗਾ ਵੀ ਜਿਹੜੇ ਆ 3 ਮਹੀਨੇ ਆ, ਕਿਉਂਕਿ ਉਹਦੇ 'ਚ ਇਨਾਮ ਸੀ ਪੈਸੇ ਦਾ ਵੀ, ਚੀਜ਼ਾਂ ਦਾ, ਅਤੇ ਜਿਹੜਾ ਜਿੱਤੂਗਾ ਉਹਨੂੰ ਪੈਸਾ ਵੀ ਮਿਲੂਗਾ, ਸਭ ਕੁਛ ਹੋਊਗਾ। ਮੈਨੂੰ ਸੀਗਾ ਵੀ ਔਰ ਆਹ ਮੌਕਾ ਵਾ ਕਿ ਜੇ ਮੈਂ ਪੈਸੇ ਮੈਨੂੰ ਮਿਲ ਜਾਂਦੇ ਆ ਜਾਂ ਆ ਜਾਂਦੇ ਆ, ਫਿਰ ਮੇਰੇ ਘਰਦਿਆਂ ਨੂੰ ਵੀ ਹੋ ਜਾਊਗਾ ਵੀ ਹਾਂ ਇਸ ਫੀਲਡ 'ਚ ਪੈਸੇ ਵੀ ਹੈਗੇ। ਫਿਰ ਮੈਂ ਭਾਜੀ ਉਹ ਮੈਨੂੰ ਐਂ ਲੱਗਦਾ ਵੀ ਉਹ 3 ਮਹੀਨੇ ਜਿਹੜੇ ਆ, ਮੈਂ ਆਪਣੇ ਮੂੰਹ ਮੀਆਂ ਮਿੱਠੂ ਵਾਲੀ ਗੱਲ ਆ, ਬਹੁਤ ਮਿਹਨਤ ਕੀਤੀ ਮੈਂ, ਪਰ ਮਿਹਨਤ ਮੈਂ ਆਪਣੇ ਵਾਸਤੇ ਕੀਤੀ। ਮੈਨੂੰ ਲੱਗਾ ਵੀ ਮੈਨੂੰ ਕਿਉਂਕਿ ਆਉਂਦੀ ਨਹੀਂ ਸੀ ਕੌਮੇਡੀ। ਦੇਖੋ ਆਪਣੇ ਆਪਣੇ ਸੁਪਨੋ ਕੇ ਲਈ ਮਿਹਨਤ ਕਰਨਾ ਔਰ ਗਲਤ ਮਿਹਨਤ ਨਾ ਕਰਨਾ, ਆਈ ਮੀਨ ਇਸਮੇ ਮੂੰਹ ਮੀਆਂ ਮਿੱਠੂ ਵਾਲੀ ਕਿਆ ਬਾਤ ਹੈ। ਆਪ ਦੇਖੋ ਮਿੰਟੋ ਇਜ਼ ਵਨ ਆਫ ਦੀ ਮੋਸਟ ਸੌਟ ਆਫਟਰ ਪਰਫਾਰਮਰਸ ਰਾਈਟਰਸ ਇਨ ਪੰਜਾਬੀ ਰਾਈਟ ਨਾਓ। ਤੋ ਉਸਮੇ ਹਰਜ ਕਿਆ ਹੈ, ਆਜ ਆਜ ਤੋਂ ਹਮ ਬਾਤ ਕਰ ਸਕਤੇ ਹੈਂ ਮਿੰਟੋ। ਅਗਰ ਹਮ ਕੁਛ ਨਾ ਬੰਦੇ ਤੋ ਬਾਤ ਕਰਨਾ ਨਹੀਂ ਬਣਦਾ ਥਾ, ਅਬ ਬਣ ਗਏ ਹੈਂ। ਨਹੀਂ ਕੋਈ ਨਹੀਂ ਬਣਾ ਗਏ, ਜੇ ਤਾਂ ਬਾਈ ਮੈਂ ਚਾਹ ਆ ਰਹੀ ਹੈ ਤੋ ਬਾਈ ਬਾਤ ਕਰ ਸਕਤੇ। ਨਹੀਂ ਸਰ ਅਜੇ ਤਾਂ ਬਣਾਂਗੇ, ਕੋਈ ਗੱਲ ਨਹੀਂ ਜੀ, ਬਿਲਕੁਲ। ਪਰਮਾਤਮਾ ਦੀ ਮਿਹਰ ਹੋ ਗਈ, ਮੈਂ ਪਹਿਲਾਂ ਵੀ ਕਿਹਾ ਜਿਹੜਾ ਮਿਹਨਤ ਕਰੂਗਾ ਉਹਨੂੰ ਫਲ ਤਾਂ ਮਿਲਦਾ ਵਾ, ਪਰ ਫਲ ਦੀ ਇੱਛਾ ਜ਼ਰੂਰ ਰੱਖੋ ਨਾਲ, ਫਲ ਤਾਂ ਆਏ ਮਿਲੇ ਮਿੰਟੋ। ਹਰ ਚੀਜ਼ ਕੀ ਪਹਿਲੀ ਦਫ਼ਾ ਆਪਕੋ ਬਹੁਤ ਅੱਛੇ ਸੇ ਯਾਦ ਰਹਿਤੀ ਹੈ ਮੈਨੂੰ ਜੀ, ਕਿ ਪਹਿਲੀ ਬਾਰ ਕਿਸਕੇ ਸਾਥ ਕਿਆ ਕੀਆ ਥਾ, ਪਹਿਲੀ ਬਾਰ ਕਿਸਕੇ ਸਾਥ ਕਿਆ ਕੀਆ ਥਾ। ਮੈਂ ਐਕਚੁਲੀ ਇਮੋਸ਼ਨਲ ਹਾਂ ਭਾਅ ਜੀ ਬੇਸਿਕਲੀ ਤਾਂ, ਹੈ ਨਾ। ਮੈਨੂੰ ਮੈਂ ਤੁਹਾਨੂੰ ਦੱਸਿਆ ਮੈਂ ਬੋਟਨੀ ਕੀਤੀ ਹੈ, ਮੈਨੂੰ ਪੇੜ ਪੌਦਿਆਂ ਨਾਲ ਬਹੁਤ ਪਿਆਰ ਆ, ਮੈਂ ਉਹ ਇਨਸਾਨ ਹਾਂ। ਮੈਨੂੰ ਮੈਨੂੰ ਕੋਈ ਹਾਂ ਉਹਨਾਂ ਦਾ ਸੈਮੀਨਾਰ ਸੀਗਾ ਪੇੜ ਪੌਦਿਆਂ 'ਤੇ ਸਾਰਾ ਕੁਛ, ਮੈਂ ਵਰਲਡ ਇਨਵਾਇਰਮੈਂਟ ਡੇ ਔਰ ਇਹਨਾਂ ਨੇ ਬਹੁਤ ਅਜੀਜ਼ ਤੁਸੀਂ ਲੋਕ ਬਹੁਤ ਰਿਪਿਊਟਡ ਬੰਦੇ ਉਹਦੇ 'ਚ ਸੀਗੇ, ਔਰ ਇੱਕ ਇਨਸਾਨ ਸੀਗੇ ਸ਼ਖਸ ਸੀਗੇ ਡਾਕਟਰ ਸਾਹਿਬ ਕੋਈ, ਉਹਨਾਂ ਨੇ ਆਪਣੇ ਘਰ ਦੇ ਵਿੱਚ ਭਾਅ ਜੀ ਇੰਨੇ ਮੈਂ ਕਹਿੰਦਾ ਪੌਦੇ ਫੋਰੈਸਟ ਰਿਸਰਚ ਇੰਸਟੀਚਿਊਟ ਦੇਹਰਾਦੂਨ 'ਚ ਨਹੀਂ ਹੋਣੇ ਜਿੰਨੇ ਉਹ ਘਰ 'ਚ ਲਾ ਕੇ ਬੈਠੇ ਸੀ, ਪਰ ਬਹੁਤ ਸੋਹਣੀ ਗੱਲ ਸੀ ਉਹ, ਮੈਨੂੰ ਬੜਾ ਮਜ਼ਾ ਆਇਆ ਕਿਉਂਕਿ ਮੇਰਾ ਫੇਵਰੇਟ ਕੰਟੈਂਟ ਆ। ਮੈਂ ਸਰ ਉਹ ਇਨਸਾਨ ਆ, ਮੈਨੂੰ ਲੱਗਦਾ ਵੀ ਇਨਸਾਨਾਂ ਨਾਲੋਂ ਜ਼ਿਆਦਾ ਪੇੜ ਪੌਦੇ ਜ਼ਿਆਦਾ ਵਧੀਆ ਨੇ। ਇੱਕ ਤਾਂ ਉਹ ਸ਼ੈਤਾਨ ਨਹੀਂ ਹੁੰਦੇ, ਚਲਾਕੀ ਨਹੀਂ ਕਰਦੇ, ਦੋਗਲੇ ਨਹੀਂ ਹੁੰਦੇ, ਉਹ ਸਿੱਧੇ ਹੁੰਦੇ ਆ, ਸਿਰਫ ਉਹ ਮੂਵ ਨਹੀਂ ਕਰ ਸਕਦੇ। ਅਦਰਵਾਈਜ਼ ਮਤਲਬ ਸਭ ਤੋਂ ਪਿਆਰਾ ਜੇ ਕੋਈ ਤੁਹਾਡਾ ਦੋਸਤ ਹੋ ਸਕਦਾ ਤਾਂ ਉਹ ਪੇੜ ਪੌਦਾ ਹੋ ਸਕਦਾ। ਕਦੀ ਕਿਸੇ ਪੇੜ ਪੌਦੇ ਨਾਲ ਗੱਲਾਂ ਕਰਕੇ ਦੇਖਿਓ, ਤੁਹਾਨੂੰ ਫੀਲ ਹੋਊਗਾ ਕਿ ਹੀ ਔਰ ਸ਼ੀ ਇਜ਼ ਰਿਐਕਟ। ਯੈਸ ਸਰ, ਦੇ ਆਰ ਲਿਵਿੰਗ ਬੀਂਗਸ, ਸਿਰਫ ਉਹ ਮੂਵ ਨਹੀਂ ਕਰ ਸਕਦੇ, ਦੇ ਆਰ ਲਿਵਿੰਗ ਬੀਂਗਸ। ਔਰ ਮੈਂ ਜਦੋਂ ਇਕੱਲਾ, ਮੇਰੇ ਕੋਲ ਪਹਿਲਾਂ ਪੁਰਾਣਾ ਬਾਈਕ ਹੁੰਦਾ ਸੀ ਪਲਸਰ, ਮੈਂ ਜਦੋਂ ਦੇਖਣਾ ਹੁੰਦਾ ਨਾ ਇਕੱਲੇ ਨੇ, ਮੈਂ ਇਕੱਲੇ ਚੱਲ ਜਾਂਦਾ ਡਲਹੌਜ਼ੀ ਵੱਲ, ਸਾਡੇ ਉੱਧਰੋਂ ਪਠਾਨਕੋਟ ਤੋਂ ਲਾਗੇ ਪੈਂਦੇ ਨਾ ਡਲਹੌਜ਼ੀ ਚੱਲ ਜਾਣਾ, ਧਰਮਸ਼ਾਲਾ ਚੱਲ ਜਾਣਾ, ਆਹ ਵੀ ਇਕੱਲਾ। ਮੈਂ ਈਵਨ ਵੈਸੇ ਪੇੜ ਪੌਦਿਆਂ ਨਾਲ ਮੈਂ ਆਈ ਕੈਨ ਟਾਕ ਟੂ ਦੈਮ, ਮੈਂ ਕੋਈ ਨਾ ਮੈਂ ਆਪਣਾ ਟਾਈਮ ਸਪੈਂਡ ਕਰ ਸਕਦਾ, ਮੇਰੇ ਲਾਗੇ ਜੇ ਕੋਈ ਗਮਲੇ 'ਚ ਪੌਦਾ ਜਾਂ ਕੋਈ, ਆਈ ਕੈਨ ਫੀਲ, ਆਈ ਕੈਨ ਟਾਕ, ਉਹ ਚੀਜ਼ ਆ। ਫਿਰ ਉਹ ਲਾਫਟਰ ਦਾ ਮਾਸਟਰ, ਉੱਧਰ ਮੈਂ ਦੂਜੀ ਗੱਲ 'ਤੇ ਆਇਆ ਨਾ, ਲਾਫਟਰ ਦਾ ਮਾਸਟਰ ਜਦੋਂ ਸ਼ੁਰੂ ਹੋਇਆ ਫਿਰ ਮੈਂ ਕਾਫੀ ਮਿਹਨਤ ਕੀਤੀ, ਕਿਉਂਕਿ ਮੇਰੇ ਦਿਮਾਗ ਸੀਗਾ ਕਿ ਇਹ ਘਰਦਿਆਂ ਨੂੰ ਇਹ ਦੱਸਣ, ਮਤਲਬ ਐਂ ਡਟ ਨਾਲ ਮੀਨ ਕਿ ਪੈਸੇ ਮਿਲਣੇ ਸੀ, ਮੈਨੂੰ ਸੀਗਾ ਪ੍ਰੂਵ ਕਰਨਾ ਜ਼ਰੂਰੀ ਆ, ਕਿਉਂਕਿ ਸਰ ਦੁਨੀਆ ਇੱਦਾਂ ਦੀ, ਤੁਹਾਨੂੰ ਹਰ ਵਾਰੀ ਪ੍ਰੂਵ ਕਰਨਾ ਪਊਗਾ, ਸਾਡਾ ਫੀਲਡ ਇਹਨਾਂ ਦਾ, ਇੱਕ ਵਾਰੀ ਨਹੀਂ ਹਰ ਵਾਰ ਪ੍ਰੂਵ ਕਰਨਾ ਪਊਗਾ।
ਉਹ ਇਸ ਕਰਕੇ ਫਿਰ ਮੈਂ ਬਹੁਤ ਜ਼ਿਆਦਾ ਮਿਹਨਤ ਕੀਤੀ ਸੀ ਉਹ ਫਿਰ ਨਾ ਜਿੰਨੀਆਂ ਵੀ ਐਟਮਾਂ ਲੱਗੀਆਂ ਸਟੂਡੈਂਟ ਰਾਊਂਡ ਤੋਂ ਲੈ ਕੇ ਉਪਾਸਨਾ ਮੈਡਮ ਅਤੇ ਬਿੰਦੂ ਦਾਰਾ ਸਿੰਘ ਸੀਗੇ ਜੱਜਮੈਂਟ 'ਤੇ ਪਹਿਲੇ ਰਾਊਂਡ 'ਤੇ ਜਿੰਨੀਆਂ ਵੀ ਐਟਮਾਂ ਹਰ ਆਈਟਮ 'ਤੇ ਮੇਰੀ ਸਟੈਂਡਿੰਗ ਮਿਸ਼ਨ ਸੀਗੀ ਮੇਰੀ ਇਕੱਲੇ ਦੀ ਸਾਰੇ ਸ਼ੋਅ 'ਚ ਔਰ ਇਹ ਸ਼ੋਅਜ਼ ਆਈ ਥਿੰਕ ਅਭੀ ਵੀ ਆਪ ਦੇਖ ਸਕਦੇ ਹੋ ਯੈਸ ਯੈਸ ਯੂਟਿਊਬ 'ਤੇ ਅਵੇਲੇਬਲ ਆ ਉਹਨਾਂ ਦੇ ਫੇਸਬੁੱਕ ਪੇਜ 'ਤੇ ਵੀ ਪੀ ਟੀ ਸੀ ਪੰਜਾਬੀ ਦੇ ਔਰ ਉਸ ਤੋਂ ਬਾਅਦ ਫਿਰ ਹੋਇਆ ਗ੍ਰੈਂਡ ਫਿਨਾਲੇ ਗ੍ਰੈਂਡ ਫਿਨਾਲੇ ਕਿੱਥੇ ਹੋਇਆ ਖਾਲਸਾ ਕਾਲਜ ਅੰਮ੍ਰਿਤਸਰ ਮੇਰੀ ਫੇਵਰੇਟ ਜਗ੍ਹਾ ਹੋਮ ਟਾਊਨ ਕਿਉਂਕਿ ਹੋਮ ਟਾਊਨ ਸਰ ਪਤਾ ਨਹੀਂ ਕਿਉਂ ਉੱਥੇ ਮੈਂ ਮਾਣ ਨਹੀਂ ਕਰਦਾ ਪਰ ਉਹ ਐਸੀ ਜਗ੍ਹਾ ਵਾ ਖਾਲਸਾ ਕਾਲਜ ਅੰਮ੍ਰਿਤਸਰ ਉੱਥੇ ਜਾ ਕੇ ਐਜ਼ ਅ ਮਿੰਟੋ ਆਰਟਿਸਟ ਮੇਰੀ એનર્ਜੀ 10 ਗੁਣਾ ਜ਼ਿਆਦਾ ਵੱਧ ਜਾਂਦੀ ਉੱਥੇ ਜਾ ਕੇ ਆਈ ਬਿਕਮ ਵੈਰੀ ਡੇਂਜਰਸ ਇਨ ਐਕਟਿੰਗ ਇਹ ਮੈਂ ਸ਼ਰਮ ਕਹਿ ਰਿਹਾ ਇਹ ਉਹ ਵਾਲੀ ਬਾਤ ਹੈ ਕਿ ਕ੍ਰਿਕਟ ਦਾ ਮੈਚ ਆਪਕੇ ਹੋਮ ਗਰਾਊਂਡ ਮੇ ਹੋਇਆ ਹੈ ਆਪੋਜੀਸ਼ਨ ਟੀਮ ਪੇ ਪ੍ਰੈਸ਼ਰ ਹੈ ਪਰ ਮੈਂ ਹੋਰ ਜ਼ਿਆਦਾ ਟੈਨਸ਼ਨ ਸੀ ਫਿਰ ਕਿਉਂਕਿ ਦਵਿੰਦਰ ਸਰ ਮੇਰੇ ਪ੍ਰਿੰਸੀਪਲ ਸਾਰੇ ਬੰਦੇ ਕਿ ਕਈ ਉਨ੍ਹਾਂ ਦੇ ਸਾਹਮਣੇ ਸਟੈਟ ਡਾਊਨ ਨਾ ਹੋ ਜਾਓ ਉਹ ਕਹਿੰਦੇ ਵੀ ਯਾਰ ਇਦਾਂ ਵਾ ਬੇਟਾ ਜਿੱਤਣਾ ਹੈ ਤੁਸੀਂ ਹਾਂ ਉਹ ਕੈਸੇ ਬੋਲਾ ਉਹਨੇ ਉਹ ਬੋਲਦਾ ਸਰ ਇਹ ਬੇਟਾ ਬੇਟਾ ਬਤਾਈਏ ਮੈਂ ਸਰ ਤੀ ਪਰੇਸ਼ਾਨ ਹੋ ਗਿਆ ਕਿ ਫੋਨ ਕਰਦੇ ਵਿੱਚ ਇਹ ਬੇਟਾ ਗੱਲ ਤਾਂ ਕਹਿ ਚੁਰੇ ਹੈ ਸਾਰੇ ਬੈਠੇ ਹੋਣੇ ਹਨ ਇਹ ਰਿਸਪੈਕਟ ਰੱਖਣੀ ਇੱਜ਼ਤ ਰੱਖਣੀ ਸਾਰਿਆਂ ਦੀ ਕੋਈ ਗੱਲ ਨਹੀਂ ਕਰਨੀ ਅਸੀਂ ਵੈਸੀ ਮੈਂ ਸਰ ਕੀ ਗੱਲ ਕਰਨ ਦੇ ਮੈਂ ਵੱਡੇ ਚੋਂ ਦੀ ਗ੍ਰੈਂਡ ਫਿਨਾਲੇ ਲਏ ਆ ਕਾਲਜ ਦਾ ਫੰਕਸ਼ਨ ਥੋੜ੍ਹੀ ਆ ਇਹ ਬੇਟਾ ਜਿੱਤਣਾ ਹੈ ਮੈਂ ਮੇਰੇ ਹੱਥ 'ਚ ਨਹੀਂ ਹੈਗਾ ਸਵਾਰਜ ਬਹੁਤ ਕਾਮੇਡੀ 'ਚ ਸਵਾਰਜ ਪੈ ਨਹੀਂ ਸਕਦੀ ਸਾਹਮਣੇ ਲੱਭ ਦਾ ਬਿਲਕੁਲ ਅਗਰ ਆਡੀਅੰਸ ਆਪਕੀ ਆਡੀਅੰਸ ਹੀ ਰਿਐਕਟ ਨਹੀਂ ਕਰ ਰਹੀ ਹਾਂ ਜੱਜਸ ਕੋ ਬਾਈ ਪਤਾ ਲੱਗ ਜਾਂਦੀ ਹੈ ਕਿਉਂਕਿ ਸਭ ਦਾ ਸੈਂਸ ਆਫ ਹਿਊਮਰ ਸੇਮ ਨਹੀਂ ਹੋ ਸਕਦਾ ਉਹ ਨਵਜੋਤ ਸਿੰਘ ਵੈਰੀ ਸਬਜੈਕਟਿਵ ਇਹ ਵੀ ਬੜੀ ਇੰਟਰਸਟਿੰਗ ਬਾਤ ਹੈ ਕਿ ਜੋ ਚੀਜ਼ ਹੋ ਸਕਦਾ ਹੈ ਮੁਝੇ ਜਾਂ ਆਪਕੋ ਫਨੀ ਲਗੇ ਹੋ ਸਕਦਾ ਹੈ ਉਹ ਮਿੰਟੋ ਕੋ ਬਿਲਕੁਲ ਫਨੀ ਨਾ ਲਗੇ ਇੱਕ ਇੱਕ ਜੋਨਰ ਹੈ ਮਿੰਟੋ ਬਲੈਕ ਕਾਮੇਡੀ ਬਲੈਕ ਕਾਮੇਡੀ ਬਲੈਕ ਹਿਊਮਰ ਬੋਲ ਦੇ ਆਪਕੋ ਹਸੀ ਆ ਰਹੀ ਹੈ ਹਸੀ ਆ ਰਹੀ ਹੈ ਅਬ ਇਹ ਵੀ ਇੱਕ ਸਿਚੁਏਸ਼ਨ ਹੈ ਆਪ ਕਹੋਗੇ ਯਾਰ ਇਹ ਆਦਮੀ ਹਸ ਕਿਉਂ ਰਿਹਾ ਅਗਰ ਕੋਈ ਮਰ ਰਿਹਾ ਉਸਕੋ ਕੋ ਸਿਚੁਏਸ਼ਨ ਨਜ਼ਰ ਆ ਰਹੀ ਹੈ ਉਸਮੇ ਬਿਲਕੁਲ ਬਿਲਕੁਲ ਭਾਜੀ ਅੱਛਾ ਉਹ ਜਿਹੜੀ ਤੁਸੀਂ ਗੱਲ ਕੀਤੀ ਨਾ ਕਈ ਵਾਰੀ ਦੂਜਿਆਂ ਨੂੰ ਲੱਗਦਾ ਵਿੱਚ ਬੜਾ ਹਾਸਾ ਤੇ ਮਨ ਲੱਗੂਗਾ ਨਹੀਂ ਯਾਰ ਇਹ ਚ ਨਹੀਂ ਹੈਗਾ ਤੇ ਕਈ ਵਾਰੀ ਮਿਲ ਲੱਗਦਾ ਹਾਂ ਇਹ ਚੀਜ਼ ਚੱਲੂਗੀ ਦੂਜਿਆਂ ਲੱਗਣਾ ਨਹੀਂ ਚੱਲੂਗੀ ਉੱਥੇ ਜਿਹੜੇ ਮੈਂਟਰ ਬੈਠੇ ਸੀ ਨਾ ਜਿਹੜੇ ਚੈੱਕ ਕਰਦੇ ਸੀ ਆਈਟਮਸ ਕੀ ਲਗਾਉਣੀਆਂ ਸੀ ਉਹਨਾਂ ਨੂੰ ਮੈਂ ਸੁਣਾਇਆ ਮੈਂ ਕਿਹਾ ਜਿੱਦਾਂ ਅੰਮ੍ਰਿਤਸਰ ਆ ਅਤੇ ਅੰਮ੍ਰਿਤਸਰ ਦੀਆਂ ਮੈਂ ਇਹਨਾਂ ਚੀਜ਼ਾਂ 'ਤੇ ਮੈਂ ਬੋਲੂੰਗਾ ਉਹ ਕਹਿੰਦੇ ਨਹੀਂ ਨਹੀਂ ਇਸਮੇ ਤੋਂ ਹਸੀ ਨਹੀਂ ਸੁਣਾਓ ਮੈਂ ਸੁਣਾਇਆ ਭਾਅ ਜੀ ਹੱਸਿਆ ਹੀ ਕੋਈ ਨਹੀਂ ਉਹ ਕਹਿੰਦੇ ਤੀਰਾ ਬੇੜਾ ਅਗਰ ਕੁਝ ਹੈਗਾ ਗ੍ਰੈਂਡ ਫਿਨਾਲੇ ਮੈਂ ਅੱਛਾ ਬੜਾ ਸਟੈਂਡਿੰਗ ਮਿਸ਼ਨ ਲੈ ਰਿਹਾ ਪਰ ਉਹਨਕੋ ਚਲੋ ਠੀਕ ਹੈ ਕਹਿੰਦੇ ਦੇਖ ਲੈ ਕੋਈ ਹੋਰ ਆਈਟਮ ਤਿਆਰ ਕਰ ਲਏ ਮੈਂ ਕਿਹਾ ਨਹੀਂ ਮੈਂ ਰਹਿੰਦਾ ਨਹੀਂ ਇੱਥੇ ਮੈਂ ਰਿਹਾ ਹੋਇਆ ਮੈਨੂੰ ਪਤਾ ਲੋਕਲ ਚੀਜ਼ਾਂ ਕਿਹੜੀਆਂ ਚੱਲਦੀਆਂ ਇੱਥੇ ਲੋਕ ਕੀ ਪਸੰਦ ਕਰਦੇ ਆ ਕਿਉਂਕਿ ਅੰਮ੍ਰਿਤਸਰ ਭਾਈ ਉਹਦਾ ਰੋਡ ਆ ਨਾ ਛਾਟਾ ਮੋੜ ਮੈਂ ਉਹਦੀ ਰਗ ਰਗ ਤੋਂ ਵਾਕਫ ਹਾਂ ਉੱਥੇ ਕੀ ਚੀਜ਼ ਆ ਲੋਕ ਕਿੱਦਾਂ ਦੇ ਆ ਕੀ ਉਹਨਾਂ ਦੀ ਉਹ ਹਿਊਮਰ ਕਿੱਦਾਂ ਦਾ ਪਸੰਦ ਕਰਦੇ ਆ ਫਿਰ ਮੈਂ ਰਿਸਕ ਫੈਕਟਰ 'ਤੇ ਸੀਗਾ ਉਦੋਂ ਕਿਉਂਕਿ ਮੈਨੂੰ ਇੱਦਾਂ ਲੱਗਦਾ ਲੋਕ ਚਾਹੇ ਕੁਛ ਵੀ ਕਹਿਣ ਤੁਸੀਂ ਜਦੋਂ ਲੱਗੇ ਹੋਏ ਹੋ ਦਿਲ ਨਾਲ ਇੱਕ ਦਿਨ ਇੱਕ ਪਲ ਐਸਾ ਹੁੰਦਾ ਜਦੋਂ ਕੁਦਰਤ ਤੁਹਾਡੇ ਨਾਲ ਆ ਕੇ ਖੜ ਜਾਂਦੀ ਆ ਉਦੋਂ ਸਾਰੀ ਦੁਨੀਆ ਵੀ ਤੁਹਾਨੂੰ ਕੁਛ ਵੀ ਕਹੀ ਜਾਏ ਉਦਨ ਉਹ ਤੁਹਾਨੂੰ ਕੋਈ ਨਹੀਂ ਰੋਕ ਸਕਦਾ ਕਿਉਂਕਿ ਕੁਦਰਤ ਰੱਬ ਖੁਦ ਤੁਹਾਡੇ ਨਾਲ ਆ ਖੜਾ ਹੁੰਦਾ ਬੇਸਿਕਲੀ ਔਰ ਉਦੋਂ ਸੀਗਾ ਉਹ ਫਿਰ ਮੈਂ ਚੀਜ਼ ਕੀਤੀ ਬੇਸਿਕਲੀ ਉਹ ਚੀਜ਼ ਸੀਗੀ ਆਟੋਜ਼ 'ਤੇ ਅੰਮ੍ਰਿਤਸਰ ਦੇ ਵਿੱਚ ਆਟੋਜ਼ ਬਹੁਤ ਚੱਲਦੇ ਆ ਫਿਰ ਮੈਂ ਗੱਲ ਕੀਤੀ ਔਰ ਉਸ ਚੀਜ਼ ਤੋਂ ਇੰਨਾ ਹਾਸਾ ਪਿਆ ਸਿੱਧੂ ਸਾਹਿਬ ਆਪ ਮਤਲਬ ਸਟੇਜ 'ਤੇ ਆ ਕੇ ਮੈਨੂੰ ਜੱਫੀ ਬਾਗ ਉਹਨਾਂ ਪਹਿਲਾਂ ਮੇਰਾ ਹੱਥ ਖੜਾ ਕਰਦਾ ਸੀ ਇਹ ਮਤਲਬ ਇਹੀ ਵਿਨਰ ਆ ਉਹਨਾਂ ਦੇ ਔਨ ਰਿਕਾਰਡ ਆ ਬਿੰਦੂ ਦਾਰਾ ਸਿੰਘ ਸਾਹਿਬ ਵੀ ਮੈਨੂੰ ਵਾਸਨਾ ਮੈਡਮ ਸਾਰੇ ਬਹੁਤ ਖੁਸ਼ ਹੋਏ ਬਿੰਦੂ ਭਾਈ ਨੇ ਇਹ ਕਿਹਾ ਕਹਿੰਦੇ ਅੱਜ ਉਹੀ ਜਿੱਤੂਗਾ ਜਿਹੜਾ ਮਿੰਟੂ ਨੂੰ ਹਰਾਊਗਾ ਮਤਲਬ ਉਹ ਗੱਲ ਇਹ ਭਾਵੇਂ ਮੈਂ ਨਾ ਵੀ ਜਿੱਤਦਾ ਬਟ ਆਹ ਜਿਹੜੀ ਵਰਲਡਿੰਗ ਚੀਜ਼ਾਂ ਹੈ ਨਾ ਉਹ ਮੇਰੇ ਵਾਸਤੇ ਬਹੁਤ ਮਾਇਨੇ ਰੱਖਦੀਆਂ ਸੀ ਕਿ ਮੈਂ ਮੇਰੇ ਤੋਂ ਬਾਕੀ ਖੁਸ਼ ਸੀਗੇ ਜਿੰਨੇ ਦੇ ਵੀ ਮੇਰੇ ਤੋਂ ਕੁਛ ਐਕਸਪੈਕਟੇਸ਼ਨ ਸੀਗੀ ਉਹ ਸਾਰੇ ਬੰਦੇ ਖੁਸ਼ ਸੀ ਔਰ ਉਹ ਚੀਜ਼ ਇੱਦਾਂ ਸੀ ਕਹਿੰਦਾ ਵੀ ਥੋੜ੍ਹੀ ਸੁਣਾਉਣਾ ਤੁਹਾਨੂੰ ਮੈਂ ਕਿਹੜੀ ਚੀਜ਼ ਬੜੀ ਕਲਿੱਕ ਕੀਤੀ ਸੀ ਉਦੋਂ ਕਹਿੰਦਾ ਵੀ ਅੰਮ੍ਰਿਤਸਰ ਸ਼ਹਿਰ ਆ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬੰਦੇ ਘੱਟ ਆਟੋ ਜ਼ਿਆਦਾ ਨੇ ਇਹ ਫੈਕਟ ਆ ਸਰ ਕੋਲਕਾਤਾ ਤੋਂ ਬਾਅਦ ਅੰਮ੍ਰਿਤਸਰ ਸਭ ਤੋਂ ਵੱਧ ਆਟੋ ਆ ਇੰਡੀਆ ਦੇ ਵਿੱਚ ਕਹਿੰਦਾ ਤੁਸੀਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਾਓ ਬੱਸ ਤੋਂ ਥੱਲੇ ਉਤਰੋ ਬੱਸ ਸਟੈਂਡ ਤੋਂ ਕਹਿੰਦਾ ਜਿੱਧਰ ਮਰਜ਼ੀ ਝਾਤੀ ਮਾਰ ਲਓ ਹਰ ਪਾਸੇ ਇੱਕੋ ਆਵਾਜ਼ ਆਉਂਦੀ ਹੈ ਛਾਟਾ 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 ਹੁਣ ਆਟੋ ਵਾਲੇ ਹੁੰਦੇ ਨਾ ਉਹ ਕੀ ਕਰਦੇ ਸਵਾਰੀਆਂ ਬਿਠਾਈ ਜਾਂਦੇ ਭਾਅ ਜੀ ਚੰਗਾ ਭਲਾ ਜਾਣ ਡਿਆ ਛਾਟਾ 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 ਬੈਠੋ ਮਹਾਰਾਜ ਜਗ੍ਹਾ ਨਹੀਂ ਲੈ ਕਿਹੜੀ ਗੱਲ ਬੈਠੋ ਮਾਰਾ ਛਾਟਾ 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 ਭਾਈ ਜਗ੍ਹਾ ਨਹੀਂ ਇਹ ਕਿਹੜੀ ਗੱਲ ਬੈਠੋ ਤੁਸੀਂ ਉਹ ਭਾਅ ਜੀ ਆਪ ਸਿੰਗੜੀ ਜਾਂਦਾ ਵਾ ਡਰਾਈਵਰ ਛਾਟਾ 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 ਪੂਰਾ ਆਟੋ ਭਰਿਆ ਫਿਰ ਵੀ ਸਵਾਰੀਆਂ ਵੇਖ ਕੇ ਰੋਕ ਲਿਆ ਉਹ ਕਹਿੰਦੇ ਭਾਈ ਜਗ੍ਹਾ ਨਹੀਂ ਕਹਿੰਦੇ ਕਿਹੜੀ ਗੱਲ ਬੈਠੋ ਤੁਸੀਂ ਨਾਲ ਹੋ ਉਹ ਕਿਸੇ ਟਾਈਮ 'ਤੇ ਇੱਦਾਂ ਲੱਗਦਾ ਵਾ ਆਟੋ ਬਿਨਾਂ ਡਰਾਈਵਰ ਤੋਂ ਚੱਲਣ ਡਿਆ ਔਰ ਉਹਦੀ ਜਜਮੈਂਟ ਆਫ ਡਰਾਈਵਿੰਗ ਬੜੀ ਪਰਫੈਕਟ ਹੋਈ ਹੈ ਬਹੁਤ ਕਮਾਲ ਅੱਛਾ ਕਈ ਵਾਰੀ ਕੀ ਕਰਦੇ ਆ ਉਹ ਮਤਲਬ ਕਿੱਦਾਂ ਬਿਹੇਵ ਕਿੱਦਾਂ ਕਰਦੇ ਆ ਜਾ ਰਹੇ ਛਾਟਾ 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 ਪੰਜ ਛੇ ਸਵਾਰੀਆਂ ਖੜੀਆਂ ਆਟੋ 'ਚ ਇੱਕੋ ਸਵਾਰੀ ਹੈ ਉਹ ਲੱਗਾ ਛਾਟਾ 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 ਉਹ ਇਲਾਵਾ ਜਿਵੇਂ ਜ਼ਬਰਦਸਤੀ ਬਣਾਉਣਾ ਜਾਂਦਾ ਉਹ ਕਹਿੰਦੇ ਜਾ ਭਰਾਵਾ ਇੱਕ ਚੈਰੀ ਜਾਣਾ
ਉਹ ਕੁੜੀਆਂ ਨੂੰ ਅਤੇ ਮੁੰਡਿਆਂ ਨੂੰ ਦੇਖ ਕੇ ਕਿੱਦਾਂ ਆਵਾਜ਼ ਬਦਲਦੇ ਆ, ਉਹ ਕਰਦੇ ਜਾਣ ਡਿਆ ਨਾ ਚੰਗਾ ਭਲਾ ਛਾਟਾ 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 ਮੁੰਡਿਆਂ ਨੂੰ ਵੇਖ ਕਰਨਗੇ ਛਾਟਾ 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 ਦੇਖਣ ਨਾਲੇ ਕੁੜੀਆਂ ਖਲੋਤੀਆਂ ਛਾਟਾ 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 ਖਾਲਸਾ ਕਾਲਜ ਯੂਨੀਵਰਸਿਟੀ ਛਾਟਾ ਉਹ ਓਬਜ਼ਰਵੇਸ਼ਨ ਸੀਗੀ ਬੇਸਿਕਲੀ ਇੱਕ ਮੈਂ ਨਹੀਂ ਕਹੂੰਗਾ ਕਿ ਪੰਚ ਕੌਮੇਡੀ ਹੈ ਬਟ ਇਹ ਉਹ ਚੀਜ਼ ਸੀ ਜਿਹੜੀ ਹਰ ਬੰਦੇ ਨਾਲ ਰਿਲੇਟ ਕੀਤੀ ਆ। ਅੰਮ੍ਰਿਤਸਰ ਐਸਾ ਸ਼ਹਿਰ ਆ ਹਰ ਕੋਈ ਗਿਆ ਉੱਥੇ ਹੈ ਨਾ, ਅਤੇ ਉਹ ਕਿਉਂਕਿ ਹਿਸਟੋਰੀਕਲੀ ਬੜਾ ਫੇਮਸ ਆ ਰਿਲੀਜੀਅਸ ਪੱਖ ਤੋਂ ਵੀ, ਅਤੇ ਉਹ ਤਾਂ ਕਰਕੇ ਉਹ ਇੰਨੀ ਕੁ ਜ਼ਿਆਦਾ ਚੀਜ਼ ਚੱਲੀ, ਮੇਰੀਆਂ 3 ਆਈਟਮਾਂ ਲਗਾਈ ਦੀਆਂ ਉਹ ਐਵਰੀਥਿੰਗ ਐਂਡ ਆਈ ਹੈਵ ਵਨ ਦੈਟ ਸ਼ੋ, ਅਤੇ ਉਸ ਤੋਂ ਬਾਅਦ ਉਹ ਮੇਰੇ ਲਈ ਬਹੁਤ ਲੱਕੀ ਹੋਇਆ। ਦੋ ਚੀਜ਼ਾਂ ਮਿੰਟੋ ਕਈ ਬਾਤ ਸੇ ਮੈਂ ਆਪ ਲੋਗੋਂ ਸੇ ਸਾਂਝਾ ਕਰਨਾ ਚਾਹੂੰਗਾ। ਪਹਿਲੀ ਚੀਜ਼ ਇਹ ਕਿ ਮਿੰਟੋ ਨੇ ਕਿਹਾ ਕਿ ਉਸ ਦਿਨ ਪਤਾ ਨਹੀਂ ਮੈਂ ਜਿੱਤਾ ਜਾਂ ਨਾ ਜਿੱਤਾ, ਪਰ ਲਰਨਿੰਗ ਇਸ ਮੇਂ ਇਹ ਹੈ ਕਿ ਵੈਦਰ ਯੂ ਵਿਨ ਔਰ ਯੂ ਡੋਂਟ ਵਿਨ ਬਟ ਯੂ ਹੈਵ ਟੂ ਗਿਵ ਯੂਅਰ ਬੈਸਟ ਐਂਡ ਆਈ ਥਿੰਕ ਦੈਟ ਡੇ ਮਿੰਟੋ ਗੇਵ ਆਊਟ ਐਵਰੀਥਿੰਗ ਹੀ ਹੈਡ ਐਂਡ ਇਟ ਵਾਸ ਵਾਟ ਇਜ਼ ਓਬਜ਼ਰਵੇਸ਼ਨਸ ਵਰ। ਕਾਫੀ ਮੂਵੀਜ਼ ਵੀ ਕੀਤੀਆਂ ਪੰਜਾਬੀ ਬਹੁਤ ਸੋਹਣੀਆਂ, ਕੈਨੇਡਾ ਦੀ ਫਲਾਈਟ ਯੁਵਰਾਜ ਹੰਸ ਤੇ ਨਵਰਾਜ ਹੰਸ ਨਾਲ, ਉਸ ਤੋਂ ਬਾਅਦ ਮੁੰਡਿਆਂ ਤੋਂ ਬਚ ਕੇ ਰਹੀ ਜੱਸੀ ਗਿੱਲ ਅਤੇ ਰੋਸ਼ਨ ਪ੍ਰਿੰਸ ਨਾਲ, ਉਸ ਤੋਂ ਬਾਅਦ ਦੰਗਲ ਡਾਕਟਰ ਕੀਤੀ ਰਵਿੰਦਰ ਗਰੇਵਾਲ ਨਾਲ, 15 ਲੱਖ ਕਦੋਂ ਆਊਗਾ ਅਭੀ ਲੇਟੈਸਟ ਉਹ ਕੀ ਸੀ, ਅਤੇ ਇਸ ਤੋਂ ਇਲਾਵਾ ਇੱਕ ਫਿਲਮ ਅਸੀਂ ਕੀਤੀ ਸੀ PTC ਪੰਜਾਬੀ ਲਈ ਬੜੀ ਚੱਲੀ, ਹਰ ਹਫ਼ਤੇ ਲਾਈ ਹੁੰਦੀ ਉਹਨਾਂ ਨੇ, ਉਹ PTC ਪੰਜਾਬੀ ਦੀ ਸੂਰਯਵੰਸ਼ਮ ਆ, ਹਰ ਹਫ਼ਤੇ ਲੱਗੀ ਹੁੰਦੀ, ਉਹਦਾ ਨਾਮ ਆ ਕੈਰੀ ਔਨ ਕੱਟਾ, ਉਹ ਦੈਟ ਇਜ਼ ਵੈਰੀ ਫਨੀ ਮੂਵੀ, ਉਹ ਜ਼ਰੂਰ ਦੇਖੋ ਯੂਟਿਊਬ 'ਤੇ ਵੀ ਅਵੇਲੇਬਲ ਆ, ਅਤੇ ਉਹ ਕੀਤੀ। ਬਾਕੀ ਸੀਰੀਜ਼ ਫਿਰ ਮੈਂ T2 ਦਾ ਢਾਬਾ ਕੀਤਾ MH1 ਤੇ, PTC ਪੰਜਾਬੀ ਦੇ AGOG PG ਔਰ ਪੰਜਾਬੀ ਟੋਪ 10 ਮਿੰਟੋ ਸਟਾਈਲ, ਉਹਨੇ ਕ੍ਰੇਜ਼ੀ ਟੱਬਰ ਵੀ ਕੀਤਾ ਸੀਗਾ, ਮਿੰਟੋ ਦਾ ਪੰਜਾਬੀ ਢਾਬਾ ਚੱਲ ਰਿਹਾ ਇੱਕ ਹੋਰ ਮਹਾਂ ਪੰਜਾਬੀ ਚੈਨਲ ਤੇ, ਜੀ ਪੰਜਾਬੀ ਦੇ ਹਾਸਿਆਂ ਦਾ ਹੱਲਾ ਕੀਤਾ, ਉਸ ਤੋਂ ਬਾਅਦ ਤੁਹਾਡੇ ਵਾਲਾ ਜਿਹੜਾ ਸ਼ੋਅ ਸੀ ਚਾਹ ਦਾ ਕੱਪ ਵਿਦ ਸਤਿੰਦਰ ਸੱਤੀ ਉਹ ਹੋਇਆ, ਫਿਰ ਪਟਾਰਾ TV ਤੇ ਮੈਂ ਇੱਕ ਸੀਰੀਜ਼ ਲਿਖੀ ਸੀ ਦਿਸ਼ਾ ਦੀ ਵੈਡਿੰਗ, ਉਹ ਨਾਲ ਪਰਫਾਰਮ ਵੀ ਕੀਤੀ ਸੀ, ਕੈਨੇਡਾ ਜਾਣਾ ਹੀ ਜਾਣਾ ਮੁੰਡੇ ਸੀਗੇ ਉਹਨਾਂ ਦੀ ਸੀਰੀਜ਼ ਕੀਤੀ ਸੀ, ਉਹ ਵੀ ਅਵੇਲੇਬਲ ਨਹੀਂ, ਸੋ ਮੈਨੀ ਥਿੰਗਸ ਔਰ ਸੀਰੀਜ਼, ਔਰ ਹੁਣ ਮੈਨੂੰ ਸੀਗਾ ਵੈਬ ਵਾਸਤੇ ਨਾ ਕੁਛ ਡਿਫਰੈਂਟ ਜਿਹਾ ਮੈਂ ਕਰਨਾ ਚਾਹੁੰਦਾ ਸੀ ਹਿੰਦੀ 'ਚ ਵੀ, ਕਾਮੇਡੀ ਸਟੂਡੀਓ ਸ਼ਮਾਰੂ ਦਾ ਸ਼ੋਅ ਸੀਗਾ ਬੜਾ ਸੋਹਣਾ, ਦੈਟ ਆਈ ਹੈਵ ਡਨ ਸਟੈਂਡ ਅਪ ਕਾਮੇਡੀ ਇਨ ਹਿੰਦੀ ਹੈ ਨਾ, ਉਹ ਡਿਫਰੈਂਟ ਜੋਨਰ ਸੀਗਾ ਥੋੜ੍ਹਾ ਜਿਹਾ, ਅਤੇ ਹੁਣ ਮੈਂ ਚਾਹੁੰਦਾ ਸੀ ਜਿਵੇਂ OTT ਆਇਆ ਨਾ ਭਾਅ ਜੀ, ਮੈਨੂੰ ਇਹ ਲੱਗਾ ਕਿ ਔਰ ਇਸ ਤੋਂ ਇਲਾਵਾ ਥੱਪੜੋ ਥੱਪੜੀ ਮਹਿਫਲ, ਫਨ ਵਿਦ ਫਨਕਾਰ ਕਾਫੀ ਸ਼ੋਅ ਸੀਗੇ, ਦੂਰਦਰਸ਼ਨ ਤੇ DD ਪੰਜਾਬੀ ਦੇ ਸੀਗਾ, ਤੇਰੀ ਮੇਰੀ ਤੂੰ ਮੈਂ ਮੈਂ, ਸੋ ਮੈਨੀ ਥਿੰਗ, ਕਾਫੀ ਸਾਰੇ ਹੈਗੇ ਯੂਟਿਊਬ ਤੇ ਵਾਲੇ ਲਾਈਫ, ਮੈਂ ਹਿੰਦੀ 'ਚ ਸਰ ਜਿਹੜਾ ਮੇਰਾ ਵਧੀਆ ਰਿਹਾ ਨਾ ਸ਼ੋਅ ਇੱਕ ਕੀਤਾ ਸੀ ਮੈਂ NTV ਤੇ ਲਾਈਫ ਕਾ ਰੀਚਾਰਜ, ਲਾਈਫ ਕਾ ਰੀਚਾਰਜ ਆਲ ਦੀ ਐਪੀਸੋਡ 50-60 ਐਪੀਸੋਡਸ ਸਾਰੇ ਅਵੇਲੇਬਲ ਆ ਯੂਟਿਊਬ ਤੇ, NTV ਦਾ ਸ਼ੋਅ ਆ, ਇਸ ਤੋਂ ਇਲਾਵਾ ਕਾਮੇਡੀ ਸੁਪਰ ਸਟਾਰ ਔਨ ਸਭ TV, ਔਰ ਅਗਲੀ ਵਾਰ ਕੋਈ ਮੁਝਸੇ ਪੁੱਛਦਾ ਨਾ ਯਾਰ ਕੋਈ ਅੱਛਾ ਐਕਟਰ ਬਤਾਨਾ ਜਾਂ ਕੋਈ ਅੱਛਾ ਵੋ ਬਤਾਨਾ, ਤੋ ਇਟਸ ਬੈਟਰ ਕਿ ਆਪ ਲੋਗ ਯੇ ਐਪੀਸੋਡ ਦੇਖ ਲੋ ਜਿਸ ਮੇਂ ਮਿੰਟੋ ਨੇ ਖੁਦ ਬਤਾ ਦੀਏ ਕਿ ਉਸਨੇ ਕਿਆ ਕਿਆ ਕੰਮ ਕੀਤਾ, ਮੇਰੇ ਕੋ ਨਾ ਬਤਾਨਾ ਪੜਦਾ, ਉਹਨਾਂ ਨੂੰ ਪਤਾ ਲੱਗ ਗਿਆ ਉਹਨੇ ਵੀਡੀਓ ਜਾਣਾ ਜਾਂਦੇ ਨਾ, ਤੁਸੀਂ ਸਕਸੀਡ ਡੈਫੀਨਿਟਲੀ ਕਰੋਗੇ ਜਦੋਂ ਤੁਸੀਂ ਆਪ ਬਿਲੀਵ ਕਰਦੇ ਹੋ, ਹੁਣ ਤੁਸੀਂ ਚੱਲਦੇ ਸ਼ੋਅ 'ਚ ਲਾਈਵ ਕਾਲ ਲਾ ਰਹੇ ਹੋ ਭਾਈ, ਉਹ ਬੰਦਾ ਮੰਨਦਾ ਨਹੀਂ ਵਿਆਹ ਗਿਆ, ਮੈਨੂੰ ਦੱਸਿਆ ਮੈਂ ਸ਼ੂਟ 'ਤੇ ਹਾਂ, ਹੁਣ ਮੈਨੂੰ ਲਾਈਵ ਕਾਲ ਲਾ ਕੇ ਦੱਸੂਗਾ ਕਿ ਭਰਾਵਾ ਮੈਂ ਸ਼ੂਟਿੰਗ 'ਤੇ, ਇਹ ਮੰਨਦੇ ਨਹੀਂ ਭਾਅ ਜੀ ਬੰਦੇ, ਕ੍ਰੀਏਟਿਵ ਬੰਦੇ ਨਾ ਪ੍ਰੋਫੈਸ਼ਨਲ ਬੰਦੇ ਨੂੰ ਜਨ ਮੰਨਦੇ ਨਹੀਂ ਆ, ਮੈਂ ਬ੍ਰਦਰ ਮੈਂ ਇੰਟਰਵਿਊ 'ਚ ਹੈਗਾ, ਇੰਟਰਵਿਊ 'ਚ ਭਰਾਵਾ ਮੈਂ ਇੰਟਰਵਿਊ ਹੋਣ ਡਿਆ, ਇਹ ਮੇਰਾ ਬਹੁਤ ਪਿਆਰਾ ਦੋਸਤ ਆ ਗੋਪਾਲ ਜਾ, ਇਜ਼ ਆ ਰੋਜ਼ਾਨਾ ਸਪੋਕਸਮੈਨ, ਅਤੇ ਇਹ ਬਹੁਤ ਸੋਹਣਾ ਕੰਮ ਕਰ ਰਹੇ ਨੇ ਵੈਬ ਦਾ ਔਰ ਨਿਊਜ਼ ਦਾ, ਬਹੁਤ ਸੋਹਣਾ ਕੰਮ ਸਾਂਭਿਆ ਹੋਇਆ ਇਹਨਾਂ ਨੇ, ਅਤੇ ਮੇਰੇ ਨਾਲ ਸਰ ਮੋਸਟਲੀ ਸ਼ੋਅਸ ਦੀ RFE ਅਨਪਲੱਗ ਕੀ ਖਾਸੀਅਤ ਇਹ ਹੈ ਕਿ ਚਲਤੇ ਸ਼ੋਅ ਮੇਂ ਵੀ ਲੋਗ ਆਨਲਾਈਨ ਆ ਜਾਤੇ ਹੈਂ, ਚਲਤੀ ਕਾਲ ਲਗਾਈ ਜਾਤੀ ਹੈ, ਇਹ ਇੰਟਰਵਿਊ ਦੀ ਖਾਸ ਗੱਲ ਇਹੀ ਹੈ ਸਰ, ਮਤਲਬ ਹੋਰ ਗੋਪਾਲ ਜੀ ਕੀ ਹਾਲ ਹੈ, ਔਰ ਮੈਂ ਤੇ ਗੋਪਾਲ ਭਾਜੀ ਆਪਕਾ ਗੋਪਾਲ ਜੀ ਕੈਮਿਓ ਹੋ ਚੁਕਾ ਹੋਇਆ ਹੈ, ਆਪ ਗੋਪਾਲ ਝਾ, ਗੋਪਾਲ ਝਾ ਜੀ ਆਪਕਾ ਕੈਮਿਓ ਹੋ ਚੁਕਾ ਹੋਇਆ ਹੈ, ਆਪ ਦੇਖੋ ਵੀ ਆਰ ਰਿਕਾਰਡਿੰਗ ਯੂ, ਤੋ ਬਸ ਆਡੀਅੰਸ ਕੋ ਹੈਲੋ ਕਰ ਦੋ ਤਾਂ ਕਿ ਆਪਕੋ ਬਖਸ਼ ਦਿਆ ਜਾਏ, ਗਿਵਿੰਗ ਹੋ ਗਈ ਹੈ। ਐਕਚੁਅਲੀ ਮੈਂ ਅਤੇ ਗੋਪਾਲ ਮੈਕਸੀਮਮ ਚੀਜ਼ਾਂ ਅਸੀਂ ਇਕੱਠੇ ਲਿਖੀ ਦੀਆਂ ਜੀ, ਅਸੀਂ ਸਾਰੇ ਸ਼ੋਅ ਚੀਜ਼ਾਂ ਮੂਵੀ ਸੀਰੀਜ਼ ਅਸੀਂ ਇਕੱਠੇ ਲਿਖੀ ਦੀਆਂ, ਅਤੇ ਉਹ ਤਾਂ ਕਰਕੇ ਬਾਅਦ 'ਚ ਕਰਦਾ ਭਰਾਵਾ, ਇਹ ਕੱਟ ਕੇ ਗਿਆ ਮਿੰਟੋ ਨੇ ਕਿ ਬਾਅਦ 'ਚ ਕਰਦਾ, ਪਲੀਜ਼ ਥੈਂਕ ਯੂ, ਬਿਸਕਿਟ ਵੀ ਰੱਖ ਦਿਓ, ਵਾਹ ਲਓ ਜੀ, ਮੈਨੂੰ ਲੱਗਦਾ ਫੋਰਮੈਲਿਟੀ ਕੀਤੀ ਯਾਰ ਕਿ ਇਹਨਾਂ ਨੇ, ਕਿਉਂ ਉਹ ਬਿਸਕੁਟ ਵੀ ਲੱਗੇ ਨਾਲ, ਬਿਸਕਿਟ ਰੱਖਣਾ, ਨਹੀਂ ਨਹੀਂ ਮਜ਼ਾਕ ਕਰਨ ਦਿਆ, ਹਾਂਜੀ ਅੱਜ ਕੱਲ੍ਹ ਨਾ ਯੂਟਿਊਬ 'ਤੇ ਬਹੁਤ ਸਾਰੀ ਸਟੈਂਡ ਅਪ ਕਾਮੇਡੀਜ਼ ਦੇਖ ਰਹੇ ਹਾਂ ਜੋ ਇਹ ਕਾਮੇਡੀ ਕਲੱਬਸ ਮੇਂ ਚੱਲ ਰਹੀ ਹੈ, ਆਪਕਾ ਕਿਆ ਥੋਟ ਹੈ ਕਿ ਜੋ ਵਲਗੈਰਿਟੀ ਹੈ ਜਾਂ ਜੋ ਇੱਕ ਜਿਸਕੋ ਹਮ ਥੋੜਾ ਸਾ ਇੰਗਲਿਸ਼ ਮੇਂ ਕਹਿੰਦੇ ਇਨ ਅਪਰੋਪਰੀਏਟ ਲੈਂਗੁਏਜ ਕਾ ਇਸਤੇਮਾਲ ਕਰਨਾ,
वो कितना आपको लगता है कि जरूरी है एक ऑडियंस बिल्ड करने के लिए? सर ये ना प्रॉब्लम आर्टिस्ट दी नहीं है, प्रॉब्लम लोगों दी है। हुण यूट्यूब आ, मान लो यूट्यूब आ, वैबसाइट आ, वो चलती व्यू के तौर पर, जिदे ज़्यादा व्यू आते हैं। हुण कोई बंदा वा जिहड़ा जिदे ज़्यादा व्यू आ रहे हैं, किस चीज़ करके आ रहे, जिहड़ी कंपनी आ जां जिहड़े प्रोड्यूसर ने, वह व्यू देखते, अच्छा इहदी इस चीज़ के ज़्यादा व्यू आ रहे, इस ये बंदा ज़्यादा हिट आ, इहनूं ज़्यादा पैसे दो। मसला पैसे का हैगा सर, मैं नहीं कहूँगा कि मैं सोशल सर्विस कर रहा कोई, जां मैं समाज सेवा कर रहा, मेरा काम आ, मेरी रोजी रोटी है इस वेले। और जिहड़ा आर्टिस्ट हुंदा फिर वह चीज़ सोचूगा कि यार जे किसी चीज़ के मैं पैसे ज़्यादा मिल रहे तो जे मैं माड़ा मोटा थोड़ा जहा डबल मीनिंग होना पैदा तो मैं छू के लंघ जावा तो उस कोई फर्क नहीं पेगा फिर उन्होंने, वो सोचूगा। ये प्रॉब्लम तो सिस्टम की आले दुआले लोगों की, जो पसंद करेंगे ज़्यादा एक फंडा वा। कई बार आप कह देने वधिया चीज़ भी पसंद करते लोग, डेफिनेटली करते हैं कि क्लीन कॉमेडी जिसको मतलब जो आई थिंक हम देख के बड़े हुए हैं। आई थिंक ये पंजाबी मेरी भी मैक्सिमम कॉमेडी क्लीन कॉमेडी आ, मैं कभी पंजाबी कुछ भी इदा का नहीं है कि जिद मैं बैठ के किसी देखना पाव। हिंदी मैं लगता भी वो जो आप जो टाकरा करना तो कंपटीशन का जमाना, फिर थोड़ा जहा तुम उस लैवल से आके टक्करना पेगा। नहीं तो आपको लगता है कि ये प्रोड्यूसर्स की तरफ से या चैनल क्रिएटिव की तरफ से yes. ये सजेशन आती है yes, थोड़ा yes, सा क्लब कॉमेडी में तो आएगी सर। क्लब कॉमेडी मैं क्लब कॉमेडी मैं ज्यादा नहीं करता पर हूं मैं करूंगा। वह कारण है भी वो खुद ही कहें भी वी नीड दीज काइंड ऑफ थिंग्स। अच्छा फॉर व्यूअरशिप? हाँ फॉर व्यूअरशिप, क्योंकि व्यूअरशिप जिनी ज्यादा उन्होंने पैसे आते हैं। Right. फंडा देखो ना, जो सारा मूव कर रहा पैसा वो अकॉर्डिंग ही दुनिया मूव करेगी। एक फैक्टर आ फंडा, लोग चाहे गप्पा मार लैन जिन्नी मर्जी पर यह सर फंडा वा, यह सच्चाई आ। ऑटोमैटिकली फिर जितना वो मूव कर रहा उदा ही सिस्टम मूव करेगा। सिस्टम जिदा मूव करेगा उदा ही भावें कोई आर्टिस्ट आ चाहे कोई भी राइटर आने उदा ही मूव करना पेगा। पर हूँ मैं वैब के आने करके ना मैंने लगता करोना काल के मैं लगता पता नहीं कम खराब होया, मैंने लगता क्रिएटिव लोगों का जमाना शुरू हो गया हूँ, क्योंकि वैब ते OTT ते यूट्यूब ते जिन्हें भी हूँ, क्योंकि भाजी हूँ आ ने TV साढ़े हाथ च, यू कैन वाच अकॉर्डिंग टू यूअर इंट्रस्ट, तुम की देखना चाहते हूँ। वैब आ OTT असी चीज़ा बनाने आ, बना के सुटते अगले दिन रिस्पोंस पता लग जाता की आल्ले लोग कमेंट करते चाहे जिदा के भी करते, वैसे माड़े कमेंट ज़्यादा करने नहीं चाहिए पर जिदा के भी करते अगले बंद पता लग जाता अच्छा दीज काइंड ऑफ थिंग्स आर रिक्वायर्ड। माड़े कमेंट्स भी पढ़ते हो तो मन में क्या आता है? कुछ भी नहीं, इंजॉय करो एज ए आर्टिस्ट। मैं लगता पता की गल आ भाजी प्रॉब्लम की आ भी कहना नहीं चाहिए, पर मैनू लगता सोशल मीडिया इंडिया के साडे मिसयूज ज़्यादा होंगी है। फेसबुक हो गया, यूट्यूब हो गया, इतने तो यह हिसाब आया भी बंदर के हाथ डब्बी देती तीलों की, वो जगल जलाई जाता जंगल ठा ठा अग लाई जाते, क्योंकि हर किसी का भी काम नहीं होंगे जजमेंट करना किसी चीज़ में, वो हर क्योंकि इंडिविजुअल डिफरेंस। मैं साइकोलॉजी पढ़ी आ, क्रिटिक जो बन जाते हैं, क्रिटिक्स तो बहुत ज़्यादा ने सर। इंडिया नीड वर्करस, एक्चुअली मैं वर्कर बनना चाहता, क्योंकि काम करने वाले बनो भाजी, एक बंदा काम करने वाला बनो। क्रिटिक्स तो 90 बैठे आले दुआले काम में दसने वास्ते भी तू आ चंगा नहीं किया, तू वो चंगा नहीं किया, उन्होंने सुनो जरूर, क्रिटिक्स जरूर सुनो, पर उन्होंने हर गल मननी भी नहीं है, सारिया झूठिया भी नहीं, सच्चिया भी नहीं दियां, सारिया झूठिया भी नहीं दियां। कई बार उन्होंने हर गल मननी, उन्होंने गल्लां सुनो, चीज़ा देखो अपने हिसाब से फिर चलो, क्योंकि ढीठ अपनी चीज़ा लैके ढीठ बनो थोड़े मूव करो। यू हैव टू टेक योर ओन स्टैंड एट टाइम्स। ਤੁਸੀਂ ਕਿਹੜਾ ਰਸਤਾ ਚੁਣਿਆ ਹੈ ਇਹ ਤੁਹਾਨੂੰ ਪਤਾ ਹੈ, ਕਦੀ ਕਦੀ ਮੰਜ਼ਿਲ ਤੁਹਾਨੂੰ ਨਜ਼ਰ ਆ ਰਹੀ ਹੁੰਦੀ ਹੈ, ਕਿਸੇ ਹੋਰ ਨੂੰ ਨਹੀਂ ਤੁਹਾਡੀ ਮੰਜ਼ਿਲ ਨਜ਼ਰ ਆ ਰਹੀ ਹੁੰਦੀ, ਤੁਹਾਡੇ ਆਲੇ ਦੁਆਲੇ ਤੁਹਾਨੂੰ ਆਪ ਆਪਣੇ ਬੰਦੇ ਚੂਜ਼ ਕਰਨੇ ਪੈਂਦੇ ਹੈ ਕਿ ਹਾਂ ਠੀਕ ਹੈ। ਐਂਡ ਇਟ ਹੈਪਨਸ ਵਿਦ ਮੀ ਆਲਸੋ ਕਿ ਜਬ ਵੀ ਵੈਨਐਵਰ ਆਈ ਐਮ ਰਾਈਟਿੰਗ ਅ ਫਿਲਮ, ਮਿੰਟੋ ਨੋਜ਼ ਇਟ ਕਿ ਜਬ ਵੀ ਮੈਂ ਇੱਕ ਫਿਲਮ ਲਿਖਦਾ ਹਾਂ ਐਂਡ ਸਮਟਾਈਮਸ ਆਈ ਗੈਟ ਸਟਕ, ਆਈ ਕਾਲ ਹਿਮ ਐਂਡ ਆਈ ਸੈਡ ਮਿੰਟੋ ਯਹਾਂ ਇਸ ਪੁਆਇੰਟ ਮੈਂ ਸਟਕ ਹੂੰ, ਤੋ ਆਪ ਜਿਨਕੋ ਟਰਸਟ ਕਰਤੇ ਹੋ ਨਾ ਕਿ ਜੋ ਆਪਕੋ ਸਹੀ ਓਪੀਨੀਅਨ ਦੇਂਗੇ, सही सजेशन देंगे, आप उन्हीं से ही अपनी दिल के करीब की बातें कर सकते हो, और स्क्रिप्ट तो आपका बेबी होता है। समथिंग मेरा भी मन करता है कि कॉमेडी दे विच भी, ह्यूमर दे विच भी, इस तो अलावा भी सीरियस भी, क्योंकि मैं थिएटर बहुत किया है, मैं मज़ा आता वो चीज़ा करन, मैं उस तरह की चीज़ा भी करना चाहता, वो कर भी रहा। जसराज सिंह भट्टी, मरहूम जसपाल भट्टी जी के बेटे, डायरेक्शन दे विच मैनूं तुसीं बड़े वधिया लगे एक तां, और जसवी शर्मा जी, और दूसरा मैं जसराज सिंह भट्टी साहब ना हूँ मेलम की सी क्वारंटीन का शौकीन, PTC बॉक्स ऑफिस से आनी है, और एड्डी वो एज ए डायरैक्टर जिमें तुसी टैक्नीकली बहुत स्ट्रोंग हो, यही डायरैक्टर चाहिए, वो एज ए डायरैक्टर ही इज़ अ टिपिकल कैंट डायरैक्टर देखा मैं फिल्म मेकिंग दे विच, कि किस तरह चीज़ा आदि, क्योंकि मेरी हमेशा उस बंदे ना बहुत बनती जिहड़ा एक ते मेहनती होवे, दूजा क्रिएटिव होवे, तीजा अपने काम च मास्टर होवे, क्योंकि मैं सुनदा आई एम लिसनर, मैनू मज़ा आता, मैंने वधिया लगता कोई मैंने कमांड करके वधिया चीज़ा दसे, मैं हो मेरे को भाएं को 10 बारी करवाऊंगा मैं कर देनी है,
मैं मिंटो के बारे में ना आप सब लोगों को एक बहुत अच्छी बात बताना चाहता हूँ, ये मेरी ही अपनी पर्सनल ओपिनियन है और मैं आई डोंट शाय अवे फ्रॉम शेयरिंग इट। मिंटो को मैं सुबह 7 बजे फ़ोन कर दूँ या सुबह 9 बजे कर दूँ, 10 बजे, 3 बजे, 4 बजे, मतलब उन दिनों में जब मिंटो कोई शो नहीं कर रहे होते, आई मीन ही इज़ अवेलेबल एंड आई थिंक हम लोग जब प्रोजेक्ट पे साथ काम कर रहे थे, मैंने कभी नहीं सुना पाजी ये नहीं हो सकता, ही सेड नो प्रॉब्लम पाजी। मेरे साथ ही मिंटो इंग्लिश में बात करते हैं बहुत ज़्यादा, तो मिंटो ने मुझे बैठते ही कहा कि पाजी ये शो पंजाबी में पूछा, ये शो इंग्लिश से करना है, हिंदी से करना है, पंजाबी से। मैंने कहा जो भी साडा नेचुरल फ्लो रहेगा असी ओदे से करेंगे। मिंटो को मैं किसी टाइम 8 बजे फोन, मिंटो ये सीन चेंज करना है, मिंटो ये डायलॉग अप्रोप्रिएट नहीं है, मिंटो आज ये मूड नहीं है, आज मुझे एलिमेंट मिल गया है, मिंटो ये रिसर्च दोबारा करनी है, नो प्रॉब्लम पाजी, नो प्रॉब्लम पाजी, पाजी कर देंगे, पाजी तुम तैयारी रखो, पाजी हो जाएगा। आई हैव नेवर सीन सच अ गो गेटर गो हेड एटीट्यूड ever, मतलब जो एक एनर्जी इज अ बहुत छोटा शब्द है मैं कहूँगा आपके लिए जी। पर जो आपका है ना कि कोई सिचुएशन आ जाए, कोई गल नहीं पाजी, मिंटो आता है फटाफट, बड़ा तेज, आप देखो ना एनर्जी कितनी है, फटाफट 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 बोलते हैं पाजी ये नहीं कर देंगे, ये कर देंगे, ये कर देंगे। मैं कहूँगा मिंटो ये करना है, ये मुझे चाहिए, फिर मिंटो क्रिएट्स द थॉट एंड पुट्स इनटू द फनल, वो जो दिशा में जो डायरेक्शन में जो चीज़ चाहिए वो डालना, वो समझना बहुत अच्छे से करते हैं सर। एक्चुअली की होंगे वो की एनर्जी ट्रांसफर बेसिकली की है, सामने वाला बंदा कौन आ, ये भी मायने रखती चीज़, क्योंकि जो तुम अपनी चीज़ पर इन्नी मेहनत कर रहे हो, यू आर ए डायरेक्टर, मैं कोई चीज़ लिख रहा या बिच परफॉर्म कर रहा, तो तुम इन्ना दिमाग लगा रहे हो, हालांकि तुम बिहाइंड का कैमरा रहना, डायरेक्टर का नज़र नहीं ना आते सामने, लोगों को कई बार पता भी नहीं हूँ यार ये चीज़ इस बंद ने डायरेक्ट की है ना, जी वो बंदा मैं इन्ना जोर लाने वाला लभ जे ते मैं ते स्क्रीन ते आना, मेरा ते ना वजना लिखन च भी करन च भी, मेरा फिर एनर्जी मेरी 10 गुना वज जाती कि यार ये बंदा बेसिकली अपने वास्ते थोड़ी मेरे वास्ते ही सोच रहा, वो मैं ऐ लगना फील हो जाता, मेरा फिर मैं 10 गुना ज़्यादा एनर्जी लाने शुरू कर देना उस चीज़। हूँ जिम्मे कई थावे ना तुहाडा वैसे बहुत प्यार हुंदा, कई लोग बड़े प्यारे मिल जाते हैं, हुण इत्थे वाइज स्टूडियो इत्थे गुरबीर सिंह संधू भाजी ने, मतलब कह लो भी शायद जो मेरा कोई भरा है नहीं आ, जो कोई हुंदा तो वह भी इन्ना वधिया नहीं सी होना जिन्ना भाई मैनू, मतलब प्यार आ मेरा उन्होंने नाल, है ना, अपने छोटे भरावां वांग बहुत वधिया डील करते हैं, तो उन्होंने स्टूडियो वाइज स्टूडियो है, वाइज म्यूजिक है, उन्हें उन्होंने वाइज एंटरटेनमेंट आ, मैंने कहते तू समथिंग जो डिफरेंट करना चाहना तू कर, आई हैव एवरीथिंग यू कैन डू। तो मैं फिर इतने मिंटोइजम शुरू किया, एक वैब पर शो है, साइलेंट शो, कॉमिक शो है, ह्यूमर, बट वह मैं इदा का बनाया कि मोस्टली साइलेंस आ, इंग्लिश हिंदी पंजाबी एवरीथिंग, जे हर किसी को समझ लगे, दैट इज़ फॉर, मैंने लगता भी हूँ वर्ल्ड लैवल से चीज़ा बना पहला भी ताकि चीज़ हर कोई देख सके सुन सके। हूँ इन्होंने मूवी भी की थी साग, वो भी बड़ी सीरीयस मूवी है, उस मैं बड़े चवल इंसान का करैक्टर किया, तो वह मैं मज़ा आया, बाकी मैनू मैनू मैं अपने अंदर च लगा मैं एज ए ह्यूमर च भी कुछ डिफरेंट करा हूँ। हाँ जी हाँ जी भाजी मज़ा आ रहा है, अपना पिछले जो का काम नहीं कर सकते। जी जी जी, मतलब एक बार ये मेरे साथ भी होता है कि जैसे कोई जॉनर या कोई फिल्म वर्क कर जाती है ना, जैसे 84 जब ओपन हुई, 84 बहुत सुनी सी, ठीक है, तो जब उसका वर्ल्ड प्रीमियर हुआ तो सारे लोग आके कहते भाई साहब एक और बनाओ एक और बनाओ, आई सेड कि नहीं यार समथिंग डिफरेंट हो चुका है, आई मीन एडमिटेड बहुत भाई दी कमाल दी फिल्म है, एडमिटेड जरूर प्लीज रोलिंग फ्रेम्स से जाके जरूर देखियो, बा कमाल मूवी बनाई और 50 तो अबव इंटरनेशनल अवार्ड मिल चुके उस फिल्म, और स्पैशली की है ट्रांसजेंडर के उत्ते सब तो वधिया कोई प्रेजेंटेशन की है, तो वह एडमिटेड मूवी ने की आ, उन्होंने बारे सही तरीके लोगों को जो इन्फॉर्मेशन देनी होंगी क्रेडिट जो किसी जाता तो इन्हों जाता है, ही इज़ नॉट ओनली डायरैक्टर, ही इज़ अ वेरी गुड राइटर, कॉन्सैप्ट मेकर, रिसर्चर। इन्हों की खास गल एवें नहीं बोल देंगे भी गे बनाती फिल्म, इन्हों का एड्डा सोहना इन्हों का पेपर वर्क, जसवी शर्मा जी की मैं कमाल गल देखी है, नॉर्थ इंडिया के मैं लगता भी पेपर वर्क इस बंदे तो उत्ते किसी का नहीं हो सकता जिनी है पेपर ते फिल्म, पहले ही तुहानू पता होगा एक एक चीज़ का भी वट ही हैज़ टू डू ऑन नैक्सट डे, वो बहुत सर ताकि कमाल की गल आ, और वो करके ही चीज़ा शायद मैं लगता वधिया भी बनदी। थैंक यू मैडम। तो मैं ये कह रहा था कि लोग आते हैं और वो कहते हैं पाजी आपकी ना एडमिटेड है थोड़ी बहुत चंगी फिल्म बनी है, होर बनाओ दा दी लाइक चिप्स थोड़ी बना रहे हैं कि आलू का फ्लेवर क्रैक कर गया तो रोज के मेनू कई बार ये भी लगता कई ड्रिंक का फ्लेवर है ना, आ डे सिस्टम च बड़ा हैगा कहंदा जी अच्छा लोकी ओ पसंद कर, यार लोकां नूं थोड़ी पता ब्रदर,
ਲੋਕਾਂ ਨੂੰ ਤਾਂ ਤੁਸੀਂ ਬਣਾ ਕੇ ਦੇਣੀਆਂ ਚੀਜ਼ਾਂ, ਲੋਕਾਂ ਦਾ ਸਮਾਜ ਦਾ ਬੇਸਿਕਲੀ ਕੀ ਹੈ, ਐਜ਼ ਅ ਕੰਟੈਂਟ, ਐਜ਼ ਅ ਕ੍ਰੀਏਟਿਵ, ਇਜ਼ ਅ ਕੰਜ਼ੂਮਰ। ਹਾਂ, ਉਹਨੂੰ ਤੁਸੀਂ ਇਹ ਤੁਹਾਨੂੰ ਪਤਾ ਤੁਸੀਂ ਕੀ ਪੇਸ਼ ਕਰਨਾ, ਤੁਸੀਂ ਉਹਨਾਂ ਦਿਮਾਗ ਆਪੇ ਬਦਲ ਜੂਗਾ। ਐਜ਼ ਅ ਕ੍ਰੀਏਟਰ ਨਾ ਹਮ ਲੋਕ ਵੋ ਬਣਾ ਸਕਤੇ ਹੈਂ ਜੋ ਹਮ ਬਣਾ ਸਕਤੇ ਹੈਂ। ਅਗਰ ਮੈਂ ਪਹਾੜ ਹੂੰ ਤੋ ਮੈਂ ਪਿਘਲ ਕੇ ਪਾਣੀ ਬਣੂੰਗਾ, ਮੈਂ ਪਿਘਲ ਕੇ ਰੂਹ ਅਫਜ਼ਾ ਨਹੀਂ ਬਣੂੰਗਾ। ਹਾਂ ਸਹੀ ਗੱਲ ਹੈ ਨਾ, ਮਤਲਬ ਪਾਣੀ ਬਣੂੰਗਾ, ਆਪ ਉਸਕਾ ਜੋ ਮਰਜ਼ੀ ਬਣਾਓ। ਐਂਡ ਯੇ ਵੋਹੀ ਹੈ ਕਿ ਮੈਂ ਆਗ ਹੂੰ ਤੋ ਮੈਂ ਗਰਮੀ ਦੂੰਗਾ। ਅਬ ਮੈਂ ਯੇ ਨਹੀਂ ਕਹਿ ਰਹਾ ਕਿ ਆਪ ਭਾਜੀ ਵੋ ਲੋਗੋ ਕੋ ਪਾਣੀ ਪਸੰਦ ਹੈ, ਆਪ ਆਗ ਬਣੇ ਬੈਠੇ ਹੋ। ਅਬ ਹਰ ਤੱਤਵ ਕੀ ਜ਼ਰੂਰਤ ਹੈ। ਹਾਂਜੀ, ਆਪਕੋ ਸਭਸੇ ਜ਼ਿਆਦਾ ਚੈਲੇਂਜਿੰਗ ਟਾਈਮ ਆਪਣਾ ਲਾਈਫ ਕੋ ਕਿਆ ਲਗਾ ਆਜ ਤੱਕ? ਚੈਲੇਂਜਿੰਗ ਟਾਈਮ ਨਾ ਮੈਂ ਬਹੁਤ ਹੈਬਿਚੁਅਲ, ਇੱਕ ਤਾਂ ਮੈਂ ਪੜ੍ਹਾਈ ਹੀ ਨਹੀਂ ਕੀਤੀ ਹੋਈ, ਮੈਂ ਬੁੱਕਸ ਬਹੁਤ ਰੀਡ ਕਰਦਾ ਔਰ ਆਪਣੇ ਸਬਜੈਕਟ ਦੇ ਤਾਂ ਚਲੋ ਮੈਂ ਬਹੁਤ ਜ਼ਿਆਦਾ, ਕਿਉਂਕਿ ਬੋਟਨੀ ਐਮ ਐਸ ਸੀ ਬੋਟਨੀ ਭਾਜੀ ਬਹੁਤ ਜ਼ਿਆਦਾ ਪੜ੍ਹਨਾ ਪੈਂਦਾ, ਪੇਪਰ ਵਰਕ ਬਹੁਤ ਜ਼ਿਆਦਾ ਹੁੰਦਾ। ਉਸ ਤੋਂ ਬਾਅਦ ਐਮ ਐਡ ਦੇ ਵਿੱਚ ਵੀ ਮੈਂ ਸਾਈਕੋਲੋਜੀ ਬਹੁਤ ਪੜ੍ਹੀ ਹੋਈ ਹੈ, ਅਤੇ ਮੈਂ ਚੀਜ਼ਾਂ ਨੂੰ ਉੱਦਾਂ ਸੋਚਦਾ। ਮੈਂ ਸਹਿਣ ਸ਼ਕਤੀ ਸਭ ਤੋਂ ਪਹਿਲਾਂ ਬਹੁਤ ਜ਼ਰੂਰੀ ਸਰ, ਜਿਸ ਦਿਨ ਤੁਹਾਡੇ 'ਚ ਉਹ ਆ ਗਈ ਨਾ ਕਾਮਨੈਸ, ਕੂਲਨੈਸ, ਚੀਜ਼ਾਂ ਨੂੰ ਸਮਝਣ ਦੀ, ਕਿਉਂਕਿ ਇੱਕ ਟਾਈਮ ਹੁੰਦਾ ਜੇ ਤੁਸੀਂ ਉਹਨੂੰ ਲੰਘਾ ਲਓ ਨਾ, ਉਸ ਤੋਂ ਬਾਅਦ ਵਧੀਆ ਟਾਈਮ 'ਤੇ ਆਉਣਾ ਹੀ ਆਉਣਾ ਵਾ, ਨੋ ਡਾਊਟ ਹੁੰਦਾ ਵਾ ਟਾਈਮ। ਬਟ ਮੈਂ ਐਕਸਪੀਰੀਅੰਸ ਕਰਦਾ, ਫਿਰ ਮੈਂ ਸਾਈਕੋਲੋਜੀ ਜਿਹੜੀਆਂ ਚੀਜ਼ਾਂ ਰੀਡ ਕੀਤੀਆਂ ਮੈਂ ਅਪਲਾਈ ਕਰਦਾ ਆਪਣੇ 'ਤੇ ਹੀ ਖੁਦ ਹੀ, ਔਰ ਉਹ ਸਹੀ ਹੋ ਜਾਂਦਾ ਫਿਰ, ਉਹ ਮੈਂ ਕੰਫਰਟ ਲੈਵਲ 'ਚ ਆ ਜਾਂਦਾ, ਲੈ ਆਉਂਦਾ ਆਪਣੇ ਆਪ ਨੂੰ ਕਿਸੇ ਤਰ੍ਹਾਂ। ਪਰੇਸ਼ਾਨੀ ਹੁੰਦੀ ਆ, ਮੈਂ ਵੀ ਇਨਸਾਨ ਹਾਂ, ਵੱਧ ਤੋਂ ਵੱਧ ਸਮਥਿੰਗ ਨਿਊ ਚੀਜ਼ਾਂ ਕਰਨਾ ਚਾਹੁੰਦੇ ਹਾਂ ਨਾ, ਕਿ ਹੁਣ ਐਵਰੇਜ ਆਪਾਂ ਜੇ ਏਜ ਲਾਈਏ ਇਨਸਾਨ ਦੀ ਹੈ ਨਾ, ਉਹੀ 70 to 80 ਦੇ ਵਿੱਚ ਆ ਅੱਜ ਕੱਲ੍ਹ ਦੀ ਜਨਰੇਸ਼ਨ ਦੀ, ਪਿਛਲੀ ਜਨਰੇਸ਼ਨ 100 ਟੱਪਦੀ ਵੀ ਆ, ਸਾਡੇ ਵਾਲੀ ਜਨਰੇਸ਼ਨ 70 ਦੇ ਲੱਗੇ 75-80, ਉਹ ਪਤਾ ਨਹੀਂ ਇੰਨੀ ਕੁ ਵੀ ਜਾਣੀ ਕਿ ਨਹੀਂ। ਅਤੇ ਉਹ ਟਾਈਮ ਮੈਨੂੰ ਲੱਗਦਾ ਕਿ ਪੋਜ਼ੀਟਿਵਲੀ ਕੰਜ਼ਿਊਮ ਕਰਨਾ ਚਾਹੀਦਾ ਵਾ। ਕਿ ਇੱਕ ਅਸੀਂ ਕਹਾਵਤ ਸੁਣੀ ਨਾ, ਸੱਚੀ ਗੱਲ ਵੀ ਆ ਰਿਲੀਜੀਅਸ ਪੁਆਇੰਟ ਆਫ ਵਿਊ ਤੋਂ, ਕਿ 84 ਲੱਖ ਜੂਨਾਂ ਤੋਂ ਬਾਅਦ ਇਨਸਾਨੀ ਜਾਮਾ ਮਿਲਦਾ। ਰਾਈਟ, ਅਤੇ ਜੇ 84 ਲੱਖ ਜੂਨਾਂ ਤੋਂ ਬਾਅਦ ਇਨਸਾਨੀ ਜਾਮਾ ਮਿਲਿਆ ਇੰਨੇ ਸਾਲ ਦਾ, ਉਹਨੂੰ ਯੂਜ਼ ਕਰ ਲਓ, ਯੂਜ਼ਲੈਸ ਤਾਂ ਨਾ ਕਰੋ, ਦੂਜੇ ਦੀਆਂ ਗੱਲਾਂ ਕਰਕੇ, ਚੁਗਲੀਆਂ ਕਰਕੇ, ਸ਼ੈਤਾਨੀਆਂ ਕਰਕੇ, ਚਲਾਕੀਆਂ ਕਰਕੇ, ਵੇਸਟੇਜ ਆਫ ਟਾਈਮ ਆ, ਵੇਸਟੇਜ ਆਫ ਮਾਈਂਡ ਆ। ਲੋਕਾਂ ਨੂੰ ਕੀ ਮਿਲਦਾ ਉਹਨੂੰ ਮੈਂ ਕਹਿੰਦਾ ਸੈਡਿਸਟਿਕ ਪਲੇਜ਼ਰ, ਕੀ ਮਿਲਦਾ ਲੋਕਾਂ ਦੀ ਚੁਗਲੀਆਂ ਕਰਕੇ ਕਰਕੇ ਇੱਧਰ ਉੱਧਰ ਦੀਆਂ ਗੱਲਾਂ ਕਰਕੇ? ਪ੍ਰੋਡਕਟਿਵ ਮਾਈਂਡ ਨਹੀਂ ਹੁੰਦੇ ਭਾਅ ਜੀ, ਉਹ ਲੋਕ ਕਰਦੇ ਨੇ ਜਿਨ੍ਹਾਂ ਦੇ ਮਾਈਂਡ ਪ੍ਰੋਡਕਟਿਵ ਨਹੀਂ ਹੈਗੇ, ਜਿਹੜੇ ਬਸ ਆਏ ਆ ਆ ਕੇ ਉੱਠਣਾ ਵਾ, ਖਾਣਾ ਵਾ, ਸੋ ਜਾਣਾ ਅਤੇ ਬਸ ਇੱਕ ਦਿਨ ਮਰ ਜਾਣਾ। ਇਹ ਉਹਨਾਂ ਲੋਕਾਂ ਦੇ ਕੰਮ ਪੀਪਲ ਜਿਹੜੇ ਕੁਛ ਆਏ ਆ ਸਮਾਜ ਦੇ ਵਿੱਚ ਜਾਂ ਆਸੇ ਪਾਸੇ ਸੋਸ਼ਲ ਸਿਸਟਮ ਆ, ਚਾਹੇ ਪਰਿਆਵਰਨ ਆ, ਇਨਵਾਇਰਮੈਂਟ ਆ, ਕੋਈ ਵੀ ਚੀਜ਼ ਆ, ਆਪਾਂ ਜਦੋਂ ਸੋਚਦੇ ਹਾਂ ਉਹ ਪ੍ਰੋਡਕਟਿਵ ਮਾਈਂਡ ਆ, ਔਰ ਪ੍ਰੋਡਕਟਿਵ ਮਾਈਂਡ ਆਪਣਾ ਤਾਂ ਫਾਇਦਾ ਹੁੰਦਾ ਹੁੰਦਾ, ਤੁਹਾਡਾ ਵੀ ਫਾਇਦਾ ਕਰ ਰਿਹਾ। ਔਰ ਕਹਿੰਦੇ ਨਾ ਜੀ, ਜੇ ਤੁਸੀਂ ਸਹੀ ਕਰੋਗੇ ਕੁਛ ਤਾਂ ਅਗਲੇ ਜਨਮ 'ਚ ਵੀ ਤੁਹਾਡੇ ਨਾਲ ਸਹੀ ਹੋਊਗਾ, ਅਗਲਾ ਜਨਮ ਮੈਨੂੰ ਨਹੀਂ ਪਤਾ ਕੀ ਹੋਇਆ, ਬਟ ਕੁਛ ਵੀ ਹੋਏਗਾ ਪੋਜ਼ੀਟਿਵ ਤਾਂ ਸੋਚੋ, ਪੋਜ਼ੀਟਿਵ ਕਰੋ ਨਾਲੇ ਪ੍ਰੋਡਕਟਿਵ ਕੰਮ ਕਰੋ। ਤੋ ਇਹੀ ਬਹੁਤ ਅੱਛੀ ਬਾਤ ਹੈ ਜੋ ਮਿੰਟੋ ਨੇ ਵੀ ਬੋਲੀ, ਕਿ ਲਾਈਫ ਮੇ ਥਿੰਕ ਪੋਜ਼ੀਟਿਵ ਐਂਡ ਬੀ ਪੋਜ਼ੀਟਿਵ ਐਂਡ ਓਨਲੀ ਪੋਜ਼ੀਟਿਵ ਥਿੰਗਸ ਵਿਲ। ਹਾਂ, ਬਟ ਨੋ ਇਟ ਇਜ਼ ਡੋਂਟ ਬੀ ਕਰੋਨਾ ਪੋਜ਼ੀਟਿਵ, ਉਹ 'ਚ ਨੈਗੇਟਿਵ ਰਹਿਣਾ। ਇਹ ਹਿਊਮਰ ਨਿਕਲਿਆ, ਹਿਊਮਰ ਸੱਚੀ ਗੱਲ ਆ ਭਾਜੀ, ਬਲੈਕ ਕਾਮੇਡੀ, ਬਲੈਕ ਹਿਊਮਰ। ਜਦੋਂ ਤੁਸੀਂ ਆਫ ਕੈਮਰਾ ਹੁੰਦੇ ਹੋ, ਆਫ ਸੋਸ਼ਲ ਮੀਡੀਆ ਹੁੰਦੇ ਹੋ, ਤੁਸੀਂ ਕੀ ਸੋਚਦੇ ਹੋ, ਵਾਟ ਇਜ਼ ਮਿੰਟੋ ਆਫ ਦਾ ਕੈਮਰਾ? ਆਫ ਦਾ ਕੈਮਰਾ ਮੈਨੂੰ ਲੱਗਦਾ ਮੈਂ ਬਹੁਤ ਬੋਰਿੰਗ ਆ, ਆਮ ਵੈਰੀ ਬੋਰਿੰਗ ਪਰਸਨ। ਤੁਸੀਂ ਇੰਟਰੋਸਪੈਕਟ ਕਰਦੇ ਹੋ, ਤੁਸੀਂ ਆਪ ਸੋਚਦੇ ਹੋ, ਕਿਉਂਕਿ ਮੈਨੇ ਮਿੰਟੋ ਦੇਖਿਆ ਹੈ ਜੋ ਸ਼ਾਂਤ ਰਹਿਤਾ ਹੈ, ਜੋ ਖੁਦ ਸੇ ਖੁਦ ਕੇ ਸਾਥ ਥੋੜ੍ਹਾ ਵਕਤ ਬਿਤਾਨਾ ਚਾਹਤੇ ਹੈ, ਬਿਕੋਜ਼ ਲਾਈਫ ਚਕਾਚੌਂਦ ਮੇਂ ਗੁਜ਼ਰ ਜਾਤੀ ਹੈ। ਹਾਂਜੀ, ਪਰ ਆਪ ਖੁਦ ਕੇ ਸਾਥ ਜਬ ਹੋਤੇ ਹੋ ਤੋ ਸਭਸੇ ਜ਼ਿਆਦਾ ਕਿਆ ਬਾਤ ਕਰਤੇ ਹੋ? ਮੈਂ ਭਾਜੀ ਉਹ ਜਿਵੇਂ ਤੁਸੀਂ ਗੱਲ ਕਹੀ ਨਾ, ਮੈਂ ਇਕੱਲਾ ਰਹਿ ਸਕਦਾ, ਮੇਰੇ ਆਲੇ ਦੁਆਲੇ ਜੇ ਨੇਚਰ ਆ, ਤੇ ਆਈ ਲਵ ਨੇਚਰ, ਮੈਂ ਕਦੀ ਵੀ ਹਿਮਾਚਲ, ਸ਼ਾਇਦ ਮੈਨੂੰ ਐਂ ਲੱਗਦਾ ਵੀ ਮੈਂ ਆਪਣੀ ਜ਼ਿੰਦਗੀ ਨਾ ਹਿਮਾਚਲ 'ਚ ਬਿਤਾਉਣਾ ਚਾਹੁੰਦਾ। ਮੇਰਾ ਕੋਟਜ ਹੋਵੇ ਵਧੀਆ ਜਿਹਾ, ਇੱਕ ਪਹਾੜੀ ਦੇ ਉੱਤੇ ਆਸੇ ਪਾਸੇ ਦਰਖਤ ਹੋਣ, ਉੱਥੇ ਮੈਂ ਆਪਣਾ ਕੰਮ ਕਰਾਂ, ਆਪਣਾ ਕੰਮ ਕਰਕੇ ਫਿਰ ਮੈਂ ਉੱਥੇ ਚੱਲ ਜਾਇਆ ਕਰਾਂ। ਆਈ ਵਾਂਟ ਦੈਟ, ਮੈਨੂੰ ਠੀਕ ਆ। ਤੁਸੀਂ ਕੀ ਚਾਹੁੰਦੇ ਹੋ ਜਦੋਂ ਤੁਹਾਡਾ ਆਈਡੀਅਲ ਵਰਲਡ ਬਣੇ, ਤੁਹਾਡੇ ਸਾਹਮਣੇ ਕਿਹੜੇ ਕਿਹੜੇ ਲੋਕ ਹੋਣੇ ਚਾਹੀਦੇ ਹੈ ਕਿ ਜੋ ਭਾਵੇਂ ਤੁਸੀਂ ਉਹਨਾਂ ਦੇ ਨਾਲ ਗੱਲ ਨਾ ਵੀ ਕਰੋ ਜੀ, ਬਟ ਤੁਹਾਡੀ ਅੱਖਾਂ ਦੇ ਸਾਹਮਣੇ ਹੋਣ, ਤੁਹਾਨੂੰ ਸਕੂਨ ਹੋਏਗੀ? ਇਹ ਹੈਗੇ ਭਾਜੀ ਸਾਰੇ ਲੋਕ ਯਾਰ ਦੋਸਤ ਮਿੱਤਰ ਨੇ, ਕੋਈ ਚਲਾਕ ਵੀ ਨੇ ਜਾਂ ਕੁਛ ਵੀ ਨੇ, ਇਹ ਦੁਨੀਆ ਦੇਖੋ, ਇਹ ਵਰਾਇਟੀਜ਼ ਹਰ ਜਗ੍ਹਾ ਚਾਹੀਦੀਆਂ ਵੀ ਨਾ, ਦੂਜੇ ਪੱਖੋਂ ਸੋਚੀਏ ਤੇ, ਕਿਉਂਕਿ ਕੀ ਹੋਏਗਾ, ਹੀਰੋ ਉਨਾ ਹੀ ਵੱਡਾ ਹੋਏਗਾ ਜਿੰਨਾ ਵੱਡਾ ਵਿਲਨ ਆ, ਹੈ ਨਾ, ਉਹ ਇੱਕ ਫੈਕਟਰ ਆ ਫਿਲਮ ਦੇ ਵਿੱਚ ਵੀ ਜਦੋਂ ਆਪਾਂ ਸੋਚਦੇ ਹਾਂ। ਇਸ ਕਰਕੇ ਐਵਰੀ ਕਾਇੰਡ, ਮਤਲਬ ਹਰ ਤਰ੍ਹਾਂ ਦਾ ਬੰਦਾ, ਹਰ ਤਰ੍ਹਾਂ ਦੀਆਂ ਚੀਜ਼ਾਂ ਉਹ ਸੋਸਾਇਟੀ 'ਚ ਸਿਸਟਮ 'ਚ ਹੋਣੀਆਂ ਚਾਹੀਦੀਆਂ। ਨਹੀਂ, ਮੈਂ ਕਹਿ ਰਿਹਾ ਜਦੋਂ ਤੁਸੀਂ ਇਕੱਲੇ ਆਪਣੇ ਆਪ ਦੇ ਨਾਲ ਹੋਣਾ ਪਸੰਦ ਕਰਦੇ ਹੋ, ਪੂਰਾ ਦਿਨ 'ਚ 24 ਘੰਟੇ 'ਚ ਸਾਰਾ ਟਾਈਮ ਤਾਂ ਤੁਸੀਂ ਸੋਸ਼ਲ ਮੀਡੀਆ 'ਤੇ ਨਹੀਂ? ਨਹੀਂ ਸਰ, ਬਿਲਕੁਲ। ਤੁਸੀਂ ਸੌਂਦੇ ਹੋ, ਤੁਸੀਂ ਉੱਠਦੇ ਹੋ, ਤੁਸੀਂ ਉੱਠਦੇ ਸਾਰ
ਕਿਸੇ ਨਾਲ ਗੱਲ ਕਰਨਾ ਫਸਟ ਥਿੰਗ ਇਨ ਦਾ ਮਾਰਨਿੰਗ ਜਾਂ ਸੌਣ ਤੋਂ ਪਹਿਲਾਂ, ਮਤਲਬ ਜਦੋਂ ਤੁਸੀਂ ਇਮੇਜਿਨ ਕਰਦੇ ਹੋ ਕਿ ਮੈਂ ਆਪਣੀ, ਮੈਂ ਸੌਣ ਤੋਂ ਪਹਿਲਾਂ ਸਰ ਬ੍ਰਸ਼ ਜ਼ਰੂਰ ਕਰਦਾ ਜੀ, ਮੈਨੂੰ ਡਾਕਟਰ ਨੇ ਕਿਹਾ ਹੈ, ਸੱਚੀ ਗੱਲ ਹੈ, ਕਸਮ ਲੱਗੇ ਮੈਂ ਗੱਲ ਸਪੈਸ਼ਲ ਦੱਸੀ ਲੋਕਾਂ ਨੂੰ। ਮੈਂ ਇਤਨਾ ਪੇਚੀਦਾ ਸਵਾਲ ਪੁੱਛ ਰਹਾ ਹੂੰ, एक परफेक्ट ह्यूमर टाइमिंग इसी को कहते हैं। नहीं सर, मतलब मैं सोने से पहले अनवाइंड करता हूँ अपना दिमाग, मैं सोचता हूँ, मैं हिसाब लगाता हूँ पूरे दिन में मेरे साथ क्या हुआ जो अच्छा था नहीं था, मैं अपना एक हिसाब का चार्ट बनाता हूँ और फिर मैं सोता हूँ ये सोच के कि अगले दिन मैंने क्या करना है। मतलब मैं अगर पहाड़ में रहूँ तो मैं चाहता हूँ मेरी इमीडिएट फैमिली मेरी बिल्कुल आंखों के सामने हो, ताकि मेरी फिक्र ना कहीं पीछे, कहीं एक फिक्र की तार ना टंगी रहे। नहीं, सिक्योर सिक्योरिटी लेवल अपा उस हिसाब ना रहा, अपने आसपास वाले माहौल, फैमिली और जैसे मेरे खास दोस्त हैं, जैसे कोई खास मौका ही आता है, जैसे फेस्टिवल आ जाता है कुछ आता है, मिंटो को पता है कि मिंटो को आना ही आना है। नहीं, मेरा भी फैमिली है बहुत इमोशनल है, मेरा मम्मी ना बहुत प्यारा। यस, मैं एक्चुअली मैनू ऐ लगता मम्मी जैसे ज्यादा हो या पापा मम्मी जैसे, मम्मी ना एक्चुअली डैडी तो मतलब चाहते भी नहीं सी कि इस फील्ड च आवां, बाद च बारे मान गए। डैडी मेरे फिल्मों के बहुत शौकीन ने, धर्मेंद्र के बहुत वड्डे फैन, डैडी सब तो वड्डे, धर्मेंद्र की कोई फिल्म नहीं जी डैडी ने नहीं देखी। अच्छा, तो मैनू भी उस चक्कर च मैं 60-70 दी सारी फिल्मां देखियां, वो डैडी घर च टीवी सी फिल्मां ही देखी जांदे सी, ਅਸੀਂ ਵੀ ਫਿਲਮਾਂ ਦੇਖੀ ਜਾਂਦੇ ਸੀਗੇ। ਫਿਰ ਉਹ ਉਸ ਚੱਕਰ ਦੀ ਮੰਮੀ ਵੀ ਫਿਰ ਨਾ ਕਹਿੰਦੇ ਕਿ ਹਾਂ ਉਹਨਾਂ ਫੇਵਰੇਟ ਧਰਮਿੰਦਰ ਹੈ ਨਾ, ਉਹ ਸਾਰੀ ਚੀਜ਼ਾਂ ਉਹ ਨਹੀਂ, ਹਾਂ ਟੀ ਵੀ 'ਤੇ ਆਉਣਾ ਉਹਨਾਂ ਲਈ, ਮੰਮੀ ਮੇਰੇ ਹਮੇਸ਼ਾ ਕਹਿੰਦੇ ਹਾਂ ਤੂੰ ਵੀ ਟੀ ਵੀ 'ਤੇ ਆਈ, ਉਹ ਛੋਟੇ ਹੁੰਦੇ ਤੋਂ ਵੀ ਮੈਨੂੰ ਯਾਦ ਆ। ਜਦੋਂ ਉਹ ਟੀ ਵੀ 'ਤੇ ਦੇਖਦੇ ਹਾਂ ਤਾਂ ਕਿਆ ਸੋਚਦੇ ਹਾਂ? ਬੜਾ ਵਧੀਆ ਸੋਚਦੇ ਹਾਂ। ਔਰ ਆਪਕੇ ਬਾਕੀ ਕੇ ਰਿਲੇਟਿਵ ਸਿਸਟਰਸ ਹੋਣਗੇ, ਕਜ਼ਨਸ ਹੋਣਗੇ, ਉਨਕੇ ਬੱਚੇ, ਰਿਸ਼ਤੇਦਾਰ ਵੀ ਚੀਜ਼ਾਂ, ਮੈਂ ਫਿਰ ਕਹਿਣਾ ਸਾਰੇ ਇੱਕੋ ਜਿਹੇ ਵੀ ਨਹੀਂ ਹੁੰਦੇ, ਸਾਰੇ ਚੰਗੇ ਵੀ ਨਹੀਂ ਹੁੰਦੇ, ਸਾਰੇ ਮਾੜੇ ਵੀ ਨਹੀਂ ਹੁੰਦੇ, ਪਰ ਮੈਨੂੰ ਲੱਗਦਾ ਵੀ ਐਜ਼ ਏ ਕ੍ਰੀਏਟਿਵ ਪਰਸਨ ਜੇ ਮੈਂ ਇੰਟੈਲੈਕਚੁਅਲ ਹਾਂ, ਮੇਰਾ ਆਈ ਕਿਊ ਇੰਨਾ ਹੋਣਾ ਚਾਹੀਦਾ ਕਿ ਮੈਨੂੰ ਡੀਲ ਕਰਨਾ ਆਉਣਾ ਚਾਹੀਦਾ ਸਾਰੇ ਪਾਸੇ ਕਿੱਦਾਂ ਕਰਨਾ। Sometimes you can't change your environment. ਮੇਰੀ ਮੰਮੀ ਨੇ, ਔਰ ਮੇਰੀ ਨਾ ਮੈਨੂੰ ਇਹ ਲੱਗਦਾ ਸਟੇਜ ਦੇ ਉੱਤੇ ਜਿਹੜੀ ਮੇਰੀ ਸ਼ੁਰੂਆਤ ਹੈ ਨਾ, ਮੈਨੂੰ ਯਾਦ ਆ ਫਸਟ ਟਾਈਮ ਉਹ ਮੇਰੀ ਮੰਮੀ ਨੇ ਕਰਾਈ ਹੈ। ਮੇਰੀ ਮੰਮੀ ਨੇ ਗਾਣਾ ਲਿਖ ਕੇ ਦਿੱਤਾ ਸੀ ਮੈਨੂੰ ਉਦੋਂ, ਅਤੇ 5ਵੀਂ ਕਲਾਸ 'ਚ ਪੜ੍ਹਦਾ ਸੀ ਮੈਂ DAV ਸਕੂਲ ਦੇ ਵਿੱਚ, ਉੱਥੇ ਸ਼ਨੀਵਾਰ ਨਾ ਉਹ ਲੱਗਦੀ ਸੀ ਸਭਾ ਹੁੰਦੀ ਆ ਹੈ ਨਾ, ਉਹਦੇ 'ਚ ਗਾਉਣਾ ਗੁਣਾ ਹੁੰਦਾ ਕੁਛ, ਮੇਰੀ ਮੰਮੀ ਨੇ ਮੈਨੂੰ ਗਾਣਾ ਲਿਖ ਕੇ ਦਿੱਤਾ, ਮੈਨੂੰ ਅੱਜ ਵੀ ਯਾਦ ਹੈ। ਮੰਮੀ ਨੇ ਮੈਨੂੰ ਆਪਣੇ ਸਹਾਣੇ ਸਿਖਾ ਦਿੱਤਾ ਅਤੇ ਮੈਂ ਆਪਣੇ ਸਹਾਣੇ ਬੋਲਦਾ ਜਾ ਕੇ, ਬੜਾ ਮੇਰਾ ਨਾਂ ਹੀ ਜੁਗਣੀ ਪੈ ਗਿਆ ਸਕੂਲ ਦੇ ਵਿੱਚ। ਉਹ ਮੈਂ ਸੁਣਾਉਣਾ ਕਿੱਦਾਂ ਸੁਣਾਇਆ ਸੀ, ਮੈਨੂੰ ਯਾਦ ਆ ਗਿਆ, ਉਹ ਜੁਗਣੀ ਜਾ ਵੜੀ ਕਲਕੱਤੇ, ਜੁਗਣੀ ਜਾ ਵੜੀ, ਮੈਂ ਸਿੱਧਾ ਇੱਦਾਂ ਸ਼ੁਰੂ ਹੋ ਗਿਆ ਜਾ ਕੇ, ਉਹ ਜੁਗਣੀ ਜਾ ਵੜੀ ਕਲਕੱਤੇ, ਮਾਸਟਰ ਲੈ ਮੁੰਡੇ ਲੈ ਕਿਤਾਬਾਂ ਨੱਸੇ, ਮਾਸਟਰ ਖਿੜਕੀ ਅੱਗੇ ਹੱਸੇ, ਫਿਰ ਵੇ ਗਿਆ ਜੁਗਣੀ ਹੋਏ, ਫਿਰ ਮੇਰੇ ਆਵਾ ਜੁਗਣੀ ਕਹਿੰਦੀ ਆ, ਫਿਰ ਨਾ ਅਲੀ ਦਾ, ਫਿਰ ਨਾ ਅਲੀ ਦਾ ਲੈਂਦੀ ਆ, ਉਹ ਜੁਗਣੀ ਜਾ ਵੜੀ ਜਲੰਧਰ, ਜੁਗਣੀ ਜਾ ਵੜੀ, ਉਹਨੇ ਦੁਬਾਰਾ ਸੁਣਿਆ ਕਹਿੰਦੇ ਦੁਬਾਰਾ ਕਰ, ਉਹ ਜੁਗਣੀ ਜਾ ਵੜੀ, ਉਹ ਮੈਨੂੰ ਹੁਣ ਵੀ ਯਾਦ ਹੈ ਕਿ ਉਹ ਫਸਟ ਟਾਈਮ ਉਹ ਗਾਇਆ ਸੀ ਕਦ ਦਾ, 5ਵੀਂ ਕਲਾਸ 'ਚ। ਕਵਾਲੀ ਗਾਈ ਸੀ ਉਹ ਐਸੀ ਸੀ ਕਿ ਹਮ ਨੰਨੇ ਮੁੰਨੇ ਬੱਚੇ ਹੈ, ਹਮ ਪੜ੍ਹਨਾ ਲਿਖਣਾ ਕਿਆ ਜਾਣੇ, ਫਿਰ ਇੱਕ ਬੱਚਾ ਬੋਲਦਾ ਮੇਰੀ ਮੰਮੀ ਕਹਿਤੀ ਹੈ, ਅਜੀ ਕਿਆ ਕਹਿਤੀ ਹੈ, ਤੁਮ ਡਾਕਟਰ ਬਣੋ, ਤੁਮ ਡਾਕਟਰ ਬਣੋ, ਤੁਮ ਡਾਕਟਰ ਬਣੋ, ਤੁਮ ਡਾਕਟਰ ਬਣੋ, ਫਿਰ ਆ ਕੇ ਜਵਾਬ ਦਿੱਤਾ ਸੂਈ ਸੇ ਹਮੇ ਡਰ ਲਗਤਾ ਹੈ, ਹਮ ਡਾਕਟਰ ਬਣਾ ਕਿਆ ਜਾਣੇ, ਹਮ ਨੰਨੇ ਮੁੰਨੇ ਬੱਚੇ ਹੈ, ਹਮ ਪੜ੍ਹਨਾ ਲਿਖਣਾ ਕਿਆ ਜਾਣੇ, ਮੇਰੀ ਮੰਮੀ ਕਹਿਤੀ ਹੈ, ਉਹ ਜੀ ਕਿਆ ਕਹਿਤੀ ਹੈ, ਉਹ ਅਲੱਗ ਅਲੱਗ ਅਜੇ ਕਵਾਲੀ ਦੀ। ਫਿਫਥ ਕੀ ਪਰਫੋਰਮੈਂਸ ਯਾਦ ਹੈ ਮੇਰੇ ਕੋਲ, 8th ਕਲਾਸ ਕੀ ਪਰਫੋਰਮੈਂਸ ਯਾਦ ਹੈ ਮੇਰੇ ਕੋਲ, 9th ਮੇਂ ਵੀ ਯਾਦ ਹੈ ਮੇਰੇ ਕੋਲ, ਸਕਿੱਟ ਕੀਤੀ ਸੀ ਕੇਲੇ ਵਾਲੀ ਬਸ, ਸਾਡੇ ਮਿੰਟੋ ਕੇ ਪ੍ਰੋਫੈਸਰ ਟੀਚਰ ਹੈ ਜਿਨਕਾ ਜ਼ਿਕਰ, ਉਹ ਸਾਨੂੰ ਨਾ ਉਹ ਪ੍ਰਾਰਥਨਾ ਬੋਲਦੇ ਸੀ ਅਸੀਂ ਸਵੇਰੇ ਸਵੇਰੇ, ਉਹ ਸਾਨੂੰ ਸਿਖਾਉਂਦੇ ਸੀਗੇ ਹਰਮੋਨੀਅਮ 'ਤੇ, ਮੈਂ ਵੀ ਪ੍ਰਾਰਥਨਾ 'ਚ ਹੁੰਦਾ ਸੀ ਜਿਹੜੇ ਚਾਰ ਬੱਚੇ ਪ੍ਰਾਰਥਨਾ ਬੋਲਦੇ ਆ, ਅਤੇ ਉਹ ਸ਼ਾਸਤਰੀ ਸਰ ਬੜੇ ਰਿਸਪੈਕਟੇਬਲ ਨੇ, ਹੁਣ ਵੀ ਬਹੁਤ ਪਿਆਰਾ ਸਰ ਨਾਲ ਸਾਡਾ, ਉਹਨਾਂ ਨੇ ਵੀ ਬਹੁਤ ਮਤਲਬ ਉਦੋਂ ਸਾਨੂੰ ਸਿਖਾਉਂਦੇ ਸੀ। ਇੱਕ ਸਕਿੱਟ ਤਿਆਰ ਕੀਤੀ ਸੀ ਫੰਕਸ਼ਨ ਦੇ ਵਿੱਚ, ਉਹ ਬੜੀ ਐਵੇਂ ਸ਼ਾਈ ਸੀਗੀ, ਚੁਟਕਲਾ ਟਾਈਪ ਸੀਗੀ, ਉਹ ਕੇਲੇ ਲਾਏ ਹੁੰਦੇ ਆ, ਕੇਲੇ ਲਾਓ ਕੇਲੇ, ਕੇਲੇ ਲਾਓ ਕੇਲੇ, ਆ 100 ਰੁਪਏ ਦਰਜਨ ਕੇਲੇ, 100 ਰੁਪਏ ਦਰਜਨ ਕੇਲੇ, ਆ ਚਿਤਰੀ ਪੈ ਗਈ ਕੇਲੇ ਨੂੰ, ਤੇ ਰੰਨਾ ਤੁਰ ਗਈਆਂ ਮੇਲੇ ਨੂੰ, ਕੇਲੇ ਲਾਓ ਕੇਲੇ, ਕੇਲੇ ਆਉਂਦਾ ਬੰਦਾ ਲੈ ਜਾਂਦਾ ਵਾ ਹੈ ਨਾ,
ਕੇਲੇ ਲੈ ਕੇ ਜਾਂਦਾ ਫਿਰ ਨਾ ਇੱਕੋ ਕੇਲਾ ਰਹਿੰਦਾ ਮਗਰ ਆ ਕਹਿੰਦਾ ਇੱਕੋ ਹੀ ਕੇਲਾ 800 ਦਾ ਇੱਕੋ ਹੀ ਕੇਲਾ 800 ਦਾ ਚਿਤਰੀ ਪੈ ਗਈ ਕੇਲੇ ਨੂੰ ਤੇ ਰੰਨਾ ਤੁਰ ਗਈਆਂ ਮੇਲੇ ਨੂੰ ਮੈਨੂੰ ਯਾਦ ਆ ਚੀਜ਼ਾਂ मतलब उस टाइम में भी मिंटो ने स्किट में 100 रुपए के दर्जन केले आज के टाइम में भी 100 रुपए केले दर्जन आई मीन याद तो नहीं है अभी भी लोग इसी पे हंस पड़ेंगे केले 100 रुपए दर्जन मिल रहे मैंने ना अपनी लाइफ में मतलब एक्सपीरियंस स्पॉट बॉय होने का भी लिया है लाइटमैन होने का भी लिया है मैंने स्टैंड भी उठाया मैंने फ्लोर भी साफ किया मेरे को जो लगाना कि मेरे सीन के लिए काम अप्रोप्रिएट है सेट भी लगाया है आर्ट भी किया है कैमरा भी हैंडल किया है फिल्म एडिट भी किए हैं सिवाय कंपोजिंग म्यूजिक म्यूजिक कंपोजिशन को छोड़ के मैंने सब काम किया बट डायरेक्टर का मतलब ये होता है डायरेक्टर का मतलब ये है कि ही कैन डायरेक्ट एवरीथिंग एंड एवरीवन आप नुएंसेस सोचो ना कॉल शीट्स बनाई हुई हैं शॉर्ट ब्रेकडाउन मतलब जो सारा काम है आपको करना आना चाहिए तभी आप मुझे लगता yes, है कि आप, अगर मैं मेरे हमारे यूनिट में इतने लोग हैं अगर मैं समझ ही नहीं पा रहा कि वो डिपार्टमेंट क्या काम कर रहा है मेरे को समझ ही नहीं है तो वो तो मेरे को चूना लगा के चले जाओ डायरेक्टर सिर्फ इसी बात से थोड़ी है कैमरा एक्शन बस डायरेक्टर शुड हैव एवरी काइंड ऑफ नॉलेज आज आप लोगों को बताओ मिंटो मिंटो इतने इतनी फिल्म्स इतने सीरियल इतने वेब शोज कर रहे हैं मिंटो मुझे लोग पूछते हैं कि जस्वी जी आप क्या करते हो आप डायरेक्टर हो प्रोड्यूसर हो स्क्रीन राइटर हो क्या करते हो और वो डायरेक्टर क्या काम करता है आप कि डायरेक्टर क्या काम करता है आप ये मोनोलॉग आप सुनेंगे मिंटो से मिंटो ये मंच आपका है और आप बताएं कि एक डायरेक्टर चलो मैं क्या करता हूँ ये बता दो लोगों को डायरेक्टर भाई वो एक बड़ी अच्छी कहावत है ना कि वो कैप्टन ऑफ द शिप होता है सच्ची गल ही है क्योंकि जो चलाने वाला बस का ड्राइवर नहीं ना होगा अपने आप किदां चलूगी पिछे सवारियों बैठा कंडक्टर रोला पाई जान दिया वा विच पेट्रोल भी हैगा वा टायरां च हवा भी हैगी आ बट जे ड्राइवर जिन्ना चिर स्टार्ट कर उन्हें चलाऊगा नहीं वो बस खड़ोती का कोई मायने नहीं रखती यही हिसाब डायरैक्टर का डायरैक्टर हर काम जिहड़ा जिहड़ा ते सही डायरैक्टर आ जिवें ओजस्वी जी ने अपने सही डायरैक्टर जिहड़ा उन्हें एवरी काइंड ऑफ नॉलेज हर काम करना पैंदा जे आपां कोई राइटर आ वो राइटिंग दे विच भी नाल बिंदा डायरैक्टर वो देखदा राइटिंग च आ कमियां पर उन्हें इन्नी राइटर नहीं स्क्रिप्ट पढ़नी पैंती जिन्नी डायरैक्टर पढ़नी पैंती है वो बेचारा देखता नहीं यार भाई इस शॉट को है ना ऐसे करना वही डबल मेहनत होंगी हर चीज़ हूँ स्पोर्ट बॉय समझाना पैंता ब्रदर आ आर्टिस्ट ने इन्हों का इदा का ध्यान रखी स्क्रिप्ट राइटिंग भी और प्रोडक्शन के भी लाइटिंग भी भाई मैं इदा की लाइटिंग चाहिए कि सारिया चीज़ा टू द पॉइंट प्रोड्यूसर का काम है बस पैसे लाना तो बेचारा सब तो बद जो कोई खज्जल हों ना वो हों डायरैक्टर बट उस खज्जल होने जो पॉजिटिवली लीए तो जे बंदा मेहनत आ बंदे की जो सब तो मेहनती बंदा हों सारी चीज़ों हैंडल करने वाला हों कहते हैं डायरैक्टर तो डायरैक्टर इदा का भी होना चाहिए भी जो डायरैक्ट ही हो जाए हर कहना फिर इदा नहीं इदा पर इदा डायरैक्ट उ हो सकता जिन्होंने नॉलेज आ और एज ए डायरैक्टर वो ही भाजी ने जिमें दसिया भी किसी डिपार्टमेंट न फिल्म के 3600 डिपार्टमेंट होंगे आ ड्रैस डिपार्टमेंट आ लाइट डिपार्टमेंट आ साउंड डिपार्टमेंट आ म्यूजिक डिपार्टमेंट आ प्रोडक्शन आ कोई भी आ वो ता ही उन्होंने कमांड कर पाएगा जे उन्हें खुद वो बारे नॉलेज हैगी तो मनते भी ने सारे क्योंकि उन्होंने भी पता होंगे भी हाँ इन्होंने नॉलेज हैगी और सही गल गाइड कर रहे सन ये होंगे डायरेक्टर मिंटो ने बहुत टेक्निकली समझा दिया अगर आप बस का ड्राइवर ही मुझे समझते रहे तो मिंटो तुसी पूरे पंजाब से रह चुके हो तुहानू बेस्ट शहर केड़ा लगता है let's not talk about Gurdaspur aur sara punjab vadiya nahi go to place matlab akh band karo aaj 5 minute hai mainu eh mere ko ye location pe jana hi jana hai ye shehar mein jana hi jana chandigarh bahut vadiya hai ab chhoot nahi bolenge chandigarh bahut vadiya ye aap show gitte jao aur chandigarh I think hamara 7th, 8th, 8th baar hamare itne episodes mein zikr hua hai ki it is the best city yes definitely hai rajdhani sadi nale hai rajdhani punjab di sadi ha मतलब मतलब क्यों आपको लगता है कि ये बेस्ट सिटी है इन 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 सो मेनी वेज सर प्लैंड सिटी आ बहुत सोहनी और प्लैंड सिटी जिन्हें भी ज़्यादा फुकरे मारने वाले आ जनता वा गड्डियां लैके आते जिदा ही चंडीगढ़ शुरू होता सारे नॉर्मल हो जाते डिसिप्लिनड हो जाते क्योंकि कैमरे लगे आ चलान का डर चीज़ा ट्रैफिकिंग बहुत अच्छी आ चौंक बड़े वधिया ने और मतलब एवरीथिंग बिल्डिंग्स देख लो रोड्स देख लो इन्ना सब कुछ प्लैंड आ ਤੁਸੀਂ ਰਿਲੈਕਸ ਹੁੰਦੇ ਹੋ ਐਜ਼ ਏ ਪਰਸਨ ਤੁਸੀਂ ਜੇ ਡਰਾਈਵ ਕਰ ਰਹੇ ਹੋ ਚੰਡੀਗੜ੍ਹ ਦੇ ਵਿੱਚੋਂ ਲੰਘ ਰਹੇ ਹੋ
ਆਸੇ ਪਾਸੇ ਵਿਊ ਇੰਨੀ ਵੈਜੀਟੇਸ਼ਨ ਆ, ਸਿਟੀ ਹੋਣ ਦੇ ਬਾਵਜੂਦ ਵੀ ਇੰਨੇ ਜ਼ਿਆਦਾ ਪੇੜ ਪੌਦੇ ਆ, ਤੁਸੀਂ ਤੁਹਾਨੂੰ ਲੱਗਦਾ ਤੁਸੀਂ ਨੇਚਰ ਦੇ ਨਾਲ ਹੀ ਹੋ, ਔਰ ਉਹ ਸਾਰੀਆਂ ਚੀਜ਼ਾਂ ਇਸ ਸ਼ਹਿਰ ਨੂੰ ਬਹੁਤ ਸੋਹਣਾ ਬਣਾਉਂਦੀਆਂ। ਮਿੰਟੋ ਆਪ ਇਤਨਾ ਅੱਛਾ ਸਟਾਰ ਲਿਖਤੇ ਹੋ ਜੀ, ਸਟਾਰ ਹੀ ਮੈਂ ਕਹੂੰਗਾ, ਕਿਉਂਕਿ ਮਿੰਟੋ ਕੋ ਮੈਨੇ ਦੇਖਾ ਕਿ ਬਹੁਤ ਬਾਰੀਕੀਓ ਮੇ ਨਾ ਮਿੰਟੋ ਇਹ ਕੋਈ ਰੀਅਲ ਲਾਈਫ ਕੋਈ ਹੋਤਾ ਹੈ, ਔਰ ਆਪ ਮਿੰਟੋ ਕਾ ਇੰਸਟਾਗ੍ਰਾਮ ਪੇਜ ਅਗਰ ਇੰਸਟਾਗ੍ਰਾਮ ਹੈਂਡਲ ਫਾਲੋ ਕਰੋਗੇ ਨਾ ਉਸਮੇ ਅਫੀਸ਼ੀਅਲ ਮਿੰਟੋ ਹੈ ਨਾ, ਹਾਂ ਅਫੀਸ਼ੀਅਲ ਮਿੰਟੋ ਫਾਲੋ ਕਰੋ ਪਲੀਜ਼, ਹੈ ਨਾ ਫਾਲੋ ਕਰੋ ਪਲੀਜ਼, ਹੈ ਨਾ, ਤੋ ਉਸਮੇ ਆਪਕੋ ਇਤਨਾ ਮਤਲਬ ਮਤਲਬ ਮੈਂ ਹੱਸ, ਕਭੀ ਕਭਾਰ ਪੈਟਰੋਲ ਕੇ ਰੇਟ ਬੜ ਜਾਤੇ ਹੈ ਤੋ ਮਿੰਟੋ ਜੀ ਕੁਛ ਕਰ ਦੇਤੇ ਹੈ, ਮਿੰਟੋ ਆਪਕੋ ਲਗਤਾ ਹੈ ਕਿ ਇਹ ਕਾਂਸਟੈਂਟ ਕੁਛ ਨਾ ਕੁਛ ਨਏ ਪੇ ਕਰਤੇ ਰਹਿਣੇ ਸੇ do you feel there is an advantage? ਬਿਲਕੁਲ ਸਰ, ਗੱਡੀ ਇੱਕ ਜਗ੍ਹਾ 'ਤੇ ਖੜੀ ਰੱਖੋ, ਸਾਲ ਉਹ ਬੰਜਰ ਹੋ ਜੂਗੀ, ਚੱਲੂਗੀ ਨਹੀਂ ਬਾਹਰ, ਇੰਜਨ ਫੇਲ ਹੋ ਜੂ, ਇਹ ਦਿਮਾਗ ਦਾ ਜਿਹੜਾ ਇੰਜਨ ਆ ਇਹਨੂੰ ਗਰੀਸ ਮਿਲਦੀ ਰਹਿਣੀ ਚਾਹੀਦੀ ਆ, ਉਹ ਗਰੀਸ ਕ੍ਰੀਏਟੀਵਿਟੀ ਆ। ਆਡੀਅੰਸ ਕੇ ਲਈ ਕਰ ਦੋ ਅੱਜ, ਕਿਆ ਕਰ ਦੂੰ ਸਰ, ਦੇਖੋ ਇਹ ਬੜਾ ਵੇਗ ਹੈ ਔਰ ਇਹ ਮੈਨੇ ਵੈਸੀ ਬਾਤ ਕੀ ਹੈ ਜੈਸੇ ਲੋਕ ਹਮਸੇ ਕਹਤੇ ਹੈ ਆਪ ਹਮਾਰੇ ਆਡੀਅੰਸ ਕੇ ਲਈ ਕੁਛ ਕਰ, ਬੰਦਾ ਵੀ ਸੋਚਤਾ ਹੈ ਕਿਆ ਕਰ ਦੂੰ, ਇਹ ਕੁਰਸੀ ਹਿਲਾ ਦੂੰ ਆਡੀਅੰਸ ਕੇ ਲਈ ਕਿਆ ਕਰੇ, ਕਿਆ ਕਰ, ਮੈਨੂੰ ਨਾ ਕਈ ਵਾਰ ਜਿਵੇਂ ਮੈਂ ਇੰਸਟਾਗ੍ਰਾਮ ਦੀ ਤੁਸੀਂ ਗੱਲ ਕੀਤੀ, ਕਈ ਵਾਰ ਕਹਿੰਦੇ ਯਾਰ ਤੇਰੇ ਫੋਲੋਅਰਸ ਘੱਟ ਆ, ਪੈਸੇ ਲੈ ਕੇ ਦੇ ਉਹ ਬਣਾ ਲੈ, ਕੌਣ ਹੈ ਇਹ ਲੋਕ, ਕਹਾਂ ਜਾਤੇ ਹੈ, ਮੈਂ ਉਹਨਾਂ ਨੂੰ ਕਿਹਾ ਮੇਰੇ ਫੋਲੋਅਰ ਜਿੰਨੇ ਵੀ ਹੈਗੇ ਉਹ ਮੇਰੇ ਜੈਨੂਅਨ ਫੋਲੋਅਰਸ ਨੇ, ਉਹ ਮੈਨੂੰ ਲਾਈਕ ਕਰਦੇ ਆ ਔਰ ਏਦਾਂ ਹੀ ਵਧਣਗੇ, ਮੈਂ ਕੰਮ ਕਰਨੇ ਆ, ਮੈਂ ਫੋਲੋਅਰਸ ਉਦਾਂ ਨਹੀਂ ਪੈਸੇ ਦੇ ਕੇ ਨਹੀਂ ਵਧਾਉਣੇ ਹੈਗੇ ਕਿਸੇ ਨੂੰ, ਐਬਸੋਲੂਟਲੀ ਹਾਂ, ਮੈਂ ਕੰਮ ਐਸਾ ਕਰਾਂਗਾ ਆਟੋਮੈਟਿਕਲੀ ਜਿਹਨੂੰ ਵਧੀਆ ਲੱਗੇਗਾ ਆਟੋਮੈਟਿਕਲੀ ਫੋਲੋ ਕਰੂਗਾ, ਐਬਸੋਲੂਟਲੀ ਹਾਂ, ਪਰ ਪਲੀਜ਼ ਰਿਕੁਐਸਟ ਕਰ ਦਿਓ ਅਫੀਸ਼ੀਅਲ ਮਿੰਟੋ, ਤੋ ਹਮਾਰੀ ਆਡੀਅੰਸ ਕੇ ਲਈ ਕੁਛ ਕਰ ਦਿਓ, ਦੇਖੋ ਅਗਰ ਆਪਕੋ ਮਿੰਟੋ ਕਾ ਅਭੀ ਜੋ ਮਿੰਟੋ ਪ੍ਰਸਤੁਤੀ ਦੇਣੇ ਲਗੇ ਹੈ ਅਗਰ ਆਪਕੋ ਪਸੰਦ ਆਏ ਤੋ ਆਪ ਹਮਾਰਾ ਸ਼ੋਅ ਤੋ ਦੇਖ ਹੀ ਰਹੇ ਹੈ, ਆਪ ਮਿੰਟੋ ਕੋ ਵੀ ਫੋਲੋ ਕਰੇ, ਥੈਂਕ ਯੂ ਵੈਰੀ ਮਚ। ਮੈਂ ਨਾ ਹਿੰਦੀ ਮੈਂ ਬਾਤ ਕਰਤੇ ਹੈ ਆਪ ਥੋੜੀ ਸੀ, ਉਹ ਕਿਹਾ ਕਿ ਮੁਝੇ ਕਿਆ ਲੱਗਤਾ ਹੈ ਬੈਕਗਰਾਉਂਡ ਮਿਊਜ਼ਿਕ, ਹਾਂ ਇਟਸ ਵੈਰੀ ਨੈਸੈਸਰੀ ਭਾਈ, ਇਹ ਮੇਰੇ ਦੋਤੀ ਰੱਖ ਪੇ ਹੱਥ ਰੱਖ ਦਿਆ ਆਪ, ਉਹ ਕਹਤੇ ਆਪਕੀ ਫਿਲਮੋਂ ਮੇ ਗਾਣੇ ਕਿ ਨਹੀਂ ਹੋਤੇ, ਮੈਨੇ ਕਹਾ ਮੇਰਾ ਸਾਰਾ ਧਿਆਨ ਹੀ ਬੈਕਗਰਾਉਂਡ ਮਿਊਜ਼ਿਕ ਹੋਤਾ ਹੈ, ਮੈਂ ਗਾਣਾ ਦਿਖਤਾ ਹੀ ਨਹੀਂ ਫਿਲਮ ਮੇ, ਅਗਰ BGM ਅੱਛਾ ਹੈ ਨਾ, ਬੈਕਗਰਾਉਂਡ ਮਿਊਜ਼ਿਕ ਅੱਛਾ ਹੈ, ਹਾਂ ਤੋ ਮੁਝੇ ਲੱਗਤਾ ਹੈ ਕਿਸੀ ਪ੍ਰੋਡਕਟ ਕੋ ਹਮਾਰੇ ਫਿਲਮੀ ਲਾਈਨ ਮੇ ਚਾਹੇ ਉਸਮੇ ਫਿਰ ਜ਼ਰੂਰਤ ਨਹੀਂ ਰਹਿਤੀ ਸੰਗੀਤ ਕੀ, ਬੇਸਿਕਲੀ ਉਸਕੋ ਵੀ ਸੰਗੀਤ ਹੀ ਕਹੇਂਗੇ, ਉਸਕੋ ਕਹਤੇ ਹੈ ਹਿੰਦੀ ਮੇ ਪਾਰਸ਼ਵ ਸੰਗੀਤ, ਪਾਰਸ਼ਵ ਸੰਗੀਤ ਜੋ ਬੈਕਗਰਾਉਂਡ ਮਿਊਜ਼ਿਕ ਹੈ ਨਾ ਉਸਕੀ ਬਹੁਤ ਇੰਪੋਰਟੈਂਸ ਹੈ, ਅਗਰ ਮੰਨ ਲਓ ਬੈਕਗਰਾਉਂਡ ਮਿਊਜ਼ਿਕ ਨਾ ਹੋ ਫਿਰ ਚੀਜ਼ਾਂ ਕੈਸੀ ਲਗੇਂਗੀ, ਅਭੀ ਮੈਂ ਆਪਕੋ ਇੱਕ ਫਿਲਮ ਕਾ ਸੀਨ ਬਤਾ ਰਹਾ ਹੂੰ, ਉਹ ਬਿਨਾਂ ਬੈਕਗਰਾਉਂਡ ਮਿਊਜ਼ਿਕ ਕੇ, ਅਗਰ ਮੰਨ ਲਓ ਹੋਤਾ ਹੀ ਨਹੀਂ ਬੈਕਗਰਾਉਂਡ ਮਿਊਜ਼ਿਕ ਤੋ ਸੀਨ ਕੈਸੇ ਹੋਣਾ ਥਾ, ਅਭੀ ਮਾਂ ਜੋ ਹੀਰੋ ਹੈ ਉਸਕੀ ਮਾਂ ਜੋ ਹੈ ਹੋਸਪਿਟਲਾਈਜ਼ਡ ਹੈ, ਹੋਸਪਿਟਲ ਮੇ ਹੈ ਔਰ ਉਹ ਵਕਤਾ ਵਕਤਾ ਆਇਆ ਹੀਰੋ, ਇਸ ਵਕਤਾ ਵਕਤਾ ਆਇਆ, ਮਾਂ ਜਿਸਨੇ ਵੀ ਤੇਰੇ ਸਾਥ ਯਹ ਕੀਆ ਹੈ ਤੇਰੇ ਚਰਨੋਂ ਕੀ ਸੌਗੰਧ ਮਾਂ ਮੈਂ ਉਸਕੋ ਜਿੰਦਾ ਨਹੀਂ ਛੋੜੂੰਗਾ, ਅੱਗੇ ਸੀ ਮਾਂ ਬੋਲ ਰਹੀ ਹੈ ਉਸੇ ਬੋਲਣ ਜਾ ਰਹਾ, ਬੇਟਾ ਮਾਂ ਤੂੰ ਮੈਨੂੰ ਬਸ ਇੱਕ ਵਾਰ ਉਸਕਾ ਨਾਮ ਬਤਾ ਦੇ, ਬੇਟਾ ਬੇਟਾ ਉਹ ਜਤਿਨ ਹੈ ਪਰ ਤੂੰ ਉਸਕੋ ਛੋੜਨਾ ਮਤ, ਤੁਝੇ ਮੇਰੀ ਕਸਮ ਮੇਰਾ ਆਸ਼ੀਰਵਾਦ ਤੁਹਾਡੇ ਸਾਥ ਹੈ, ਮਾਂ ਦੇਖਣਾ ਮੈਂ ਕਿਆ ਕਰਤਾ ਹੂੰ, ਲਗਾ ਨਾ ਕੁਛ ਹੈ ਨਹੀਂ ਯਾਰ, ਅਭੀ ਯਹੀ ਸੀਨ ਸੇਮ ਸੀਨ ਵਿਦ ਬੈਕਗਰਾਉਂਡ ਮਿਊਜ਼ਿਕ ਆਏ ਤੋ ਫਿਰ ਕਿਆ ਹੋਗਾ, ਸੇਮ ਸੀਨ ਮਾਂ ਹੋਸਪਿਟਲ ਮੇ ਲੇਟੀ ਹੋਈ ਹੈ, ਉਧਰ ਸੇ ਹੀਰੋ ਆਇਆ, ਉਧਰ ਸੇ ਜੈਸੇ ਹੀਰੋ ਆਇਆ ਵਕਤਾ ਵਕਤ ਆਇਆ, ਜੈਸੇ ਹੀ ਦੇਖਾ ਉਸਕੇ ਡਾਇਲੋਗ ਸ਼ੁਰੂ ਹੋਣੇ ਸੇ ਪਹਿਲੇ ਹੀ ਐਸੇ ਖੜਾ, ਪਿੱਛੇ ਸੇ ਬੈਕਗਰਾਉਂਡ ਮਿਊਜ਼ਿਕ ਸ਼ੁਰੂ ਹੋ ਗਿਆ, ਮਾਂ ਮਾਂ ਤੇਰੀ ਹਾਲਤ ਜੇ ਕਿਸੇ ਨੇ ਕੀ, ਮੈਨੂੰ ਤੇਰੇ ਚਰਨੋਂ ਕੀ ਸੌਗੰਧ, ਮੈਂ ਉਹਨੂੰ ਕਦੇ ਜ਼ਿੰਦਾ ਨਹੀਂ ਛੋੜੂੰਗਾ ਮਾਂ, ਆਗੇ ਸੀ ਮਾਂ ਬੋਲ ਰਹੀ ਹੈ, ਮਾਂ ਦੀ ਐਕਸਪ੍ਰੈਸ਼ਨ, ਬੇਟਾ ਮੇਰਾ ਆਸ਼ੀਰਵਾਦ ਤੁਹਾਡੇ ਸਾਥ ਹੈ, ਉਧਰ ਸੇ ਹੀਰੋ ਕੇ ਐਕਸਪ੍ਰੈਸ਼ਨ, ਮਾਂ ਦੇਖਣਾ ਮੈਂ ਕਿਆ ਕਰਤਾ, ਵੈਸੇ ਹੀ ਇੱਕ ਆਬਜ਼ਰਵੇਸ਼ਨ ਹੈ ਬੈਕਗਰਾਉਂਡ ਮਿਊਜ਼ਿਕ ਦਾ ਕਿਤਨਾ ਇਫੈਕਟ ਹੁੰਦਾ ਸੀ, ਆਪਨੇ ਮਿੰਟੋ ਕੀ ਨਰੇਸ਼ਨ ਔਰ ਪਰਫਾਰਮੈਂਸ ਦੋਨੋਂ ਕਾ ਇੱਕ ਬਿਹਤਰੀਨ ਮਤਲਬ ਇੱਕ ਪ੍ਰਸਤੁਤੀ ਦੇਖ ਲਈ ਹੈ।
मिंटो इज सच अ फैबुलस परफॉर्मर. मिंटो हमारे स्पॉन्सर्स की तरफ से आपके लिए हैम्पर्स हैं. एरोमा मस्क की तरफ से आपके लिए गिफ्ट हैम्पर्स. मैं इधर वेट कर रहा हूं. थैंक यू. थैंक यू. परफेक्टेड बाय नेचर. एरोमा मस्क. एरोमा मस्क इनकी लाइन है. ओके. एरोमा मस्क. थैंक यू एरोमा मस्क. आप ऐसे मुझे गिफ्ट देते रहो. बहुत शुक्रिया. और अगला हैम्पर है एलिस्टोस की तरफ से. ओके. दैट वाज इज फ्रॉम एलिस्टोस. थैंक यू एलिस्टोस. लव यू सो मच. ऐसे मुझे गिफ्ट देते रहिए. मेरा ये हॉबी है दूसरों से गिफ्ट लेना. एंड आई एम रेडी फॉर दैट ऑलवेज. थैंक यू वेरी मच. तो आज लाओ ये गिफ्ट में ही रख देता हूँ. नहीं नहीं लेके जाने हैं. मैंने सोचा शायद शूट वास्ते रखे हुए. बिहार किसी ने दे के भाई वापस. भाई मैं खड़े नहीं देने. मैं तुम दादा गल पता भी तुम गुरदासपुर है. पर आप लोगों के लिए खासकर ये हम पहली बार आई थिंक टुगेदर ऑन कैमरा इकट्ठे बैठ के बात कर रहे हैं मिंटो. तो आपको आरएफई अनप्लग्ड पे आके आज कैसा लगा? रोलिंग फ्रेम्स एंटरटेनमेंट और जसवी शर्मा जी का बहुत ही बेहतरीन प्लेटफॉर्म है. और खास बात यह है कि इसमें आपको समथिंग डिफरेंट मिलेगा जो आजकल लोग सर्च कर रहे हैं. सो अगर आपको समथिंग डिफरेंट चाहिए, मज़ेदार चाहिए और नॉलेजेबल चाहिए, लॉजिकल चाहिए, तो रोलिंग फ्रेम एंटरटेनमेंट उस पर जाइए. वहाँ पे फिल्म्स भी हैं, इंटरव्यूज़ भी हैं, शोज़ भी हैं, डिस्कशंस भी हैं. एवरीथिंग इज़ अवेलेबल ऑन वन प्लेटफॉर्म, दैट इज़ रोलिंग फ्रेम्स एंटरटेनमेंट बाय मिस्टर ओजस्वी शर्मा. अब मार्केटिंग का थोड़ा बजट कम कर रहे हैं. हमारा शायद थोड़ा खर्चा कम, पर मुझे लगता है कि अगर आपको ये शो पसंद आता है तो आप डेफिनेटली हमें लिखें और फिर मिंटो पढ़ेगा तो बताएगा कि शो में दोबारा आने का मौका है कि मिंटो आप दोबारा आना चाहोगे हमारी. यस डेफिनेटली सर, व्हाई नॉट. तुहाडा शो बहुत सोहना वा. मैं तुहाडियां बाकी भी देखियां. हाँ जी. जिन्ना जिन्ना क्योंकि ये शो की खास गल है कि इट डज नॉट शो आर्टिस्ट ओनली, मैक्सिमम इंटलैक्चुअल पीपल. मैनू बहुत पसंद है. मैं तुम्हें पहला दसिया ना जे मैनू वधिया लगता मेरे तो हाई आई क्यू वाले बंदे ना गल करके. हाँ जी. कि मैनू उन्हों को क्योंकि आई एम लर्नर एंड आई एम लिसनर. तुसी तां ही वधिया बोल सकते जे तुसी लिसनर बहुत वधिया ते लर्नर बहुत वधिया. जी. वह हैबिट बनानी पौगी. और मैं दसिया मैं तो पेड़ पौद्यां तो सीख लैना इंसान तो फिर बहुत वड्डी गल आ. तो तुहाडे शोज़ विच बहुत सारे परसनैलिटीज़ वो अलग अलग फील्ड के नाल संबंधित ने. कोई डीसी ने, कोई पुलिस डिपार्टमेंट च ने, कोई टीचर्स ने, कोई साइंटिस्ट ने, रिसर्च फैलोअर्स ने, प्रोड्यूसर्स ने. वो जिहड़ी तुसी वैरायटी दे रहे हो ना, वेरीएबल्स दे रहे हो लोगों को, वो आपां नूं अलग अलग चीज़ां आपां कहिंदे ना जो फूड आ. तो आपां नूं फूड है चार सब्जियां बनियां तो बड़ा अलग अलग खाऊंगा मैं. सो वो जिहड़ा आ टेस्ट आ वेरीएबल्स वाला, वरायटीज़ वाला, वो आपां नूं अलग अलग जगह तो जो अलग अलग कुछ सुनने मिलता इंट्रस्ट लैवल अपने आप इनक्रीज़ करता. तो वो खास गल आ तुहाडे शो की. Oh, that's very interesting. That's why I will come again and again. And I will watch your show definitely. I will watch every episode of this show. Thank you, Mito. Yeah. Thank you so much. Thank you. नहीं पैसे दो मारा ही. Hello, Hamper. Oh, मैं ले लेने हैं कुछ तक के ना लियो. So thank you guys. आज का ये बहुत ही अच्छा एपिसोड देखने के लिए और हमें सुनने के लिए. मैं हूँ ओजस्वी शर्मा और मेरे साथ हैं मिंटो. मिंटो आप देख रहे हैं आरएफई अनप्लग्ड रोलिंग फ्रेम्स एंटरटेनमेंट पे. सी यू सून इन द नेक्स्ट एपिसोड. थैंक यू. बाय बाय. आप देख रहे हैं आरएफई अनप्लग्ड. तो ये मोबाइल कर रखे तीन चार कंट्रोलर भी ना चुके तुम बाई सेक्टर चो. नहीं असली है यार, असली चुके असली ही चुकता बंदा. बिल्कुल मैं